नया तू सुल्तान है, उत्तम तेरी जात, कई वरियां दे विछड़े आन मिलावे रात। पर मेरा मसला तो जमा उल्टा यानी कि गंभीर है। ओ भाई ओ गंभीर वाली केड़ी गल है, ओ सपना ही आया तेनू, सेकंड ईयर दा रिजल्ट थोड़ी आया। नवी तेरे घर पहला भी किसी नु एहो जिहा ड्रीम आया या? हाँ पहला आया सी मेरे दादे नु। अच्छा ओदा व्याह हो गया शेरनी ना, फिर आया मेरे बापू नु, ओना दा व्याह हो गया बब्बर शेरनी ना। यार ये तो उते भी नसल हुंदी कोई। हाँ केड़ी? ओ देख आउंदी है तेरी माही। की चल रहे हैं? गुफ्तगु नवी दे व्याह दी। की? ओ गुस्सा थोड़ा घट कर, असी तां सुपने दी गल करदे सी। यार नवी तू अगे दस ना, फेर की होया? होना की सी, ए तो पहला सुपना सच हुंदा, मैं सोकते सोकते घरों निकल आया। मम्मी सत श्री अकाल। सत श्री अकाल। मेरा पुत ते बड़ा सोना लग रहा है, अच्छा कुछ खा पी के जाई, एवे ना चला जाई। मम्मी खाता मैं बारो भी लूंगा, तुसी खान ली बस पैसे दे दो मेनू। ओना दा तुहानू पता ही है, 50 रुपए दे के कहना हुंदा वध ना खर्ची। पहला आ ले ए पिन्नी ते दूध खा ले। ओ माता, ओ जदों पिज़्ज़े बर्गर मुंह नू लग जाना, पिन्निया पुन्निया कित्थे स्वाद लगदियां यार। जे तू दूध पिन्नी खाएगा ते मैं तेनू 1000 रुपए वध दूंगी। ओ मेरी प्यारी मम्मी, सोहनी मम्मी, थोनू पता तो है मैनू बचपन तो पिन्नी दे दुध पसंद नहीं हैगा, पर पैसों दा लालच दे के तुसी मैनू हमेशा ही खवांदे रहे हो। आ पैसे दो मैनू ते पिन्नी खाओ तुसी, मैं चलिया कॉलेज। ओके फिर, लव यू। ओए बड़ा चला के तू। सत श्री अकाल बेबे। सत श्री अकाल पुत्त। बे तू की दड़के दड़के कॉलेज कजदा फिरदा, अगे तां तू ढोल बजाए तो भी नहीं जागदा। ओ बेबे तू एवें डिक्का ना पा, मैं अगे 1/2 घंटा लेट आ। तू की रेल गड्डी चढ़ना है? ओ मैं तां की रेल फड़नी है, मेरी तां सुपनिया ने रेल बनाई पई है। ਗਾਉਂਦਾ ਫਿਰਦਾ ਸੀ, ਹੁਣ ਨੀ ਮੁੜਦਾ ਯਾਰ, ਚੰਡੀਗੜ੍ਹ ਵਾਲੀਏ। ਉਹ ਬੇਬੇ ਉਹਦਾ ਸ਼ਹਿਰੀ ਮਾਂ ਦਾ ਗਾਣਾ, ਨਾਲੇ ਮੇਰੀ ਕਿਹੜਾ ਕੋਈ ਸਹੇਲੀ ਸੁਲੀ ਹੈਗੀ ਆ। ਇਹ ਤਾਂ ਚੰਗੀ ਗੱਲ ਹੈ, ਬਚ ਕੇ ਰਹੀ ਕੁੜੀਆਂ ਤੋਂ। ਆ ਲੈ ਫੜ, ਮੈਂ ਨਾ ਆਪਦੇ ਮੋਬਾਈਲ ਵਾਸਤੇ ਜੋੜ ਕੇ ਰੱਖੇ ਸੀ। ਬੇਬੇ 500 ਫੜਾਉਂਦੀ ਸੀ ਮੈਨੂੰ, ਉਹ ਮੈਂ ਨੀ ਫੜੇ ਫੜੇ ਉਹ ਤੋਂ। ਮੈਨੂੰ ਨੀ ਸਮਝ ਆਉਂਦੀ ਤੇਰੀ ਮਾਂ ਦੀ, ਪਤਾ ਨਹੀਂ ਇਹਨੇ ਪੈਸੇ ਜੋੜ ਕੇ ਕੈਨੇਡਾ ਜਾਣਾ। ਹੋਰ ਕੀ ਬੇਬੇ, ਚੰਗਾ ਵਾ ਬਿਓ, ਚੱਲੇ ਫਿਰ ਸਰਦਾਰ ਜੀ। ਧਿਆਨ ਨਾਲ ਜਾਈ। ਓਕੇ ਡਾਰਲਿੰਗ। ਮਾਂ ਨਾਲ ਮਸ ਕਰੀਆ, ਵੱਡਾ ਸਰਦਾਰ ਜੀ ਬੜਿਆ ਫਿਰਦਾ। अज तक 150 केस लड़ चुके हैं, जिन्हों चो 140 पुठे साढ़े गाली पा गया अते लोकां दे उत्तों पैसे भी खा गया, जिवें कि हुण तुसी। आ वेख लो हाल, हुण अदालत दी छत भी चोण लग पई। मसा मसा तां मेंटेनेंस दी ग्रांट पास करवाई सी, वो भी उस बंदे दे माड़े रिकॉर्ड करके सरकार ने कैंसल कर दी। इस तो पहला की मैं अपने आप नू फांसी दी सजा देवा, तुसी उस बूटे दी जड़ा पुट के किसी होर अदालत च ले जाओ। ले कर लो गल, ओ बूटा कली हवा नहीं करदा, ओ मसले भी हल करदा। अज तक 150 केस लड़िया, जेदे विचों 140 केस चुटकियां च मौके ते हल कीते। हुण तुहाडे वाला केस ला लो। मसा जज नू कह के तुहाडे भरा दी सिक्योरिटी दा इंतजाम करवाया। ओ किवें? ओ पिछले महीने बैंक च डाका नहीं पिया सी? हां ओदे इल्जाम तुहाडे भरा नू अंदर कराता, ਉਹ ਤਾਂ ਛੱਡਣ ਲੱਗੇ ਸੀ। ਮੈਂ ਕਹਿ ਕੇ ਉਮਰ ਕੈਦ ਕਰਾਤੀ, ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਉਮਰ ਭਰ ਦੀਆਂ ਜੇਲ੍ਹ ਚੋਂ ਮੁਕਤ ਕੇ ਰੋਟੀਆਂ ਖਾਊਗਾ। ਉੱਤੋਂ ਪੁਲਿਸ ਦੀ ਸਿਕਿਉਰਿਟੀ ਵੱਖਰੀ, ਉੱਥੇ ਦੁਸ਼ਮਣ ਦਾ ਕੀ ਜਿਹੜੀ ਨਹੀਂ ਫਰਕ ਸਕਦੀ। ਉਹ ਛੱਡ ਜਬਲੀਆਂ ਮਾਰੀ ਜਾਂਦਾ, ਜਬਲੀਆਂ ਨਹੀਂ ਮਾਰਦਾ। ਲੱਗਦਾ ਫੋਨ ਆ ਗਿਆ। ਕੀ ਅਸੀਂ ਬੜਿਆ ਬੂਟਾ ਸਿੰਘ ਕੋ ਨਿਕਲਿਆ? ਬੂਟਾ ਬੂਟਾ ਹੈਲੋ। ਹਾਂ वे बटला, तू मुर्गियां दी साम संभाल ठीक नहीं कर रहा, मुर्गियां आंडे कट दे रहियां ने। ओ बीबी जी, ओ कौड़ बेबे बैठी रहिंदी है कुर्सी डाके, मैनू लगदा संगदियां नहीं मुर्गियां आंडे दिंदियां।
बंदोबस्त करो कोई उदा। तू उठ पटांग ना बोली जाया कर, कम कट करदा है, बोलदा ज्यादा है। चंगा जी, साडा की है, अही जाके मुर्गियां ना बोल लेने। सत श्री अकाल भैन जी। सत श्री अकाल। आलो करूं मैं मिठा जी, मौड़ कलोनी दी नी रखती है जी, ते नाले शुरू भी तुहाडे आले पासों कीती है, तुहाडी जमीन दा रेट वध जूगा जी। असी केड़ी जमीन बेचनी है, जमीन दा रेट वधे कटे एह ते दारजी दी निशानी है, ते है वी बेबे दे ना। मैं केड़ा तुहानू जमीन बेचन नू कह रहा जी, जदों तुहाडा मन चाहे सरदार जी दे नां ते कलोनी कट दे। एक पुत्ते अमेरिका च सेटल्ड है, ते दूजे लई इह जमीन वथेरी है। ਅਸੀਂ ਖੁਸ਼ਾਂ ਵੇ ਬਟਲਾ ਮੁਰਗੀਆਂ ਨੂੰ ਫੜ ਪੱਜ ਜਾਣਗੀਆਂ। ਬੀਬੀ ਜੀ ਇਹ ਵੀ ਅਮਰੀਕਾ ਜਾਣ ਨੂੰ ਫਿਰਦੀਆਂ, ਇਹਨਾਂ ਦੇ ਵੀ ਸ਼ਾਮ ਨੂੰ ਵੀਜ਼ਾ ਕੱਟਿਆ ਹੀ ਲੋ ਬਿੰਦਰ ਮੀਟ ਵਾਲੇ ਨੇ। ਤੁਸੀਂ ਮੁਰਗੀਆਂ ਨੂੰ ਛੱਡੋ, ਕੁੜੀਆਂ ਦੇ ਉਹ ਬੱਠਾ ਆਪੇ ਸਾਂਭ ਲੂਗਾ। ਆ ਸ਼ਿੰਗਾਰਾ ਮਿਠਾਈ ਦਾ ਡੱਬਾ ਕਾਹਤੇ ਚੱਕੀ ਫਿਰਦਾ। ਖੁਸ਼ਖਬਰੀ ਹੋਣੀ ਬੇਬੇ। ਖੁਸ਼ਖਬਰੀ ਕਾਹਦੀ? ਉਹਦੇ ਕੀ ਐਸ ਉਮਰ ਚ ਮੁੰਡਾ ਜੰਮਿਆ? ਬੇਬੇ ਤੁਸੀਂ ਉਹਦੀ ਮਿਠਾਈ ਨਾ ਖਾਇਓ, ਉਹ ਮੰਮੀ ਜੀ ਦਾ ਚਮਚਾ ਹੈ। ਮੈਨੂੰ ਲੱਗਦਾ ਉਹ ਜਾਣ ਕੇ ਮਿਠਾਈ ਲੈ ਕੇ ਆਇਆ ਤਾਂ ਕਿ ਤੁਹਾਡੀ ਸ਼ੂਗਰ ਵੱਜ ਜਾਏ। ਲੈ ਬੇਬੇ ਨੂੰ ਸ਼ੂਗਰ ਹੈ? ਮੱਥਾ ਟੇਕਦਾ ਬੇਬੇ, ਮੈਨੂੰ ਤੁਸੀਂ ਦੱਸਿਆ ਹੀ ਨਹੀਂ। ਲੈ ਸ਼ੂਗਰ ਦਾ ਤਾਂ ਮੇਰੇ ਕੋਲ ਜਮਾ ਹੀ ਪੱਕਾ ਇਲਾਜ ਹੈ। ਸਵੇਰੇ ਸਵੇਰੇ ਨਿਰਣੇ ਕਾਲਜੇ 3 ਕਰੇਲੇ ਗੁੜ ਦੇ ਨਾਲ ਖਾਓ, ਉਸ ਤੋਂ ਬਾਅਦ ਦੁਪਹਿਰੇ ਦੁਪਹਿਰੇ ਕੀ ਵੀਰ ਜੀ? ਦੁਪਹਿਰੇ ਪਤਾ ਨਹੀਂ ਜਲੇਬੀ ਦੇ ਨਾਲ ਸ਼ਾਇਦ ਭਿੰਡੀਆਂ ਦੱਸੀਆਂ ਨੇ। ਤੇ ਤੂੰ ਰਹਿਣ ਦੇ, ਤੂੰ ਆਪਦੀ ਵਕੀਲਗਰੀ ਕਰ, ਵੈਦਗੀ ਕਰਨ ਦੀ ਲੋੜ ਨਹੀਂ ਤੈਨੂੰ। ਵੀਰ ਜੀ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਈ। ਥੋੜਾ ਮਿੱਠਾ ਘੱਟ ਰੱਖਿਓ। ਵੀਰ ਜੀ ਧੌਣ ਜੀ ਕਿਉਂ ਕੜਾਈ ਫਿਰਦੇ ਹੋ, ਨਾਰਮਲ ਨਹੀਂ ਬੋਲ ਹੁੰਦਾ? ਉਹ ਕਈ ਵਾਰੀ ਮੈਨੂੰ ਯਾਦ ਆ ਜਾਂਦਾ ਵੀ ਮੈਂ ਵਕੀਲ ਵੀ ਹਾਂ। ਚਲੋ ਮੈਂ ਆਈ। ਇੱਕ ਨਕਸ਼ਾ ਤਾਂ ਨਾ ਆਪਾਂ ਪਲਾਟਾਂ ਦੇ ਵਿੱਚ ਜਮਾ ਤੁਹਾਡੀ ਆ ਕੋਠੀ ਵਰਗਾ ਬਣਾਵਾਂ। ਆ ਕੋਠੀ ਵੇਖੋ ਭੈਣ ਜੀ, ਬਾਕੀ ਗੱਲਾਂ ਤਾਂ ਠੀਕ ਹੈ, ਪਰ ਮੈਨੂੰ ਤੁਹਾਡਾ ਆ ਝੋਟੇ ਸਿਰਾ ਜਾਂ ਰਿਸ਼ਤੇਦਾਰ ਕੁਛ ਠੀਕ ਨਹੀਂ ਲੱਗਦਾ। ਕੀ ਗੱਲ, ਉਹਨੂੰ ਮੂੰਹ ਖੁਰ ਦੀ ਬਿਮਾਰੀ ਹੈ? ਬੇਬੇ ਆ ਕਾਲਾ ਨਾ ਕਿਉਂ ਫਿਰਦਾ ਇੱਥੇ? ਕਿਤੇ ਤੁਹਾਡੀਆਂ ਮੁਰਗੀਆਂ ਨੂੰ ਇੰਨਾ ਡੰਗ ਮਾਰ ਜੇ, ਇਹੋ ਜਿਹੇ ਬੰਦੇ ਨੂੰ ਤਾਂ ਕੋਈ ਦੇਣੀ ਨਹੀਂ ਟੱਪਣ ਦਿੰਦਾ, ਇਹ ਇਹਨੂੰ ਅੰਦਰ ਬਿਠਾਈ ਖੜੇ ਨੇ। ਮੈਂ ਤਾਂ ਫਟਕਣ ਨਹੀਂ ਦਿੰਦੀ, ਇਹ ਤੇਜ ਕੌਰੀ ਹੈ, ਇਹਨੇ ਵੀਰਾ ਜੀ ਕਹਿ ਕੇ ਸਿਰ ਚੜਾ ਲਿਆ। ਚੱਲ ਤੂੰ ਤਾਂ ਅਜਿਹੇ ਜਿਹਾ ਵੀ ਹੈ, ਸਾਡਾ ਰਿਸ਼ਤੇਦਾਰ ਤਾਂ ਹੈ, ਇਹ ਕਾਲੂ ਜਾਂ ਸਾਡਾ ਕਿਤੇ ਢੇਕਾ ਲੱਗਦਾ। ਆ ਮਾਸੀ ਪਤਾ ਨਹੀਂ ਕੀ ਬੋਲਦੀ, ਠੀਕ ਹੈ ਜੀ ਕਰਾਂਗੇ, ਹਟਦੀ ਨਹੀਂ, ਜਮੀ ਠੀਕ ਹੈ। ਕਿਆ ਆਲੋ ਚਾ? ਨਵੀਂ ਨਹੀਂ ਦਿਸ ਰਿਹਾ ਕਿਤੇ ਵੀਰ ਜੀ, ਉਹ ਤਾਂ ਕੱਲ ਸਵੇਰੇ ਹੀ ਕਾਲਜ ਨਿਕਲ ਗਿਆ ਸੀ। ਕਾਲਜ ਨਿਕਲ ਗਿਆ ਤਾਂ ਠੀਕ ਹੈ, ਇਸ ਉਮਰ ਚ ਮੁੰਡੇ ਹੱਥੋਂ ਵੀ ਨਿਕਲ ਜਾਂਦੇ ਹੁੰਦੇ ਆ, ਥੋੜਾ ਜਿਹਾ ਧਿਆਨ ਰੱਖਿਆ ਕਰੋ। ਮੈਂ ਤਾਂ ਕਹਿੰਦਾ ਹੁਣ ਉਹਦੀ ਉਮਰ ਹੋ ਗਈ, ਕੋਈ ਰਿਸ਼ਤਾ ਰੁਸ਼ਤਾ ਵੇਖੋ। ਲਾਡੋ ਤੈਨੂੰ ਯਾਦ ਹੈ ਅੱਜ ਤੱਕ ਹਰ ਕੰਮ ਵਿੱਚ ਪਹਿਲ ਮੈਂ ਹੀ ਕੀਤੀ ਹੈ। ਤੇ ਲੈ ਚੰਗੀ ਗੱਲ ਆ ਨਾ, ਫਿਰ ਕਹਿੰਦੇ ਨਹੀਂ ਹੁੰਦੇ ਲੇਡੀਜ਼ ਫਸਟ, ਨਾਲੇ ਜਦੋਂ ਦੀ ਤੇਰੀ ਦਹਿਸ਼ਤ ਸੀ ਕਾਲਜ ਦੇ ਵਿੱਚ, ਮੇਰੇ ਤੋਂ ਕਿਤੇ ਪ੍ਰਪੋਜ਼ ਕਰਨ ਆ ਜੀ ਤੈਨੂੰ। ਅੱਜ ਆਪਣਾ ਰਿਜ਼ਲਟ ਆਉਣਾ ਨਾ, ਰੱਬ ਕਰੇ ਸਭ ਵਧੀਆ ਹੀ ਹੋਵੇ। ਐਕਸਕਿਊਜ਼ ਮੀ, ਠੀਕ ਹੈ ਯਾਰ ਤੂੰ? ਹਾਂ ਚੱਲ, ਮੇਰਾ ਭਰਾ ਪਾਣੀ ਪੀ ਲਾ, ਪੀਲਾ ਪੀਲਾ। ਓਏ ਐਕਸਕਿਊਜ਼ ਮੀ, ਆ ਤੁਹਾਡੀ ਕਾਪੀ ਡਿੱਗੀ ਸੀ ਉੱਥੇ। ਕੀ ਹੋਇਆ? ਹਾਂ ਯਾਰ, ਇਹ ਮੁੰਡਾ ਪੱਗ ਬੜੀ ਸੋਹਣੀ ਬਣਦਾ, ਪਰ ਪਹਿਲਾਂ ਤਾਂ ਕਦੇ ਦੇਖਿਆ ਨੀ ਕਾਲਜ ਚ। ਸਾਨੂੰ ਵੀ ਪੜਾ ਦੇ ਜੀ। ਸਤਿ ਸ੍ਰੀ ਅਕਾਲ ਜੀ। ਇੱਜ਼ਤ ਨਾ ਸਤਿ ਸ੍ਰੀ ਅਕਾਲ ਬੁਲਾਈਦੀ ਹੈ, ਤੁਹਾਡੀਆਂ ਭੈਣਾਂ ਵੀ ਇੱਥੇ ਪੜਦੀਆਂ ਨੇ, ਨਵੀਆਂ ਹੀ ਲੱਗਦੀਆਂ। ਬਾਹ ਛੱਡ, ਜਾਣਦੀ ਹਾਂ ਮੈਂ ਕੌਣ ਹੈ। ਉਹ ਤੁਹਾਡੀ ਜਾਣਦੀ ਆ, ਮੇਰ ਦਾ ਮੁੰਡਾ ਹੈ। ਇਹ ਕੀ ਸੀ ਓਏ?
ਆ ਕੀ ਸੀ ਓਏ ਯਾਰ ਮੇਰੀ ਗੱਲ ਸੁਣ ਕੱਲ ਆਪਾਂ ਕਾਕੇ ਦਾ ਵਿਆਹ ਦੇਖਣ ਚੱਲੀਏ ਤੂੰ ਚੱਲੇਂਗੀ ਕੰਗਨ ਹਾਂ ਸੰਧੂ ਕੀ ਖਾਏਗਾ ਚਿਕਨ ਰੋਲ ਚਿਕਨ ਰੋਲ ਦੋ ਦੋ ਕੇ ਤਿੰਨ ਤਿੰਨ ਬਈ ਯਾਰ ਤਿੰਨ ਚਿਕਨ ਰੋਲ ਕਰ ਦਿਓ ਉਹ ਮੁੰਡਾ ਪੱਕ ਕੇ ਨਹੀਂ ਸੋਹਣੀ ਬੰਦਾ ਤੂੰ ਉਹਦਾ ਨਾਮ ਪੁੱਛ ਕੇ ਆਣਾ ਅੱਛਾ ਜੀ ਚੱਲ ਆ ਮੋਨਾ ਆਪਾਂ ਚੱਲੀਏ ਪਤਾ ਹੈ ਨਾ ਧਾਰ ਕਿੰਨਾ ਹੋ ਗਿਆ ਲਿਖਣੀ ਸਾਹਿਬ ਐਕਸਕਿਊਜ਼ ਮੀ ਵੀਰੇ ਤੁਹਾਡਾ ਨਾਮ ਕੀ ਹੈ ਮੇਰਾ ਰਮਨ ਸਿੰਘ ਹਾਂ ਆਏ ਉਹ ਤੈਨੂੰ ਕੀ ਹੋ ਗਿਆ ਉਹ ਕੁਝ ਨਹੀਂ ਯਾਰ ਦੱਸਿਆ ਉਹ ਮੁੰਡਾ ਪੱਕ ਤਾਂ ਸੋਹਣੀ ਬੰਦਾ ਪਰ ਨਾ ਉਹਦਾ ਜਮਾ ਹੀ ਨਹੀਂ ਸੋਹਣਾ ਕੀ ਨਾਮ ਹੈ ਫੁੰਮਣ ਸਿੰਘ ਕੋਈ ਗੱਲ ਨਹੀਂ ਦੇਖਦੇ ਹਾਂ ਫਿਰ ਇਹਨੂੰ ਹੁਣ ਆਪਾਂ ਕੀ ਕਰਾਂਗੇ ਕੁਛ ਨਹੀਂ ਬਸ ਇਹਦਾ ਨਾਮ ਚੇਂਜ ਕਰਾਂਗੇ ਓ ਹੈਲੋ ਓ ਮਿਸਟਰ ਫੁੰਮਣ ਸਿੰਘ ਓ ਖੋਲੋ ਯਾਰ ਓ ਮੇਰੀ ਗੱਲ ਤਾਂ ਸੁਣ ਜਾ ਬੁਲਟ ਤੇ ਆ ਪੱਗ ਵੀ ਸੋਹਣੀ ਬੰਦਾ ਹੈ ਵੈਸੇ ਦੇਖਣ ਨੂੰ ਤਾਂ ਜੱਟਾਂ ਦਾ ਮੁੰਡਾ ਲੱਗਦਾ ਮੈਥੋਂ ਡਰਦਾ ਜਾਂ ਫਿਰ ਮੈਨੂੰ ਅਵੋਇਡ ਕਰ ਰਿਹਾ ਪਰਸੋਈ ਤਾਂ ਤੂੰ ਸਾਰਿਆਂ ਸਾਹਮਣੇ ਮੇਅਰ ਦੇ ਮੁੰਡੇ ਦੇ ਚਪੇੜ ਮਾਰ ਕੇ ਹਟੀ ਆ ਮੈਗੀ ਤੇਰੇ ਤੋਂ ਤਾਂ ਸਾਰਾ ਕਾਲਜ ਡਰਦਾ ਤੂੰ ਕਿਹੜਾ ਕੁਛ ਗਲਤ ਕੀਤਾ ਜਿਹੜਾ ਡਰੇ ਖੱਲ ਵੀ ਤੂੰ ਅੱਧਾ ਘੰਟਾ ਬਾਥਰੂਮ ਚ ਬਾਹਰ ਨਹੀਂ ਨਿਕਲੇ ਮੈਥੋਂ ਡਰਦਾ ਮੇਰੀ ਬੇਬੇ ਕਹਿੰਦੀ ਹੈ ਕਿ ਕੁੜੀਆਂ ਤੋਂ ਬਚ ਕੇ ਰਹੀ ਅੱਛਾ ਫੁੰਮਣ ਸਿੰਘ ਗੱਲ ਦੱਸ ਤੇਰਾ ਨਾਮ ਕੀ ਆ ਨਵਜੀਤ ਸਿੰਘ ਚੱਜ ਗੱਲ ਸੁਣ ਮੁੰਡੇ ਆ ਜੱਟੀ ਦਾ ਆ ਗਿਆ ਤੇਰੇ ਤੇ ਦਿਲ ਹੁਣ ਦੱਸ ਕਿਵੇਂ ਕਰਨੀ ਆ ਯਾਰ ਮੈਂ ਇੱਕ ਗੱਲ ਸੋਚਦਾ ਸੀ ਕਿ ਤੂੰ ਇੰਨੇ ਅਮੀਰ ਘਰਾਂ ਦੇ ਮੁੰਡੇ ਛੱਡ ਕੇ ਆ ਸਾਡੇ ਗਰੀਬਾਂ ਦੇ ਕਿੱਦਾਂ ਮਿਹਰਬਾਨ ਹੋ ਗਈ ਗੱਲ ਮੇਰੀ ਗਰੀਬੀ ਦੀ ਨਹੀਂ ਹੁੰਦੀ ਬਸ ਦਿਲ ਨੂੰ ਲੱਗੀ ਦੀ ਹੁੰਦੀ ਹੈ ਵੈਸੇ ਮੈਨੂੰ ਤੇਰੀ ਪੱਗ ਬਹੁਤ ਸੋਹਣੀ ਲੱਗੀ ਸੀ ਆਏ ਹਾਏ ਤੇਰੀਆਂ ਆਹੀ ਗੱਲਾਂ ਕਰਕੇ ਨਾ ਮੇਰਾ ਪਿੰਡ ਜਾਣ ਨੂੰ ਜਮਾ ਜੀ ਨਹੀਂ ਕਰਦਾ ਯਾਰ ਮੈਂ ਵੀ ਕਿਹੜਾ ਚਾਹੁੰਦੀ ਹਾਂ ਕਿ ਤੂੰ ਮੇਰੇ ਤੋਂ ਦੂਰ ਹੋਵੇਂ ਅੱਛਾ ਜੀ ਫਾਲਤੂ ਖਰਚ ਨੀ ਕਰਨ ਦੇਣਾ ਫਾਲਤੂ ਖਰਚ ਨੂੰ ਕੀ ਅਸੀਂ ਠੇਕੇ ਤੇ ਦਾਰੂ ਪੀਣ ਜਾਂਦੀ ਆ ਬੇਬੇ ਕਦੇ ਤੇ ਸਿੱਧੀ ਤਰ੍ਹਾਂ ਗੱਲ ਕਰ ਲਿਆ ਕਰ ਨੀ ਕੁੜੇ ਮੈਂ ਕੀ ਮੂੰਹ ਜਲੇਬੀ ਕੱਢਦੀ ਆ ਬੇਬੇ ਤੂੰ ਤੇ ਨਾ ਲੜਨ ਲਈ ਤਿਆਰ ਹੀ ਰਹਿਣੀ ਹੈ ਨੀ ਇਹ ਤਾਂ ਫਿਕਰ ਨਾ ਕਰ ਇਹ ਤਾਂ ਬੁੜਬੁੜ ਕਰਦੀ ਰਹਿੰਦੀ ਹੈ ਤੇਰੇ ਕੋਲ ਮੇਰਾ ਏਟੀਐਮ ਕਾਰਡ ਹੈਗਾ ਨਾ ਜਿੰਨੇ ਮਰਜ਼ੀ ਪੈਸੇ ਕਢਾ ਲੈ ਜਾ ਆਪਦੀ ਕਿੱਠੀ ਤੇ ਨਾ ਬੇਬੇ ਹੁਣ ਨੀ ਮੇਰਾ ਜਾਣ ਦਾ ਮੂਡ ਇਹ ਬੇਬੇ ਨਾ ਐਵੇਂ ਸੂਤਦੀ ਹੋਣੀ ਵੇ ਬਟਲਾ ਇਧਰ ਦੱਸ ਕੋਈ ਚੰਗਾ ਜਿਹਾ ਟੋਟਕਾ ਹੱਥ ਧੋ ਕੇ ਦੱਸਦਾ ਜੀ ਲਿਬੜੇ ਮੇਰੇ ਹੱਥ ਧੋਣ ਨੂੰ ਰਹਿਣ ਦੇ ਮੈਨੂੰ ਗੱਲ ਵੀ ਨਾ ਲਿਬੜੀ ਚਿਬੜੀ ਚਾਹੀਦੀ ਹੈ ਅੱਛਾ ਜੀ ਲਿਖੋ ਫਿਰ ਤੇਰੀ ਬੇਬੇ ਲਿਬੜੀ ਤਿਬੜੀ ਜੀ ਐਵੇਂ ਪੇਚੇ ਪਾਉਂਦੀ ਹੈ ਤੇਰੀ ਬੇਬੇ ਦੇਖ ਕੀ ਲਿਖਿਆ ਤੂੰ ਮਾਰਕੋ ਕੀ ਆਰਦੀ ਨਾ ਪਾਰਦੀ ਫਿਰੇ ਫਕਾਰੇ ਮਾਰਦੀ ਬਠਲਾ ਏ ਵੇਖ ਇਹ ਤਾਂ ਬੀਬੀ ਜੀ ਬਾਲਾ ਹੀ ਹੋ ਗਿਆ ਲਿਖੋ ਫਿਰ ਦੱਸ ਨਾਮ ਜਾਪਲਾ ਨਮਾਨੀ ਜਿੰਦੇ ਮੇਰੀਏ ਸਾਹਾਂ ਦਾ ਭਰੋਸਾ ਕੋਈ ਨਾ ਤੂੰ ਵੀ ਸਿੱਟ ਅਮਰੀਕਾ ਵਾਲਾ ਆਈਟਮ ਬੰਬ ਦਿਲ ਹੋਣਾ ਚਾਹੀਦਾ ਜਵਾਨ ਉਮਰ ਚ ਕੀ ਰੱਖੀ ਆ ਵੇਖ ਬਟਲਾ ਬੇਬੇ ਗੁਰਦਾਸ ਮਾਨ ਗਾਉਂਦੀ ਫਿਰਦੀ ਆ ਕੋਈ ਨੀ ਜੀ ਆਪਾਂ ਜਮਲਾ ਗਾ ਦਿੰਨੇ ਆ ਕਿਹੜਾ ਜੱਟੇ ਨੂੰ ਛੱਡ ਕੇ ਭਗਤੇ ਨੂੰ ਕਰ ਲੈ ਜਿਨ ਹੋਣਾ ਤੇਰਾ ਸਹਾਈ ਲਿਖ ਫਿਰ ਲਿਖ ਬੇਬੇ ਤੁਹਾਡਾ ਫੋਨ ਤਾਂ ਹੈਂਗ ਹੋ ਗਿਆ ਸਿਆਪਾ ਇਹਨੂੰ ਨਾ ਚੁੱਲ੍ਹੇ ਚੜਾ ਦੇ ਮੈਨੂੰ ਨਵਾਂ ਆਈਫੋਨ 10 ਲੈਣਾ ਹੀ ਪਊਗਾ ਹੋਈ ਨਹੀਂ ਜੀ ਤੂੰ ਲੱਗਦਾ ਪਾਰਟੀ ਹਥਿਆਰ ਸੈੱਟ ਗਈ ਮੈਨੂੰ ਲੱਗਦਾ ਬੇਬੇ ਤੇ ਯਮਲੇ ਦਾ ਅਸਰ ਹੋ ਗਿਆ ਭਗਤੀ ਕਰਨ ਲੱਗ ਪਈ ਹੈ ਸਹੀ ਹੈ ਜੀ ਜਾਗਤ ਇਹਨੂੰ ਛੱਡ ਕੇ ਤੂੰ ਭਗਤ ਇਹਨੂੰ ਕਰ ਲਾ ਓਏ ਰੁਕ ਜਾ ਓਏ ਐਡਾ ਤਾਂ ਨਹੀਂ ਘਰ ਹੋ ਸਕਦਾ ਭੂਆ ਦਾ ਮੈਨੂੰ ਪਹਿਲਾਂ ਯਕੀਨ ਸੀ
ਐਡਾ ਨਹੀਂ ਵੱਡਾ ਹੋ ਸਕਦਾ ਉਹਨਾਂ ਦਾ ਘਰ। ਹਾਂਜੀ ਮਹਾਰਾਜ ਕੀ ਲੱਭਦੇ? ਉਹ ਭਰਾਵਾ ਆਪਦੇ ਲਈ ਘਰ ਲੱਭਦਾ। ਚੰਗਾ ਬੰਦਾ ਆਪਦਾ ਹੀ ਘਰ ਲੱਭਦਾ ਫਿਰਦਾ। ਉਹ ਨਹੀਂ ਹਾਂ ਭਰਾਵਾ ਕਿਰਾਏ ਤੇ ਲੱਭਦਾ। ਕਿਰਾਏ ਤੇ? ਹਾਂ ਜੇ ਆਪਾਂ ਨੂੰ ਚੱਜ ਦਾ ਕਿਰਾਏਦਾਰ ਮਿਲ ਗਿਆ ਨਾ ਪੁੱਤ, ਇਹ ਕਮਰਾ ਆਪਾਂ ਕਿਰਾਏ ਤੇ ਦੇ ਦੇ। ਤੈਨੂੰ ਉਹਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ। 6 ਮਹੀਨੇ ਚ ਆਈਫੋਨ ਮੇਰਾ ਦੇ ਬੱਠਿਆ। ਹਾਂਜੀ ਇਧਰ ਕੀ ਚੱਕ ਜਾਣਾ। ਖਬਰਦਾਰ ਜੇ ਤੂੰ ਆਪਣੀ ਬੀਬੀ ਨੂੰ ਦੱਸਿਆ 200 ਰੁਪਏ ਮਹੀਨਾ ਤੇਰਾ। ਕੀ ਗੱਲ ਮਾਲਕ ਉੱਪਰ ਬੈਠਾ? ਮਾਲਕ ਉੱਪਰ ਉੱਪਰ ਹੀ ਬੈਠਾ। ਗੱਲ ਸੁਣ, ਉਰਾ ਮਿਲ ਜੂਗਾ ਪੱਕਾ? ਹਾਂ ਦੱਸ। ਪਰ 200 ਰੁਪਿਆ ਲੱਗੂ। ਅੱਛਾ ਹੈਗਾ ਹੈ ਪਿੰਡ ਵਸਿਆ ਨੀ, ਮੰਗਤੇ ਪਹਿਲਾਂ ਗਏ। ਖੜ ਜਾ ਮੈਨੂੰ ਸੋਚਣ ਦੇ। ਸੋਚ ਲੈ। ਉਹ ਖੜ ਜਾ ਯਾਰ। ਹਾਂ ਦੱਸ। ਘਰ ਨੀ ਕਮਰਾ? ਉਹ ਚੱਲ ਕਮਰਾ ਹੀ ਦਿਖਾ, ਮੈਂ ਕਿਹੜਾ ਕਬਜ਼ਾ ਲੈਣਾ। ਤੂੰ ਕਬਜ਼ਾ ਤਾਂ ਨੀ ਲੈਣਾ, ਪਰ ਮੈਂ ਤਾਂ 200 ਰੁਪਿਆ ਲੈਣਾ। ਆਜਾ ਤੂੰ ਵੀ ਠੱਗ ਲੱਗਦਾ। ਓ ਬ੍ਰੇਕਾਂ ਲਾ, ਲੱਗ ਗਈ ਮਾਰਨੇਗਾ। ਮਾਲਕਾਂ ਨੂੰ ਬੁਲਾ ਕੇ ਲਿਆਉਣਾ। ਲੈ ਲੈ। ਓ ਵਾਹ, ਓ ਮਾਈ ਗੋਡ, ਕਮਰਾ ਤਾਂ ਠੀਕ ਆ। ਓ ਮੰਜਾ ਪਿਆ, ਚਲੋ ਪੁੰਜੇ ਨਹੀਂ ਸੁਣਾ ਪਊਗਾ। ਪਰ ਇਹ ਗੱਲ ਆ, ਮੈਂ ਟੀਵੀ ਕਿੱਥੇ ਲਾਊਂਗਾ? ਓ ਫਿੱਟੇ ਮੂੰਹ ਜਿਹਾ ਮਾਰਿਆ, ਟੀਵੀ ਤੇਰੇ ਕੋਲ ਹੈ ਨਹੀਂ, ਮੋਬਾਈਲ ਤੇ ਕੰਮ ਚਲਾਵਾਂਗਾ। ਕੀ ਕਰਦਾ ਵੇ ਮੁੰਡਿਆ? ਕਮਰਾ ਦੇਖ ਰਿਹਾ ਜੀ। ਓ ਬੇਬੇ ਕੰਮ ਪੁੱਛਦੀ ਆ। ਕਮਰਾ ਦੇਖਣਾ ਵੀ ਤੇ ਕੰਮ ਹੀ ਆ। ਠੀਕ ਹੈ, ਕੰਮ ਤੋਂ ਪਹਿਲਾਂ ਨਾਂ ਦੱਸ ਤੇ ਰੱਖੀ ਆ। ਐਡਵੋਕੇਟ ਬੂਟਾ ਸਿੰਘ ਦੇਖਿਆ? ਨਾਂ ਤੋਂ ਪਹਿਲਾਂ ਕੰਮ ਦੱਸਤਾ। ਮੈਂ ਤਾਂ ਵਕੀਲ ਹੀ ਆ, ਇਹ ਲੱਗਦਾ ਜੱਜ ਲੱਗੀ ਰਹੀ। 7,000 ਕਰਾਇਆ ਹੋ। ਠੀਕ ਆ ਜੀ। ਤੇ ਬਿਜਲੀ ਪਾਣੀ ਦਾ 3,000 ਮੈਨੂੰ ਮਨਜ਼ੂਰ ਆ ਜੀ। ਜੇ 15 ਕਹਿੰਦੀ ਤਾਂ ਫੋਨ ਛੇਤੀ ਲੈ ਲੈਂਦੀ, ਮਨ ਤਾਂ ਇਹਨੇ ਜਾਣਾ ਹੀ ਸੀ। 200 ਘੱਟ ਕਹਿਤਾ ਹੋਵੇ, 500 ਮੰਗਣਾ ਸੀ। ਚਾਹੇ 20,000 ਕਹਿੰਦੀ, ਮੈਂ ਕਿਹੜਾ ਦੇਣੇ ਸੀ। ਆ ਲਓ ਬੇਬੇ 1,000 ਰੁਪਈਆ ਸ਼ਗਨ ਦੇ ਤੌਰ ਤੇ ਕਿਰਾਇਆ ਅੱਡ। ਮੁੰਡਾ ਬੜਾ ਚੰਗਾ, ਸਕੂਟਰ ਕਰਕੇ ਆਇਆ ਜੀ। ਹਾਂ ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ, ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ। ਓਏ ਕੌਣ ਹੈ ਤੂੰ? ਸਾਰਾ ਕਮਰਾ ਮੁਸ਼ਕਾਇਆ ਹੋਇਆ। ਮੈਂ ਕਿਰਾਏਦਾਰ ਜੀ। ਕਿਨੇ ਰੱਖਿਆ ਤੈਨੂੰ ਕਿਰਾਏਦਾਰ? ਮਾਲਕ ਨੇ। ਓਏ ਮਾਲਕ ਮੈਂ ਆ। ਅੱਛਾ ਅੱਛਾ, ਉਹ ਫਿਰ ਨੌਕਰ ਹੋਣੇ ਬੁੱਢੇ ਜਿਹੇ ਏਜ ਦੇ ਸੀਗੇ ਜੀ। ਠੀਕ ਹੈ ਠੀਕ ਹੈ, ਤੂੰ ਠੀਕ ਸਮਝਿਆ। ਮੈਂ ਤਾਂ ਜੀ ਉਹਨਾਂ ਨੂੰ ਐਡਵਾਂਸ ਵੀ ਦੇਤਾ। ਐਡਵਾਂਸ ਦੇਤਾ? ਹਾਂਜੀ। ਹੁਣ ਗੱਲ ਸੁਣ ਲੈ, ਕਿਰਾਇਆ ਮੈਨੂੰ ਦੇਣਾ ਹੈ, ਤੇ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ, 6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਣਾ। ਜੇ ਬਾਹਰ ਹੈ ਤੇ ਅੰਦਰ ਨਹੀਂ ਵੜਨਾ, ਤੇ ਜੁਰਾਬਾਂ ਨਾ ਰੋਜ਼ ਧੋਣੀ ਹੈ, ਤੇ ਕੱਪੜੇ ਸੁੱਕਣੇ ਬਾਹਰ ਨਹੀਂ ਪਾਣੇ। ਠੀਕ ਹੈ? ਠੀਕ ਹੈ ਜੀ। ਯਾਰ 6 ਵਜੇ ਬੜਾ ਜਲਦੀ ਨੀ। ਚਲੋ ਕੋਈ ਨੀ, 5 ਵਜੇ ਕਚਹਿਰੀਆਂ ਬੰਦ, ਅੱਧਾ ਘੰਟਾ ਮਟਰ ਕਸ਼ਤੀ, 6 ਵਜੇ ਘਰ ਤੇ ਕੰਮ ਜਮਾ ਲੋਟਾ ਹੋਏ। ਮੈਨੂੰ ਤਾਂ ਕਿਤੇ ਮੁਸ਼ਕ ਨੀ ਆਉਂਦੀ। ਤੂੰ ਕੌਣ? ਤੈਨੂੰ ਕਮਰੇ ਚ ਕਿਹਨੇ ਮਾਰਿਆ? ਲਾ ਮਾਲਕਾਂ ਨੇ। ਮਾਲਕਾ? ਮਾਲਕਿਨ ਤਾਂ ਮੈਂ ਆ। ਉਹ ਕਹਿੰਦੀ ਸੀ ਮੈਂ ਮਾਲਕਣਾ। ਕਿਹੜੀ, ਜਿਹੜੀ ਵੱਡੀ ਉਮਰ ਦੀ ਹੈ ਕਿ ਛੋਟੀ? ਨਹੀਂ ਆਪਣੇ ਉਹ ਦਰਮਿਆਨੀ ਜਿਹੀ। ਓਹੋ, ਮੇਰੀ ਸੱਸ ਕੀ ਮੇਰੀ ਦਾਦੀ ਸੱਸ? ਲਓ ਮੈਨੂੰ ਹੁਣ ਆਧਾਰ ਕਾਰਡ ਦੇ ਗਈ ਹੈ। ਹਾਂ ਇੰਨਾ ਕਹ ਬਈ ਉਹ ਵੱਡੀ ਉਮਰ ਦੀ ਸੀ। ਅੱਛਾ ਬੇਬੇ ਹੋਣੇ ਆ? ਹਾਂ ਫੇਰ ਠੀਕ ਹੈ, ਫੇਰ ਤਾਂ ਤੂੰ ਸਾਡੀ ਪਾਰਟੀ ਦਾ ਹੀ ਆ। ਕਮਾਲ ਦੀ ਗੱਲ ਹੋ ਗਈ, ਇੱਕੋ ਘਰ ਵਿੱਚ 3-3 ਪਾਰਟੀਆਂ ਬਣੀਆਂ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਦੀ ਮੈਂ ਕਿਹੜੇ ਬੰਨੇ ਉਹ ਜਿੰਦਾਬਾਦ ਦਾ ਨਾਰਾ ਲਾਵਾਂ, ਕਿਹਦੇ ਬੰਨੇ ਉਹ ਮੁਰਦਾਬਾਦ ਦਾ ਨਾਰਾ ਲਾਵਾਂ। ਮੈਂ ਦੱਸਦਾ, ਬੇਬੇ ਆ ਵੱਡੀ, ਉਹਦੀ ਨੂੰਹ ਆ ਤੇਜ ਕੌਰ, ਤੇਜ ਕੌਰ ਦਾ ਮੁੰਡਾ ਬੇਬੇ ਦਾ ਪੋਤਾ ਅਮਰਜੀਤ ਜਿਹੜਾ ਅਮਰੀਕਾ ਰਹਿੰਦਾ, ਲਵਲੀਨ ਉਹਦੇ ਘਰੋਂ ਆ, ਬੇਬੇ ਦੀ ਪੋਤ ਨੂੰ ਤੇ ਬੀਬੀ ਦੀ ਨੂੰਹ। ਬੇਬੇ ਦੀ ਲਵਲੀਨ ਨਾਲ ਬਣਦੀ ਆ, ਬੀਬੀ ਦੀ ਲਵਲੀਨ ਨਾਲ ਨਹੀਂ ਬਣਦੀ। ਬੇਬੇ ਤੇ ਬੀਬੀ ਦੇ ਹਮੇਸ਼ਾ ਸਿੰਘ ਫਸੇ ਰਹਿੰਦੇ ਆ। ਹੁਣ ਤੂੰ ਦੇਖ ਲਾ ਵੀ ਕੀ ਕਰ, ਇਹ ਤਾਂ ਹਵਾ ਲੈ ਗਿਆ। ਲਾਡੋ
कदों तक आपां इदां विआह दे सुपने सजाउंदे रहांगे। असलियत विच हुण तां अपने घर विआह दी गल तोर लै। तैनूं पता घरे विआह दी गल करनी किन्नी औखी हुंदी आ। इह गल तूं कह रिहा, उह वी इक मुंडा होके। ओ जे तूं मेरी जगह हुंदी ना तैनूं फिर पता लगदा कि बेबे की चीज़ आ ते मम्मी की चीज़ आ। बेबे हाँ फटाफट फेसबुक खोलो ले मम्मी दी आईडी ते जाओ। आला आही है देखो। अच्छा नवा सूट ले। ऊ ता कहंदी रहंदी है ते मुर्गियां अंडे कट देंदियां ने। देख वेले लो कमेंट दे दे के ना झूठियां तारीफां दे पुल बन देंदे ने। ले तू भी मारूगी लिख भांड्यां ते ढेर लगे पे मांज ले। भेजता रिप्लाई आया। की कहंदी है? लिखे अगे केड़े तुसी भांडे मांजदे हो। अच्छा लिख आ सूट भैणा दी हट्टी तो खरीदा लगदा। जिउंदे वास्ते रहन मेरे पेके मेरे वीरां दी खरीद है। बेबे मम्मी दे कमेंट ते साडे नालों ज्यादा लाइक होए पे है। नी मेरे हाण दी हाले वेलियां नी ना होईयां। मार तू भी कोई करारा जवाब। बेबे मैनू लगदा सानू ब्रेक ले लेनी चाहीदी है। अच्छा क्यों? क्योंकि मम्मी तो ऑफलाइन हो गई। तुसी बैठो बेबे मैं चाह बना के लेके आनी हां। हाँ जी अपने 2 बजे ना बलविंदर होना के सुखमणि साहब का पाठ है। अच्छा जी हाँ हाँ असी जरूर आवांगे। चंगी गल भैन जी नाले ना ਲੋਕਾਂ ਨੂੰ ਹੋਰ ਗੱਲਾਂ ਤੋਂ ਵੇਲ ਮਿਲ ਜੂਗੀ। ਹਾਂ ਹਾਂ ਨਾਲੇ ਬਜ਼ੁਰਗਾਂ ਨੂੰ ਵੀ ਰੱਬ ਦਾ ਨਾਂ ਲੈਣ ਦਾ ਮੌਕਾ ਮਿਲ ਜੂਗਾ। ਹਾਂ ਸੱਚ। ਹਾਂਜੀ ਵੇਲੇ ਕੰਮਾਂ ਤੋਂ ਯਾਦ ਆਇਆ ਵੀ ਕਿਸੇ ਨੇ ਮੋਬਾਈਲ ਨਹੀਂ ਨਾਲ ਲੈ ਕੇ ਆਣਾ। ਸਾਰਿਆਂ ਨੇ ਰੱਬ ਦਾ ਨਾਂ ਲੈਣਾ। ਸੰਧੂ ਓਏ ਹਾਂ ਉਹ ਯੈਲੋ ਸੂਟ ਵਾਲੀ ਵੇਖ ਘੈਂਟ ਆ ਨਾ ਬਾਲੀ ਸੋਹਣੀ ਆ ਬਾਈ ਯਾਰ ਤੇ ਤੇਰੀ ਇਹਨਾਂ ਗੱਲ ਬਣ ਗਈ। ਓਏ ਨਾ ਤੂੰ ਤਾਂ ਵਿਗੜਿਆ ਹੋਇਆ ਆ ਤੂੰ ਮੇਰੇ ਵਾਲੇ ਨੂੰ ਵਿਗਾੜ ਜਾਂਦਾ। ਨਾਲੇ ਤੈਨੂੰ ਪਤਾ ਨਹੀਂ ਕੰਗਣ ਤੇਰੇ ਤੇ ਕਿੰਨਾ ਮਰਦੀ ਹੈ। ਹੈ ਉਹ ਮੇਰੇ ਤੇ ਮਰਦੀ ਹੈ ਨਾ ਤੂੰ ਦੱਸਿਆ ਨਹੀਂ। ਓਏ ਉਹ ਤਾਂ ਟੀਰ ਮਾਰਦੀ ਹੈ ਗੱਲਾਂ ਇਹਦੇ ਨਾਲ ਕਰਦੀ ਹੈ ਦੇਖਦੀ ਮੈਨੂੰ ਰਹਿੰਦੀ ਹੈ। ਤੂੰ ਚੰਗੇ ਹੋ ਯਾਰ ਦੋਵੇਂ ਜਾਣੇ ਹੋਈ ਇਹਨੇ ਮੇਰੀ ਗਰਦਨ ਤੋੜਤੀ ਤੂੰ ਜੁੱਤੀ ਮਾਰੀ ਜਾਂਦੀ ਹੈ ਹੋਈ। ਯਾਰ ਕਮਾਲ ਹੋ ਗਈ ਹੈ ਹਾਂ ਆ ਮੈਨੂੰ ਕਚਹਿਰੀ ਘੱਟ ਲੱਗਦੀ ਆ ਸਬਜ਼ੀ ਮੰਡੀ ਜ਼ਿਆਦਾ ਲੱਗਣ ਡਈ ਹੈ। ਉਹ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲੇ ਉਹ ਤਜਰਬੇ ਕਾਲ ਵਕੀਲ ਨੂੰ ਉਹ ਅੱਡਾ ਲਾਉਣ ਲਈ ਜਗ੍ਹਾ ਨਾ ਮਿਲੇ। ਲੱਖ ਲਾਣਤਾਂ ਬਈ ਇਸ ਕੰਟਰੀ ਦਾ ਤਾਂ ਰੱਬ ਹੀ ਰੱਖਾ ਹੈ। ਓ ਮਾਈ ਗੋਡ ਉਹ ਬੂਟਿਆ ਉਹ ਜਗ੍ਹਾ ਹੈਗੀ ਇਸ ਤੋਂ ਪਹਿਲਾਂ ਕੋਈ ਜਗ੍ਹਾ ਮਿਲਕੇ ਉਹ ਤੇਰਾ ਇੱਦਾਂ ਨਾ ਜਾ ਤੂੰ ਕਿ ਤੇਰੀ ਕਿਸਮਤ ਢੱਡੀ ਆ। ਲਾ ਬੂਟਿਆ ਸਕੂਟਰ ਦਾ ਸਟੈਂਡ ਫਿਰ ਆਪ ਹੋ ਸਟੈਂਡ ਆ ਲੈ ਪਹਿਲਾਂ ਤਾਂ ਆਪਣੀ ਦੁਕਾਨ ਸਜਾਈਏ ਫਿਰ ਆਪਾਂ ਬਾਅਦ ਚ ਆਪਾਂ ਨੂੰ ਸਜਾਵਾਂਗੇ ਆਪਣੇ ਆਪ ਨੂੰ। ਇਹ ਹੱਲ ਹੈ ਇਹ ਵਾਹ ਮਿੱਤਰਾਂ ਦੀ ਜੱਤਰੀ ਤੋਂ ਉੱਡ ਗਈ ਅੰਬਰਦ ਉਹ ਆਪਣੇ ਛੱਡੂ ਮਰ ਜਾ ਆਈ ਇੱਧਰ। ਉਹ ਬਾਈ ਲੈ ਆ ਤਾਂ ਮੈਂ ਪੂਰਾ ਹੀ ਗਿਆ ਹੁਣ ਤੂੰ ਮੈਨੂੰ ਇਹ ਦੱਸ ਤੈਨੂੰ ਮੇਰਾ ਨਾਂ ਕਿਹਨੇ ਦੱਸਿਆ? ਉਹ ਪਤੰਦਰਾ ਉਹ ਤੂੰ ਤਾਂ ਕਚਹਿਰੀ ਚ ਪੂਰਾ ਵਰਲਡ ਫੇਮਸ ਆ। ਉਹ ਘੰਟੀਆਂ ਵੱਜੀਆਂ ਤੇ ਅੰਦਰ ਨੂੰ ਭੱਜਦੇ ਆ ਕੇ ਸਾਰੇ ਛਤਰੀ ਥੱਲੇ ਸੌਣ ਹੋਣਗੇ। ਵਾਓ ਮਰਸੀਸ ਉਹ ਬੂਟਿਆ ਸਹੀ ਫੈਸਲਾ ਲਿਆ ਓਏ 150 ਕੇਸਾਂ ਮਾਰੋ ਹੈ ਬੜਾ ਤਕੜਾ ਬੰਦਾ ਲੱਗ ਰਿਹਾ। ਓ ਵਾਹ ਬੰਦਾ ਨਾ ਰੱਖਿਆ ਓਏ ਹੈ कमाल ही हो गया ओए बंदा भी घंटा ओ जिनू ससरीकाल बुला के इना सा चढ़ गया ओए। देखिया छोटू अपने क्लाइंट किन्ने सियाने ने ससरीकाल बुलाउंदे बुलाउंदे योगा कर लैंदे ने। देख के मैं तुर अंदरों बुलाई सी ससरीकाल चाह पानी पुछया उहनू। वैसे मैनू पार्टी ठीक लगदी है अद्धा केस दा समान तां नाल ही लई फिरदा। केस दी केड़ी गल करदे हो सर ओह तां आपदे उठन बैठन दा समान भी नाल ही लई फिरदा। चल बुला फिर उहनू। ठीक है सर।
ਉਹ ਬਾਈ ਜੀ ਆ ਜਾਓ ਖੰਗੂੜਾ ਸਾਹਿਬ ਬੁਲਾ ਰਹੇ ਨੇ ਤੂੰ ਚੱਲ ਆ ਤਾਂ ਹਿਸਾਬ ਚ ਆ ਗਿਆ ਬੂਟਾ ਤੇਰੇ ਹੋਏ ਹੁਣ ਇਹ ਮੈਨੂੰ ਕਹੂਗਾ ਆ ਕੇਸ ਬਾਹਲਾ ਉਲਝ ਗਿਆ ਇਹ ਬੂਟਾ ਜੀ ਤੁਸੀਂ ਹੱਲ ਕਰੋ ਖਿੱਚੋ ਤੇ ਆ ਜਾਓ ਬੂਟਿਆ ਆ ਜਾਓ ਭਾਜੀ ਬੈਠੋ ਛੋਟੂ ਕੱਢੋ ਇਹਨੂੰ ਬਾਹਰ ਇੱਥੋਂ ਚਕਾਏ ਦੀ ਟਿੱਡ ਫੋੜੀ ਪਤੰਦਰ ਆਪਣੇ ਸ਼ਰੀਕ ਜੰਮਣ ਨੂੰ ਫਿਰਦਾ ਨਾਲੇ ਚਾਹ ਕੈਂਸਲ ਕਰ ਦੇ ਸੱਪਾਂ ਨੂੰ ਥੋੜਾ ਦੁੱਧ ਪਿਆਉਣਾ ਸੀ ਚੱਲ ਬਈ ਬਾਹਰ ਚੱਲ ਨਿਕਲ ਇੱਥੋਂ ਆ ਗੱਲ ਸਣੇ 150 ਵਿੱਚੋਂ 140 ਕੇਸ ਹੱਲ ਕੀਤੇ ਗੱਲਾਂ ਮਾਰਦਾ ਬਾਕੀ 200 ਕੇਸਾਂ ਦਾ ਮੈਂ ਮੋਢੇ ਦਾ ਭਾਰ ਚੱਕੀ ਫਿਰਦਾ ਓਏ ਤੇਰੇ ਮੋਢੇ ਤੇ ਤੇਰੇ ਆਪਣੇ ਕੋਟ ਦਾ ਭਾਰ ਨਹੀਂ ਚੱਕ ਸਕਦੇ 200 ਕੇਸਾਂ ਦਾ ਕਿਵੇਂ ਚੱਕ ਲੈਣਗੇ ਨਿਕਲ ਬਾਹਰ ਇੱਥੋਂ ਤੈਨੂੰ ਚੱਕ ਲੈ ਜਿਵੇਂ ਗੱਲਾਂ ਮਾਰਦਾ ਇਹ ਦੇਖਿਆ ਤੇਰੇ ਅੱਗੇ ਤੂੰ ਨਿਕਲ ਬਾਹਰ ਓ ਮੈਂ ਕਹਿੰਦਾ ਚੱਲ ਬਕਵਾਸ ਕਰਦਾ ਚੱਲ ਚੱਕ ਆਪਣੀ ਟਿੱਡ ਫੋੜੀ ਤੇ ਲੈ ਜਾ ਇਹਨੂੰ ਪਰੇ ਓ ਮੇਰਿਆ ਨਿੱਕਿਆ ਵੀਰਿਆ ਓਏ ਛੋਟੂ ਓਏ ਪੁੱਤਰ ਓਏ ਹੈਲੋ ਉਹ ਕਚਹਿਰੀਆਂ ਤੇਰੀ ਐਡੀ ਚੜਾਈ ਆ ਉਹ ਵੱਡਾ ਹੋ ਕੇ ਤੂੰ ਵਕੀਲ ਹੀ ਬਣਨਾ ਤੇ ਸਟਾਫ ਮੈਂਬਰ ਨਾਲ ਕਦੇ ਵੀ ਵਿਗਾੜੀ ਦੀ ਨਹੀਂ ਹੁੰਦੀ ਸਮਝੀ ਗੱਲ ਤੇ ਗੱਲ ਸੁਣ ਜੇ ਤੇਰੇ ਸਾਹਿਬ ਕੋਲ ਕੋਈ ਕੇਸ ਲੋਡ ਨਹੀਂ ਆਉਂਦਾ ਨਾ ਤੂੰ ਕੇਸ ਇੱਧਰ ਲੈ ਛਤਰੀ ਦੇ ਥੱਲੇ ਬੈਠ ਕੇ ਕਰਿਆ ਕਰਾਂਗੇ ਸੋਲਵ ਗੱਲ ਸੁਣ ਨਾਲੇ ਜਿੰਨੇ ਕੇਸ ਆਉਂਦੇ ਆ ਤੇਰੇ ਕਰਕੇ ਆਉਂਦੇ ਆ ਉਹਦੇ ਪੱਲੇ ਤਾਂ ਟੱਟੂ ਨਹੀਂ ਦੱਸ ਹੁਣ ਸਮਝਿਆ ਕਿ ਨਹੀਂ ਦਾਣੇ ਵੀ ਅੱਧੋ ਅੱਧੀ ਬਾਕੀ ਤੂੰ ਸਮਝਦਾਰ ਬਹੁਤ ਆ ਆ ਲੈ ਸ਼ਗਨ ਉਹ ਕਮਾਈਆਂ ਤਾਂ ਪੁੱਤ ਹੁੰਦੀਆਂ ਰਹਿਣੀਆਂ ਪੂਰਾ ਹਰਾਮੀ ਆ ਗਿਆ ਬੁੱਢਾ ਤੇਰੇ ਹਿਸਾਬ ਚੋਂ ਲੋਟ ਆ ਗਿਆ ਵੇ ਦੇਖੋ ਵੀ ਇਸ ਵਾਰ ਕੀ ਬਣਦਾ ਜ਼ੋਰ ਦੂਜੀ ਪਾਰਟੀ ਦਾ ਹੀ ਬਹੁਤ ਲੱਗਿਆ ਹੋਇਆ ਬਸ ਜਰਨੈਲ ਸਿਆਂ ਇਸ ਵਾਰ ਤਾਂ ਤੇਰੀ ਸਰਪੰਚੀ ਫਿਰ ਪੱਕੀ ਆ ਉਹ ਸੁਰਿੰਦਰ ਸਿਆਂ ਇਹ ਵੀ ਤੁਹਾਡੇ ਵਰਗੇ ਦੋਸਤ ਮਿੱਤਰਾਂ ਦੇ ਸਿਰ ਤੇ ਹੀ ਹੈ ਉਹ ਰਾਮੂ ਏ ਆ ਗੇਟ ਖੋਲ ਭੱਜ ਕੇ ਆ ਮੇਰਾ ਮਾਹੀ ਪੁੱਤ ਆ ਗਿਆ ਹਾਂਜੀ ਹਾਂਜੀ ਨਮਸਤੇ ਜੀ ਬੱਲੇ ਬੱਲੇ ਜਨੈਲ ਸਿਆਂ ਤੇਰੀ ਕੁੜੀ ਮਾਹੀ ਤਾਂ ਜੀਪ ਵੀ ਆਪ ਹੀ ਚਲਾ ਲੈਂਦੀ ਹੈ ਓਏ ਜੀਪ ਨੂੰ ਛੱਡ ਮੇਰਾ ਪੁੱਤ ਆ ਖੇਤਾਂ ਟਰੈਕਟਰਾਂ ਵਾਹੀ ਵੀ ਆਪ ਕਰਦਾ ਹੈ ਓਏ ਆ ਜਾ ਪੁੱਤ ਆ ਜਾ ਸ਼ਾਬਾਸ਼ੇ ਸਤਿ ਸ਼੍ਰੀ ਅਕਾਲ ਪਾਪਾ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਪਾਪਾ ਮੈਂ ਬਿਲਕੁਲ ਠੀਕ ਹਾਂ ਤੂੰ ਅੱਜ ਬਹੁਤ ਟਾਈਮ ਲਾਤਾ ਕੀ ਗੱਲ ਓ ਪਾਪਾ ਕੰਗਨ ਨੂੰ ਘਰ ਛੱਡਣਾ ਸੀ ਨਾ ਤਾਂ ਥੋੜਾ ਲੇਟ ਹੋ ਗਈ ਲੈ ਹੁਣ ਇੱਥੇ ਲਿਆਉਂਦਾ ਮੈਂ ਕਿਹਾ ਸੀ ਬਟ ਉਹਨੂੰ ਥੋੜਾ ਕੰਮ ਸੀ ਚਲੋ ਫੇਰ ਆ ਜਾਊਗੀ ਤੇ ਪਾਪਾ ਮੈਂ ਪੁੱਛਣਾ ਸੀ ਆਪਣੇ ਮੋਟਰ ਨਾਲ ਲੱਗਦੇ ਖੇਤਾਂ 'ਚ ਕੁਝ ਬੀਜਿਆ ਤਾਂ ਨਹੀਂ ਹੋਇਆ ਨਾ ਪੁੱਤ ਵਿਹਲਿਆ ਕੀ ਗੱਲ ਤੇ ਪਾਪਾ ਮੈਂ ਸੋਚ ਰਹੀ ਸੀ ਇਸ ਵਾਰ ਆਪਾਂ ਆਰਗੈਨਿਕ ਸਬਜ਼ੀਆਂ ਤੇ ਥੋੜੀ ਮੱਕੀ ਬੀਜਾਂਗੇ ਸਰਦਾਰ ਜੀ ਨੇ ਸਾਰੇ ਨੌਕਰਾਂ ਨੂੰ ਪਹਿਲਾਂ ਹੀ ਹੁਕਮ ਕਰਤਾ ਸੀ ਕਿ ਜੋ ਮਾਹੀ ਕਹੇ ਉਹੀ ਕਰਨਾ ਵਾ ਜੋ ਮੇਰਾ ਪੁੱਤ ਚਾਹੂ ਉਹੀ ਬੀਜ ਲਾਂਗੇ ਤਾਂ ਕੀ ਹੋਇਆ ਚਲੋ ਠੀਕ ਹੈ ਪਾਪਾ ਮੈਂ ਮਮਾ ਨੂੰ ਮਿਲਾਵਾਂ ਚੰਗਾ ਪੁੱਤ ਪੀ ਲੈ ਜਾ ਪਾਪਾ ਓਕੇ ਪਾਪਾ ਠੀਕ ਹੈ ਓਏ ਜਰਨੈਲ ਸਿਆਂ ਮੈਨੂੰ ਤਾਂ ਮਾਹੀ ਕੁੜੀ ਘੱਟ ਤੇ ਮੁੰਡਾ ਜ਼ਿਆਦਾ ਲੱਗਦੀ ਹੈ ਉਹ ਖੇਤੀ ਦੇ ਕੰਮ ਕਾਰ 'ਚ ਤਾਂ ਰੁਚੀ ਰੱਖਦੀ ਹੈ ਤੇਰੇ ਕੰਮ ਕਾਰ 'ਚ ਵੀ ਹੱਥ ਵਟਾਉਂਦੀ ਹੈ ਸੁਰਿੰਦਰ ਸਿਆਂ ਮੈਂ ਆਪਣੀ ਧੀ ਨੂੰ ਪੁੱਤਾਂ ਵਾਂਗ ਪਾਲਿਆ ਤੇ ਮੁੰਡਿਆਂ ਵਾਂਗੂ ਖੁੱਲ ਦਿੱਤੀ ਹੈ ਮੈਨੂੰ ਮਾਣ ਹੈ ਆਪਣੀ ਧੀ 'ਤੇ ਉਹ ਜੋ ਕੁਝ ਵੀ ਕਰੇ ਮੇਰੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੰਦੀ ਵੈਸੇ ਵੀ ਯਾਰ ਜੇ ਆਪਾਂ ਆਪਣੇ ਬੱਚਿਆਂ 'ਤੇ ਭਰੋਸਾ ਹੀ ਨਹੀਂ ਕਰਾਂਗੇ ਤੇ ਬੱਚੇ ਇਸ ਗੱਲ ਨੂੰ ਕਿਵੇਂ ਸਮਝਣਗੇ ਕਿ ਮਾਂ ਬਾਪ ਦਾ ਭਰੋਸਾ ਨਹੀਂ ਤੋੜੀਦਾ ਹੁਣ ਪੁੱਤ ਤੇਰੀ ਐਡਮਿਸ਼ਨ ਹੋ ਗਈ ਹੈ ਮਨ ਲਗਾ ਕੇ ਪੜ੍ਹਨਾ ਠੀਕ ਹੈ ਠੀਕ ਹੈ ਡੈਡੀ ਜੀ ਉਹ ਯਾਰ ਨਵੀ ਇੱਕ ਗੱਲ ਤਾਂ ਪੱਕੀ ਹੈ ਬਾਈ ਉਹ ਬੱਚੇ ਜ਼ਿੰਦਗੀ 'ਚ ਜ਼ਰੂਰ ਕੁਛ ਬਣਦੇ ਨੇ ਜਿਨ੍ਹਾਂ ਦੇ ਮਾਂ ਪਿਓ ਉਹਨਾਂ 'ਤੇ ਵਿਸ਼ਵਾਸ ਕਰਦੇ ਨੇ ਉਹ ਸਾਡੇ ਵੱਲ ਤਾਂ ਜਮ੍ਹਾਂ ਉਲਟਾ ਕੋਈ ਧੇਲੇ ਦੀ ਨਹੀਂ ਸੁਣਦਾ ਪਤਾ ਨਹੀਂ ਮੇਰਾ ਕੀ ਬਣੂਗਾ ਫਿਰ ਹੈਂਗ ਹੋ ਗਿਆ ਹਾਏ ਕਿਰਾਇਆ ਮਿਲ ਗਿਆ ਨਾ ਤਾਂ ਇਹਨੂੰ ਨੈੱਟ 'ਚ ਸੱਟ ਕੇ ਆਊਂਗੀ ਅਸੀਂ ਕਿਸੇ ਦੀ ਨੋਹ ਤੀ ਨੂੰ ਘੱਟ ਬੂਟਿਆ ਜੇ ਕੰਨ 'ਚ ਬੈਠ ਕੇ ਗੱਲ ਕਰਨੀ ਹੈ ਫਿਰ ਮੈਂ ਹੋਰ ਖੋਲ ਲੈਣਾ ਨਹੀਂ ਤਾਂ ਗੋਲੀ ਕੱਢ ਦੇਣੀ ਹੈ ਤੇਰੇ ਵਿੱਚ ਦੀ ਬਸ ਬੀਬੀ ਗੋਲੀ ਨਾ ਮਾਰੀ
तू तो गोली मार लगी अगा पिछा भी नहीं देख तू मेरे नाल चुस्तियां चलाकियां जिया ना कर हजार रुपया शगन दा दे के बाकी किराए तेरा प्यो दूगा बीबी चिंता ना कर मेरा एक चंगा जा केस नु हाथ पै लें हजार नु गोली मार मैं तेरी चोली च 15,000 रुपया पा दे चल देख दिया मैं तेनू हाँ जे ना किराया है ना क्या तेरी फिटबुड़ी है जी बेच के ना मैं आईफोन 10 ले लेना ओनू बेच के तो बेबे सिर्फ कवर ले सकदी हां चल भौंकदा कुत्ता कवर आने करदा की फिरदा है जिन्ने दिन कोई नवा केस नहीं आंदा क्यों ना 6 बजे तो बाद ही आईए नाले बेबे दे मथे लगन नालो ना ते बूटा सिया भूआ नु लब ओदी गोदी च बैठो हां मार कक मैनू लगदा है ते पैसे लाउण वाले नहीं नहीं पैसे नहीं चाबी लाउण वाली है ओए ओ तेरे आप दे डैडी दा की नाम है पिंदा मैं गुआंडियां नहीं पूछ रहा ओ छोटू आ देखी ता कौन खड़ा गया बाइक सामने इनू के परे कर इथो बाप वाली पार्किंग समझी इथे इन्हां ने ठीक है सर मैं देखदा आ भाई जी मोटरसाइकिल साइड ते करो गाका दे आउंदा टाइम हुंदा ना तुसी इथे पटूरियां दी रेड़ी लाउणी है ओ नहीं जी नहीं थां रुकदी आ ओ यार ए थोड़े पियो दी थां ਉਹ ਨਹੀਂ ਬਾਈ ਜੀ ਖੰਗੂੜਾ ਸਾਹਿਬ ਨੇ ਮਨਾ ਕੀਤਾ ਤੇ ਫਿਰ ਖੰਗੂੜਾ ਸਾਹਿਬ ਦੇ ਪਿਓ ਦੀ ਥਾਂ ਪਿਓ ਤੱਕ ਨਹੀਂ ਜਾਣਾ ਮੌੜ ਸਾਹਿਬ ਪੈਂਦਾ ਉਹ ਕੁੱਤੇ ਵਾਂਗੂ ਅੱਛਾ ਤੂੰ ਮੇਰੀ ਵਿਰੋਧੀ ਧਿਰ ਦਾ ਕੇਸ ਲੈ ਕੇ ਮੇਰੇ ਦਾਦੇ ਤੱਕ ਜਾ ਸਕਦਾ ਤੇ ਮੈਂ ਤੇਰੇ ਪਿਓ ਤੱਕ ਨਹੀਂ ਜਾ ਸਕਦਾ ਮੈਂ ਤਾਂ ਜਾਊਂਗਾ ਹੀ ਮੇਰਾ ਤਾਂ ਕੰਮ ਹੈ ਇਹ ਫਿਰ ਮੇਰਾ ਵੀ ਕੰਮ ਹੀ ਸਮਝ ਆ ਲੋਕਾਂ ਦੇ ਦਫ਼ਤਰਾਂ ਦੇ ਸਾਹਮਣੇ ਬਾਈਕ ਖੜਾਉਣਾ ਮੇਰੀ ਗੱਲ ਧਿਆਨ ਨਾਲ ਸੁਣ ਲੈ ਜ਼ਿਆਦਾ ਬਕ ਬਕ ਨਾ ਕਰ ਇੱਥੋਂ ਆਪਣਾ ਸਪਲੈਂਡਰ ਜਾ ਲੈ ਕੇ ਤਿੱਤਰ ਹੋ ਜਾ ਕਿਤੇ ਇਹ ਨਾ ਹੋਵੇ ਸਪਲੈਂਡਰ ਦਾ ਕੱਲਾ ਸਲੰਸਰ ਹੀ ਰਹਿ ਜੇ ਤੇਰੇ ਹੱਥ 'ਚ ਮਾਰਦਾ ਬਕਵਾਸ ਉਹ ਤੂੰ ਇਹ ਸ਼ਿੰਗਾਰਾ ਸਿੰਘ ਮੋੜ ਦਾ ਮੋਟਰਸਾਈਕਲ ਹੈ ਇਹ ਤਾਂ ਇੱਥੇ ਹੀ ਖੜੂ ਲਾਲਾ ਜੋਰ ਹਾਂ ਕਿੰਨਾ ਚਿਰ ਇੱਕ ਦੂਸਰੇ ਨੂੰ ਹੌਸਲੇ ਦਿੰਦੇ ਰਵਾਂਗੇ ਆਖਿਰਕਾਰ ਗੱਲ ਤਾਂ ਆਪ ਹੀ ਕਰਨੀ ਪੈਣੀ ਆ ਨਾ ਮੈਂ ਤਾਂ ਕਹਿੰਦੀ ਆ ਤੂੰ ਪਿੰਡ ਜਾ ਕੇ ਕਰ ਉਹ ਨਾ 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 ਯਾਰ ਮੈਂ ਨਹੀਂ ਫੋਨ ਕਰਨਾ ਜਿੰਨਾ ਚਿਰ ਆਪ ਫੋਨ ਨਹੀਂ ਆਉਂਦਾ ਇਹਨਾਂ ਦਾ ਅੱਗੇ ਤੈਨੂੰ ਕਿੰਨੇ ਫੋਨ ਆਉਂਦੇ ਆ ਜਿਹੜਾ ਹੁਣ ਆਉ ਵਿਆਹ ਦੀ ਗੱਲ ਤਾਂ ਤੈਨੂੰ ਆਪ ਹੀ ਕਰਨੀ ਪੈਣੀ ਆ ਚਾਹੇ ਫੋਨ ਤੇ ਕਰ ਲਾ ਮੈਂ ਗੱਲ ਕਰਾਂ ਕਿਹਦੇ ਨਾਲ ਮੈਂ ਇੰਨਾ ਵੱਡਾ ਹੋ ਗਿਆ ਮੈਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਘਰੇ ਚੱਲਦੀ ਕਿਹਦੀ ਆ ਬੇਬੇ ਦੀ ਜਾਂ ਮੰਮੀ ਦੀ ਨਾ ਜੀ ਬੇਬੇ ਤੇ ਮੰਮੀ ਤੋਂ ਇੰਨਾ ਹੀ ਡਰ ਲੱਗਦਾ ਫਿਰ ਤੂੰ ਭਾਬੀ ਨਾਲ ਕਿਉਂ ਨਹੀਂ ਗੱਲ ਕਰ ਲੈਂਦਾ ਭਾਬੀ ਦੀ ਕੌਣ ਸੁਣਦਾ ਆ ਉਹਨੂੰ ਤਾਂ ਆਪ ਨਹੀਂ ਕੋਈ ਪੁੱਛਦਾ ਗੱਲ ਤਾਂ ਇਹਨਾਂ ਨਾਲ ਹੀ ਕਰਨੀ ਪਊ ਨਾ ਫਿਰ ਇਹਦਾ ਹੱਲ ਹੁਣ ਕੀ ਆ ਹੱਲ ਤਾਂ ਯਾਰ ਇੱਕੋ ਹੀ ਆ ਹੁਣ ਨਾ ਮੈਂ ਇਹਨਾਂ ਦਾ ਫੋਨ ਚੁੱਕਣਾ ਨਾ ਮੈਂ ਪਿੰਡ ਜਾਣਾ ਆਪ ਹੀ ਪੁੱਛਣਗੇ ਫਿਰ ਕੀ ਗੱਲ ਹੋਈ ਆ ਫਿਰ ਦੱਸੂ ਮੈਂ ਆਪਣੀ ਗੱਲ ਉਹ ਵੀ ਆਪਣੀਆਂ ਸ਼ਰਤਾਂ ਦੇ ਕਿੱਥੋਂ ਧੜਕੋ ਧੜਕੀ ਜਨਾਨੇ ਦੇ ਨਾਲ ਮੱਥਾ ਲੱਗ ਗਿਆ ਅੱਗੋ ਜੱਜ ਨਹੀਂ ਮਿਲਿਆ ਕਹਿੰਦੇ ਜੀ 8 ਦਿਨਾਂ ਦੀ ਛੁੱਟੀ ਤੇ ਗਿਆ ਹਾਂ ਜਾਓ ਕਹਿੰਦੇ ਫੇਰ ਆਇਓ ਸਤਿ ਸ੍ਰੀ ਅਕਾਲ ਸਰਦਾਰ ਜੀ ਸਤਿ ਸ੍ਰੀ ਅਕਾਲ ਜੀ ਕੋਈ 10 ਲੱਖ ਹੋਈ ਸੇਵਾ ਦੱਸਿਓ ਤੁਸੀਂ ਕੌਣ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲਾ ਤੇ ਯਾਰ ਬੇਕਾਰ ਵਕੀਲ ਤੇ ਖੰਗੂੜੇ ਦੀ ਹਿੱਕ ਤੇ ਦੀਵਾ ਬਾਲਣ ਵਾਲਾ ਐਡਵੋਕੇਟ ਬੂਟਾ ਸਿੰਘ ਤੁਹਾਨੂੰ ਪਹਿਲਾਂ ਕਦੇ ਨਹੀਂ ਵੇਖਿਆ ਇੱਥੇ ਐਕਚੁਅਲੀ ਭਾਈ ਸਾਹਿਬ ਪਹਿਲਾਂ ਮੈਂ ਰੋਪੜ ਸੀਗਾ ਨਾ ਉੱਥੇ ਪਹਾੜੀ ਏਰੀਆ ਹੋਣ ਕਰਕੇ ਆ ਗਰਮੀ ਘਟ ਗਈ ਤੇ ਲੋਕਾਂ ਨੇ ਲੜਨਾ ਬੰਦ ਕਰਤਾ ਫਿਰ ਵੀ ਦਾਸ ਨੇ ਬਹੁਤੇ ਕੇਸਾਂ ਦਾ ਮੌਕੇ ਤੇ ਹੱਲ ਕੀਤਾ ਵੈਸੇ ਆ ਤੁਹਾਡੀ ਚਲਦੀ ਫਿਰਦੀ ਦੁਕਾਨ ਮੈਂ ਪਹਿਲੀ ਵਾਰ ਦੇਖੀ ਆ ਵੈਸੇ ਮੀਟਰ ਮੀਟਰ ਲੰਮੀਆਂ ਗੱਲਾਂ ਹੀ ਕਰਦੇ ਹੋ ਕਿ ਕੋਈ ਕੰਮ ਵੀ ਕਰਦੇ ਹੋ ਕੀ ਸਾਹਿਬ ਸਰਦਾਰ ਜੀ ਇੱਧਰ ਨਾ ਦੇਖੋ ਤੁਸੀਂ ਇੱਧਰ ਦੇਖੋ ਸਾਡੇ ਬਿਜ਼ਨਸ ਵਿੱਚ ਬੋਲਣਾ ਹੀ ਕੰਮ ਹੈ ਤੇ ਤੁਸੀਂ ਇੱਦਾਂ ਕਰੋ ਆ ਲਓ ਦਾਸ ਦਾ ਕਾਰਡ ਹੰਬੜਾ ਰੋਡ ਨਿਊ ਇਨਕਲੇਵ ਬੱਠਲ ਹੁਣਾਂ ਦੇ ਘਰ ਦਾਸ ਰਹਿੰਦਾ ਬੱਠਲ ਉਹ ਸਰਦਾਰਨੀ ਤੇਜ ਕੌਰ ਜੀ ਨੇ ਉਹਨਾਂ ਨਾਲ ਤਾਂ ਆਪਣੀ ਗੂੜੀ ਲਿਹਾਜ਼ ਹੈ ਬਹੁਤ ਆਉਣਾ ਜਾਣਾ ਉਹਨਾਂ ਦੇ ਆਪਣਾ ਕਿਹੜੇ ਬੱਠਲ ਦੀ ਨਾਲੇ ਗੱਲ ਕਰਦੇ ਹੋ ਓਏ ਉੱਥੇ ਤਾਂ ਪਤਾ ਨਹੀਂ ਕਿੰਨੇ ਬਾਲਟੀਆਂ ਚਮਚੇ ਟੋਕਰੇ ਵਰਗੇ ਨੌਕਰ ਆ ਉਹਨਾਂ ਦੇ ਓ ਮਾਈ ਗੋਡ ਆਪਣੀ ਮੌੜ ਕਲੋਨੀ ਦੇ ਨਾਲ ਉਹਨਾਂ ਦੀ ਜ਼ਮੀਨ ਲੱਗਦੀ ਹੈ ਓ ਵਾਓ ਫਿਰ ਤਾਂ ਦਾਸ ਨੂੰ ਇੱਕ ਕੇਸ ਦਾ ਮੌਕਾ ਦਿਓ ਫੱਟੇ ਚੱਕ ਦਿਆਂਗੇ ਸਾਲ ਕ ਠਹਿਰ ਜੋ ਟੈਚੀ ਕੇਸ ਭਰ ਕੇ ਦੇਉਂਗਾ ਕੇਸਾਂ ਦਾ ਚੰਗਾ ਉਹ ਬੱਲੋ ਤੇਰੇ ਸਰਦਾਰਾ ਸਰਦਾਰ ਗੇਅਰ ਜੇ ਬੜੇ ਪਾਉਂਦਾ ਬੋਟਿਆ ਤੂੰ ਵੀ ਆਪਣੇ ਸਕੂਟਰ ਦਾ ਗੇਅਰ ਪਾ ਹੋਇਆ ਕੀ ਸੋਚ ਰਹੇ ਹੋ ਬੇਬੇ ਮੇਰੇ ਪੁੱਤ ਨੇ ਮੇਰੀ ਮਰਜ਼ੀ ਤੋਂ ਬਿਨਾ ਆ ਕਸ਼ਮੀਰਨ ਜੀ ਨਾਲ ਵਿਆਹ ਕਰਾ ਲਿਆ ਜਿਹਨੂੰ ਚੱਜ ਨਾਲ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ
हुण मैं नवी दा व्याह आपदी मर्जी दी कुड़ी नाल करूंगी। जिहड़े मेरे चा अधूरे रह गए ने सारे पूरे करूंगी। वैसे ते इस घर विच मैनू कोई तकलीफ नहीं, पर भी जी अज भी उना दी मर्जी दे खिलाफ होए साढ़े व्याह नू लैके अज भी गुनहगारा दे कटेरे च खड़ा कर दिंदे है। छे बजे तो पहला तो कहदा घर बन, मैनू लगता है अठ बजे तक नहीं घर बन दी। भैया कुड़ी तो लगता पूरा शहर कमाऊगी। लै भैया तो मुड़ गई हो, कर लो क्यों भांडा। इनू कहते हैं मुला की दौड़ मसीह तक। बूटिया तो अपने घर बढ़ गई, हूं तो तेन मुड़न जी भलाई आ। मैनू लगदा अज दा तेरे स्कूटर दा तेल मुका के छड्डू। ओ छेती चल, बहुत लेट हो गया। अज नहीं तेनू बेबे घर बन दें लगदा। तेनू क्या सी 6 बजे तो पिछो घरे नहीं वड़ना। तू साढ़े 7 दी खबर मिट पा दी। बेबे मैं 5 बजे वेला हो गया सी, मुड़के मेनू किराया चेते आ गया। हाँ। मैं एक गाहक तो पैसे लेने सी, ओनू लभदा लभदा 2.5 घंटे लेट हो गया। या फिर पैसे नहीं, पैसे तो नहीं दिते। हौसला जिहा दे के तोरता, कहिंदा पैसे 2-4 दिन तक फल। ओए तेनू हौसला दिता ना। हाँ। मैं तोड़िया तेरा हौसला, कन्न खोल के सुन लै। जे किराया ना दिता ता सवेरे ड्यूटी दे जान तो पहला ते ड्यूटी तो आके पिछो सारा घर दा काम करना। बे उठला, फटावे मैंने मेरी डांग। डांग दी लोड़ नहीं, फिर हां काम कर लो। जा ਲੱਗਦਾ ਕੀ ਹੈ ਪੈਂਦੀ ਆ ਬੁੜੀ ਓਏ। आटा नहीं गुनिया गया, जा छेती चूल्हे ते रोटी ला। ओए मुंडिया, मेरा किराया कित्थे है? ਮੈਨੂੰ ਨਹੀਂ ਲੱਗਦਾ ਬੀਬੀ ਜੀ ਮੈਂ ਇੱਥੇ ਬਹੁਤੇ ਦਿਨ ਕੱਟੂੰਗਾ, ਪਰ ਜਿੰਨੇ ਦਿਨ ਵੀ ਕੱਟੂੰਗਾ ਮੈਂ ਤੁਹਾਡਾ ਕਿਰਾਇਆ ਦੇ ਕੇ ਜਾਊਂਗਾ। ਪਰ ਤੁਹਾਨੂੰ ਵਾਸਤਾ ਹੀ ਬਾਬੇ ਕੁੱਪੀਆਂ ਵਾਲੇ ਦਾ, ਮੈਨੂੰ ਉਸ ਬੇਬੇ ਤੋਂ ਬਚਾ ਲਓ। ਉਹ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲੇ ਵਕੀਲ ਤੋਂ ਤੁਸੀਂ ਭਾਂਡੇ ਮਜਾਓਗੇ, ਚੰਗੇ ਲੱਗਦੇ। ਵੇ ਤੂੰ ਵਕੀਲ ਹੈ? ਤੁਹਾਨੂੰ ਬਾਹਰ ਖੜੇ ਸਕੂਟਰ ਤੇ ਲੱਦੇ ਸਮਾਨ ਤੋਂ नहीं तो मैं अपनी भूआ दे घर रहना सी, ओ भी फ्री च। तेरी भूआ इस शहर च रहंदी है? केड़ी जगह? व्याही तां फुफड़ नाल सी जी, पर हुण पता नहीं किहदे नाल रहिंदी है। एक मिनट, मेरे को तां बस मेरे को
ਕਿਹਨਾਂ ਦਾ ਮੁੰਡਾ ਹੈ ਜੀ ਮੈਂ ਪ੍ਰੀਤਮ ਸਿੰਘ ਪਟਵਾਰੀ ਦਾ ਮੁੰਡਾ ਹੈ ਓਹੋ ਪਹਿਲਾਂ ਕਿਉਂ ਨਹੀਂ ਬੋਲਿਆ ਇਸ ਘਰ ਵਿੱਚ ਬੰਦਿਆਂ ਨੂੰ ਬੋਲਣ ਦਾ ਮੌਕਾ ਕਿੱਥੇ ਮਿਲਦਾ ਨਾਲੇ ਫੇਸਬੁੱਕ ਰਾਹੀਂ ਤਾਂ ਗੱਲਾਂ ਹੁੰਦੀਆਂ ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਤੂੰ ਇੱਥੇ ਹੀ ਰਹੇਗਾ ਉਹ ਵੀ ਫ੍ਰੀ ਜੇ ਕੋਈ ਕੁਝ ਕਹੇ ਤੇ ਕਹਿ ਦੇਈਂ ਕਿ ਮੈਂ ਆ ਤੇਰੀ ਭੂਆ ਯੈਸ ਭੂਆ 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 ਮਿਲ ਗਈ ਉਹ ਭੂਆ ਲਵ ਯੂ ਬੇਬੇ ਗੱਲ ਦਿਲ ਤੇ ਨਾ ਲਾਵੀ ਇਹ ਸਾਰਾ ਖਾਣ ਪੀਣ ਤਾਂ ਭੂਆ ਵੱਲੋਂ ਆ ਭੂਆ ਦਾ ਮੈਂ ਭਤੀਜਾ ਜੋ ਹੋਇਆ ਪਰ ਤੇਰਾ ਕਿਰਾਏਦਾਰ ਹੀ ਆ ਨਾ ਜਾ ਕੇ ਬੇਬੇ ਅੱਜ ਉਹ ਖਬਰ ਨੀ ਛਪੀ ਜਿੱਥੇ ਲਿਖਿਆ ਸੀ ਵਾਲੀ ਧੁੱਪ ਸੇਕਦੀ ਸੇਕਦੀ ਬੁੱਢੀ ਪੂਰੀ ਹੋ ਗਈ ਮੈਂ ਤਾਂ ਕਹਿੰਦਾ ਬੇਬੇ ਤੁਸੀਂ ਵੀ ਦਰਮਿਆਨੀ ਥਾਂ ਤੇ ਮੰਜਾ ਡਾਇਆ ਕਰੋ ਐਸ ਉਮਰ ਚ ਬਾਲੇ ਵਿਟਾਮਿਨ ਲੈਣੇ ਠੀਕ ਨਹੀਂ ਨਹੀਂ ਤਾਂ ਬੰਦਾ ਉੱਥੇ ਹੀ ਤੇਜ ਕੌਰ ਨਾਲ ਰਿਸ਼ਤੇਦਾਰੀ ਕੱਢ ਕੇ ਨਾ ਬੜਾ ਚੌੜਾ ਨਾ ਹੋ ਸਾਰੀ ਜ਼ਮੀਨ ਜਦਾਦ ਮੇਰੇ ਨਾਂ ਹੈ ਜੇ ਦੋ ਦਿਨਾਂ ਚ ਕਿਰਾਇਆ ਰਹਿਣਾ ਦਿੱਤਾ ਫਿਰ ਸੋਚ ਲਈ ਮੁੰਡਿਆ ਆ ਬੱਠਲ ਨੂੰ ਦੋ ਮਹੀਨੇ ਹੋ ਗਏ ਛੁੱਟੀ ਮੰਗਦੇ ਨੂੰ ਬਾਰੇ ਚ ਗੁਆ ਕੁੜਾ ਤੇਥੋਂ ਕਿਰਾਇਆ ਕਰੂੰਗੀ ਬੇਬੇ ਮੈਨੂੰ ਕੰਮ ਚੇਤੇ ਆ ਗਿਆ ਚੰਗਾ ਕੰਮ ਚੇਤੇ ਆ ਗਿਆ ਨੂੰ ਬਿੰਗਤਣਗੇ ਜਿਹਨੂੰ ਲਵਲੀਨ ਨੀ ਕੁੜੇ ਹਾਂਜੀ ਬੇਬੇ ਦੇਖ ਇਹਨੂੰ ਕੀ ਹੋ ਗਿਆ ਐਵੇਂ ਹੌਂਕੇ ਜੇ ਭਰੀ ਜਾਂਦਾ ਬੇਬੇ ਇਹਨੂੰ ਤਾਂ ਦੌਰਾ ਪੈ ਗਿਆ ਹੈਂਗ ਹੋ ਗਿਆ ਤੁਹਾਡਾ ਫੋਨ ਫਿਰ ਤੋਂ ਸ਼ੱਪਾ ਉਹ ਬੇਬੇ ਨਵਾਂ ਲੈ ਲੋ ਹੁਣ ਤਾਂ ਮੁਰਗੀਆਂ ਵੀ ਆਂਡੇ ਬਿਨਾ ਗਿਣੇ ਦੇਣ ਲੱਗੀਆਂ ਤੁਰ ਜਾ ਇੱਥੋਂ ਇਹ ਸਾਰੇ ਪੁਆੜੇ ਤੇਰੇ ਪਾਏ ਹੋਏ ਨੇ ਕਿਹਾ ਸੀ ਚੱਜ ਦਾ ਕਿਰਾਏਦਾਰ ਲੱਭ ਲੋ ਆ ਚੱਕ ਲਿਆ ਭੂਆ ਦਾ ਭਤੀਜਾ ਸ਼ੱਪਾ ਨਾਲੇ ਆਪਣਾ ਕੰਮ ਕਰ ਸਲਾਹਾਂ ਨਾ ਦੇ ਮੇਰਾ ਨਹੀਂ ਚੱਲਦਾ ਤੇ ਇਹਦਾ ਵੀ ਨਹੀਂ ਚੱਲਣ ਦੇਣਾ ਕਿੰਨਾ ਟਾਈਮ ਹੋ ਗਿਆ ਤੇਰੇ ਕੋਲ ਇੱਕ ਫੋਨ ਨਹੀਂ ਆਇਆ ਮੈਨੂੰ ਲੱਗਦਾ ਆਪ ਹੀ ਕਰਨਾ ਪਊ ਉਹ ਛੱਡ ਯਾਰ ਕੀ ਐਵੇਂ ਸਵੇਰੇ ਸਵੇਰੇ ਮੂਡ ਖਰਾਬ ਕਰਨਾ ਹੈ ਤੂੰ ਮੈਨੂੰ ਨੰਬਰ ਦੇ ਮੈਂ ਕਰਦੀ ਤੇਰੀ ਭਾਬੀ ਨਾਲ ਗੱਲ ਉਹ ਆ ਬਈ ਤੂੰ ਠੰਡੀ ਹੋ ਇੰਨੀ ਕਾਹਦੀ ਗਾਲੀ ਆ ਸਾਲ ਹੋ ਗਏ ਤੇਰੀ ਮਿੰਨਤਾਂ ਕਰਦੀ ਨੂੰ ਹਜੇ ਵੀ ਕਾਲੀ ਲੱਗਦੀ ਆ ਚੰਗਾ ਯਾਰ ਕਰਦਾ ਮੰਮੀ ਨੂੰ ਫੋਨ ਲੈ ਮਸਾ ਮਸਾ ਹਿੰਮਤ ਪਈ ਸੀ ਮੰਮੀ ਨੂੰ ਫੋਨ ਕਰਨ ਦੀ ਉਹਨਾਂ ਦਾ ਫੋਨ ਹੀ ਬੰਦ ਆ ਸਿੱਧਾ ਬੇਬੇ ਨੂੰ ਕਰ ਲੈ ਬੇਬੇ ਦਾ ਵੀ ਫੋਨ ਬੰਦ ਆ ਮੈਨੂੰ ਲੱਗਦਾ ਚਾਰਜ ਹੀ ਨਹੀਂ ਕੀਤਾ ਹੋਣਾ ਚੱਲ ਤੂੰ ਐਂ ਕਰ ਤੂੰ ਭਾਬੀ ਨੂੰ ਕਰ ਉਹ ਗੱਲ ਕਰਾ ਦੇਣਗੇ ਗਈ ਰਹੀ ਅੱਛਾ ਸਤਿ ਸ਼੍ਰੀ ਅਕਾਲ ਭਾਬੀ ਸਤਿ ਸ਼੍ਰੀ ਅਕਾਲ ਆ ਗਈ ਕਰਦੀ ਯਾਦ ਜਦੋਂ ਦਾ ਗਿਆ ਇੱਕ ਫੋਨ ਤੱਕ ਨਹੀਂ ਕੀਤਾ ਆਪਣੀ ਭਾਬੀ ਨੂੰ ਭਾਬੀ ਪੇਪਰ ਚੱਲੇ ਜਾਂਦੇ ਬਸ ਤਾਂ ਕਰਕੇ ਨਹੀਂ ਆਇਆ ਗਿਆ ਭਾਬੀ ਮੰਮੀ ਤੇ ਬੇਬੇ ਦਾ ਫੋਨ ਕਿਉਂ ਬੰਦ ਆ ਉਹ ਬੇਬੇ ਦਾ ਤਾਂ ਫੋਨ ਖਰਾਬ ਹੋ ਗਿਆ ਤੂੰ ਮੈਨੂੰ ਦੱਸ ਦੇ ਜੋ ਕੁਝ ਦੱਸਣਾ ਹੈ ਮੈਂ ਬੇਬੇ ਨੂੰ ਆਪ ਹੀ ਦੱਸ ਦੂੰ ਨਹੀਂ ਨਹੀਂ ਭਾਬੀ ਜ਼ਰੂਰੀ ਗੱਲ ਤਾਂ ਕੋਈ ਨਹੀਂ ਬਸ ਹਾਲ ਚਾਲ ਹੀ ਪੁੱਛਣਾ ਸੀਗਾ ਅੱਛਾ ਘਰੇ ਕਦੋਂ ਆਉਣਾ ਤੂੰ ਭਾਬੀ ਮੈਂ ਬਸ ਨੋਟਸ ਬਣਾ ਕੇ ਤੇ ਫਿਰ ਉਦੋਂ ਬਾਅਦ ਆਊਂਗਾ ਓਕੇ ਭਾਬੀ ਠੀਕ ਹੈ ਬਾਏ ਜੇ ਤਾਂ ਇਹੀ ਹਾਲ ਰਹਿਣਾ ਮੈਂ ਤੈਨੂੰ ਦੱਸਦਾ ਆਪਣੇ ਦੋਨਾਂ ਘਰੋਂ ਵਿਆਹ ਦੇ ਨੋਟਿਸ ਨਿਕਲ ਜਾਣੇ ਆ ਫੇਰ ਸੁਣੀ ਜਾਈ ਸੈਡ ਸੌਂਗ ਓ ਯਾਰ ਗੱਲ ਤਾਂ ਸੁਣ ਮਾਹੀ ਬੇਬੇ ਆਪੇ ਦਾਉਂਗਾ ਇਹਨਾਂ ਨਾਲ ਐਸ ਉਮਰੇ ਜ਼ਿਆਦਾ ਤੇਜ਼ ਹੁੰਦੀ ਆ ਨਾਲੇ ਸਿਹਤ ਵੀ ਕਾਇਮ ਰਹਿੰਦੀ ਆ ਤੂੰ ਹੀ ਖਾ ਲੈ ਯਾਰ ਇਹ ਬੁੜੀ ਤਾਂ ਨਾ ਸੁਪਨੇ ਵਿੱਚ ਵੀ ਨਹੀਂ ਜਾਣ ਦਿੰਦੀ ਯਾਰ ਕਮਾਲ ਦੀ ਗੱਲ ਆ ਓਏ ਮੈਂ ਤਾਂ ਕਹਿੰਦਾ ਬੁੜੇ ਦੇ ਮਰਨ ਤੋਂ ਪਹਿਲਾਂ ਮਿੱਠੇ ਪਿਆਰੇ ਹੋ ਕੇ ਵਸੀਅਤ ਆਪਣੇ ਨਾਲ ਕਰਾ ਲਓ ਬਸ ਫੇਰ ਨਹੀਂ ਕੁਝ ਲਾ ਸਕਦਾ ਬਾਕੀ ਮੇਰੀ ਫੀਸ ਦਫ਼ਤਰ ਹੀ ਬਣਾ ਜਾਓ ਆ ਕੇ ਭੂਆ ਐਸ ਉਮਰੇ ਬੰਦੇ ਦਾ ਕੀ ਪਤਾ ਬੰਦੇ ਨੇ ਕਦੋਂ ਘੜੇ ਚੋ ਜਾਣਾ ਵਕੀਲ ਪੁਣਾ ਤਾਂ ਮੈਂ ਵੀ ਕਰਦੀ ਰਹੀ ਹਾਂ ਪਰ ਰਿਸ਼ਤਿਆਂ ਤੇ ਕਦੇ ਮੈਂ ਆਪਣਾ ਦਿਮਾਗ ਨਹੀਂ ਲਾਇਆ ਵੈਸੇ ਭੂਆ ਗੱਲ ਕਹਿਣ ਵਾਲੀ ਤਾਂ ਹੈ ਨਹੀਂ ਪਰ ਲਵਲੀਨ ਬੀਬੀ ਵੀ ਬੇਬੇ ਦੇ ਬਾਹਲੀ ਕਲੋਜ਼ ਆ ਕਿਤੇ ਐ ਨਾ ਹੋਵੇ ਲੰਬੀ ਛਾਲ ਦੀ ਜੰਪ ਵਾਂਗੂ ਤੁਹਾਡੇ ਉੱਪਰ ਦੀ ਲੰਘ ਜਾਏ ਤੇ ਆਪਾਂ ਨੂੰ ਪਤਾ ਹੀ ਨਾ ਲੱਗੇ ਇਹ ਤੇ ਮੈਂ ਕਦੇ ਸੋਚਿਆ ਹੀ ਨਹੀਂ ਉਹ ਮੈਂ ਤਾਂ ਕਿਹਾ ਸੀ ਐ ਕਿਹੜਾ ਜੰਪ ਮਾਰ ਕੇ ਉੱਤੋਂ ਦੀ ਲੰਘ ਜੂ ਉਹ ਬੇਬੇ ਨੇ ਤਾਂ ਕਦੇ ਗਲੀ ਚੋਂ ਬਰਸਾਤੀ ਪਾਣੀ ਨਹੀਂ ਲੰਘਣ ਦਿੱਤਾ ਵੈਸੇ ਬੇਬੇ ਗੱਲ ਕਹਿਣ ਵਾਲੀ ਤਾਂ ਹੈ ਨਹੀਂ ਲੱਗਦੀ ਤੋਂ ਮੇਰੀ ਉਹ ਭੂਆ ਆ ਪਰ ਤੂੰ ਧਿਆਨ ਨਾਲ ਗੱਲ ਸੁਣ ਤੂੰ ਜ਼ਮੀਨ ਪੋਤਿਆਂ ਦੇ ਨਾਂ ਕਰਾਈ ਜੇ ਉਹਦੇ ਨਾਂ ਕਰਾਤੀ ਤੇ ਤੇਰਾ ਜੁੱਲੀ ਬੈਤਰਾ ਸਾਰਾ ਚੱਕ ਕੇ ਬਾਹਰ ਮਾਰਨਗੇ ਤੇ ਕਿਤੇ ਐ ਨਾ ਹੋਵੇ
ते जेड़ी रहिंदी उमर बिरद आश्रमां विच धक्के खांदी बने। वाहेगुरु की कृपा नाल 40 प्लाट कटे सी 30-35 तां हथों हाथी विक गए। आ 2-4 महीनों नूं वेले हो जाना। बहुत बहुत वधाई होवे। ते थोड़े वास्ते तां मैं नुक्कर ते वड्डा प्लाट रख्या होया इक। मैं क्या जी तेजो मासी कि ठगा नाल रली फिरदी है। एक मिनट हुणे पता करदा। हैलो हैलो लवलीन। हां जी वीर जी। बेबे नाल गल करा। जी बेबे वीर जी दा फोन है। हैलो बेबे तेजो मासी कि कचहरियां चलम ढींग जे नाल रली फिरदी है। किते थोड़ा कलोनी कोल जमीन है जिहड़ी ओहदा चक्कर तां नहीं। ओ जमीन दा की कर लूं ना तां मेरे ही है। तेनू नी पता तेरे वर्गियां बुढ़िया दा सुती पई दा गुठा लवा के लै जांदियां ने। शाही तां लगी नी। बेस तो पहला के थोड़ा को गूठा ही कट के ले जे तुसी जौंदे जागदे सही थां ते गूठा लाजो। तुसी ऐ करो तुसी मेरे दफ्तर आओ छेती। चंगा चल पुत तैयार हो तू चली आप। जी बेबे दसदा इन्हां नू। आजो भैन जी तुसी बिल्कुल फिकर ना करो एवें तुहानू गलत फहमी होगी। मैं ए नहीं कहंदी सरदार जी कि तुसी गलत हो पर पटवारी दा फोन आया सी। इन्हां पटवारियां दा की है ओए ये पटवारी तां जानवरां दे नां ते जमीन कट देण क्यों बूटा थे। बिल्कुल वैसे भी जमीन बेबे दे नां है ते दारजी दी आखरी निशानी ते मैं बेबे दे खिलाफ नहीं जा सकती। अब बिल्कुल तुसी खानदानी गल कीती है। 17 आने सही। ओ चिंगारे 17 आने नहीं हुंदा 16 आने हुंदा। सुनो मेरी गल वैसे भी बेबे बहुत एडवांस आ ते भूआ दी पीढ़ी छड के ओ बेबे दा नोहा पोतरे दे नौ जमीन करनू फिरदी है। आ हुण तुसी खंगूड़े दी गल लै लो। एक भैन तां उहने थोड़े घरे व्याहती आ दूजी भैन आपदी व्याह के ना थोड़े सारे कासे ते कब्जा करनू फिरदा। हां क्यों बूटा थिया। हां बिल्कुल सलाह तां बेबे अणजाण बंदे नूं दित्ती जांदी है। तुसी तां मेरे अपणे हो नाले मैनूं तां थोड़ी गल पहले ही जच गई सी वी नवी दा व्याह करना है इहनूं चाड़ो पटे ते। जे कहो तां मैं देखां कोई रिश्ता। हां हां देख कोई लवलीन वर्गी कुड़ी ला अगर कुछ छड़ कुड़ी ग्राह होगा अपनी हरलीन जो है नाले दोने भैणा इको घर च होणगियां। तैनूं पता जदों नवी आउंदे ना ते हरलीन घर दे चक्कर कढ़दी रहिंदी। ओ बेबे ला मेरे उहे ठीक करा मुद्दा वज्जा होया सी अकल ते मेरे याद चेते नहीं सी। ओ छोटू लिया भी करा मुंह मिठा बेबे दा लिया भाई ओ कोई बिस्कुट वगैरह देख ला। होर तां कुछ है नहीं जी आ शुगर फ्री दीआं गोलियां ने। ले बस यही ले इहदे नाल करा दे मुंह मिठा। आ चेक कर लिया इहदे च गोलियां ने देखी जरदे ने अलवा दी बेबे नूं किते घर ते के बेबे थुकदी आ जावे। अन्ना जलाह मारा मशकरियां ले पुत। देखो जी मैं लालच करके की लेना इको एक मेरी ती है ओ चंडीगढ़ पढ़दी है सुख नाल एमए करदी है मेरा सारा कुछ ओहदा ही तां है बस हुण तां ओहदे हथ पीले करने आ जी। थोड़ी निगाह च कोई मुंडा होवे तां तुसी दस्यो जरूर। ओ शिंगारा भाई निगाह वाली कड़ी गल है मेरी नजरां च इक मुंडा। अच्छा अपना नवी प्रशंसा मैं बहुत सुनी है पर मैं कदे गया नहीं पर सुभा जमा पूआ पे। ओए बूटा थिया यार तू तो मेरे मुंह दी गल फड़ ली। मैं तो तेज कौर जी नु कहण तो झिझकदा सी। तेज कौर जी जिवें अपनियां जमीनां जुड़ियां जे ओवें अपना रिश्ता जुड़ जे तो किन्ना चंगा हो जे कि नहीं बूटा थिया। पूआ जी की सोचदे ने तुसी। मैं कदे इस बारे च सोचिया नहीं। ਸੁਖਨਾ ਰੱਬ ਨੇ ਇੱਕੋ ਹੀ ਤੁਹਾਨੂੰ ਭਤੀਜਾ ਬਣਾਇਆ ਉਹ ਉਹਦੇ ਹੁੰਦਿਆਂ ਵੀ ਜੇ ਤੁਹਾਨੂੰ ਸੁੱਟਣਾ ਪਵੇ ਲੱਕ ਲਾਣ ਦਾ ਬੂਟਾ ਸਿੰਘ ਦੇ ਲਓ ਬੇਬੇ ਫਿਰ ਆ ਲਓ ਮੇਰੇ ਵੱਲੋਂ ਸ਼ਗਨ ਹਰਲੀਨ ਦਾ ਤੇ ਸਾਡੇ ਵੱਲੋਂ ਰਿਸ਼ਤਾ ਪੱਕਾ ਹੀ ਸਮਝੋ। ਵੈਸੇ ਤਾਂ ਵਕੀਲਾਂ ਦੀ ਜੇਬ ਵਨ ਵੇ ਹੀ ਹੁੰਦੀ ਹੈ ਪਰ ਇਹੋ ਜਿਹੇ ਕੰਮਾਂ ਨੂੰ ਦੇਣੇ ਪੈਂਦੇ ਆ। ਲੈ ਭਾਈ ਵਧਾਈ ਹੋਵੇ ਤੈਨੂੰ ਤੁਹਾਨੂੰ ਵੱਡਿਆਂ ਨੂੰ ਪਹਿਲਾਂ ਮੇਰੀ ਗੱਲ ਸੁਣੋ ਪੂਆ ਨਾਲੇ ਆਪਾਂ ਵੀ ਥੋੜੀ ਜਿਹੀ ਡੀਪ ਢਿੱਲੀ ਕਰੀਏ ਕਿਤੇ ਇਹ ਨਾ ਹੋਵੇ ਦੂਜੀ ਪਾਰਟੀ ਆਪਣੇ ਤੇ ਭਾਰੂ ਪੈ ਜਾਏ। ਫਿਰ ਵੀ ਤੇਜ ਕੌਰ ਜੀ ਤੁਸੀਂ ਇੱਕ ਵਾਰੀ ਕਾਕਾ ਜੀ ਨਾਲ ਗੱਲ ਜ਼ਰੂਰ ਕਰ ਲਿਓ ਚੰਗਾ ਹੁੰਦਾ ਹੈ। ਕਾਕਾ ਕਿਹੜਾ ਮੇਰੇ ਤੋਂ ਵੱਖ ਹੈ ਮੈਂ ਉਹਦੀ ਮਾਂ ਹਾਂ ਤੇ ਰਿਸ਼ਤਾ ਵੀ ਮੈਂ ਹੀ ਕਰਨਾ ਹੈ। ਤੇ ਤੁਸੀਂ ਉਹ ਪਰਸ ਨਹੀਂ ਲਿਆਂਦਾ ਨਾ ਤੁਸੀਂ ਅੱਜ? ਨਹੀਂ। ਓ ਯਾਰ ਤੂੰ ਗੱਲ ਸੁਣ ਪੱਕਾ ਹੀ ਸਮਝ ਰਿਸ਼ਤਾ ਬਸ। ਅੱਛਾ ਹਾਂ ਸਮਝ ਬਸ ਠੀਕ ਆ ਬੂਆ ਫੇਰ ਵਧਾਈਆਂ ਜੀ ਆ ਜਾਓ। ਦਿਲੋਂ ਤਾਂ ਬੇਬੇ ਮੈਂ ਵੀ ਇਹੀ ਚਾਹੁੰਦੀ ਸੀ ਪਰ ਅਸੀਂ ਇੱਕ ਵਾਰੀ ਨਵੀਂ ਨੂੰ ਨਾ ਪੁੱਛ ਲਈਏ। ਮੇਰੇ ਪੋਤੇ ਨੂੰ ਤਾਂ ਮੈਂ ਹੀ ਵਿਆਹਣਾ ਹੋਰ ਕੀ ਗੁਆਂਢੀ ਵਿਆਹਣਗੇ
मेरा पोती आखे तो बाहर हो गया सी। मेरे पोत्यां दी ता मेरे हां च हां है यार। नवी किते तेरे घर दे फोन दा बैलेंस ता नहीं मुक गया जेड़ा फोन ही नहीं कीता? ओ अज दा फोनां दीयां चड़ियां लगियां पईयां। मैं नहीं चक्या फोन फोन आ देख क्यों मानदियां फिर ओ नवी ओ तेरा दो दिन तो फोन बजी जांदा तू चकदा क्यों नहीं? फड़ ओ तू छड इधर फड़ा मेनू फोन। तेनू की पता ए भी मेरे एक प्लान दा पार्ट आ। केड़ा प्लान? ओ जे तेनू आ सब समझ आ जांदा तू साला दो साल हो गए इसे क्लास च बैठा हुंदा। तू दसना यार उई यार मैं सवेरे जाना घरे। अच्छा फिर मेनू मम्मी ते बेबे पुछणगे साडा फोन नहीं चकदा सी। फिर मैं उहनां नूं दसूं कि जे मैं थोड़ा फोन चक लैंदा ਤੁਹਾਨੂੰ ਸਾਰੀ ਗੱਲ ਦੱਸ ਦਿੰਦਾ ਤਾਂ ਮੇਰੀ ਗੱਲ ਕੌਣ ਮੰਨਦਾ? ਕਿਹੜੀ ਗੱਲ? ਉਹ ਆਹੀ ਕਿ ਮੈਂ ਵਿਆਹ ਮਾਹੀ ਨਾਲ ਹੀ ਕਰਾਉਣਾ ਆ। ਜੋ ਫਿਰ ਵੀ ਨਾ ਮੰਨੇ? ਜੇ ਫਿਰ ਵੀ ਨਾ ਮੰਨੇ ਫਿਰ ਤਾਂ ਵੀਰੇ ਵੇਖ ਹਾਂ ਆਪਣੇ ਕੋਲ ਇੱਕੋ ਲਾਸਟ ਆਪਸ਼ਨ ਆ। ਹਾਂ ਫਿਰ ਆਪਾਂ ਦੇ ਦੇਣੀ ਇਹਨਾਂ ਨੂੰ ਧਮਕੀ। ਅੱਛਾ ਘਰੋਂ ਬਾਗੀ ਹੋਣ ਦੀ। ਕਿਆ ਬਾਤ, ਫਿਰ ਤਾਂ ਉਹਨਾਂ ਨੂੰ ਮੇਰੀ ਗੱਲ ਮੰਨਣੀ ਪਊ। ਸਹੀ ਹੈ ਨਾ? ਕਿਆ ਬਾਤ, ਕੁੱਕਾ ਕੁੱਕਾ ਬਈ ਕੁੱਕਾ। ਤੂੰ ਲੈ ਸੁਪਨੇ ਤੇ ਮੈਂ ਲੱਗਿਆ ਸੌਣ। ਗੁੱਡ ਨਾਈਟ। Please sit down. Kangola sahab, apne case se roshni pao. Ja sahab, meri client bebe ghar de vich vaddi hon de nate aur kanoonan taur te vi eh haq huquq rakhdi hai ki oh apne potriyan nu apni zameen de waris khud bana sake. Thank you. Ja sahab, manya ke malik apni wasiyat potiyan de na karni chahunde hai par jivein bebe kehndi hai ke jekar zameen tej kaur de na kar ditti jandi hai ene mainu puchna nahi. Haan, ese tarah je bebe ਪੋਤਿਆਂ ਦੇ ਨਾਂ ਜ਼ਮੀਨ ਕਰਦੀ ਆ ਕੀ ਤੇਜ ਕੌਰ ਨੂੰ ਉਹਦੇ ਪੋਤੇ ਪੁੱਛਣਗੇ? ਜੱਜ ਸਾਹਿਬ, ਜੇ ਮੇਰੇ ਕੋਲ ਜਾਇਦਾਦ ਨਾ ਹੋਈ ਤੇ ਮੇਰੇ ਬੱਚੇ ਵੀ ਤੇ ਮੇਰੀ ਸੇਵਾ ਕਰਨ ਤੋਂ ਮੁਕਰ ਸਕਦੇ ਆ? ਜਿਹੜੇ ਹਿਸਾਬ ਨਾਲ ਤੁਸੀਂ ਔਲਾਦ ਜ਼ਮੀਨ ਹੈ ਕਸ਼ਮੀਰ ਨੂੰ ਮਾਤਾ ਜੀ, ਤੁਹਾਨੂੰ ਜਵਾਕ ਨਾਨਕੇ ਤੱਕ ਹੀ ਪਾਕਿਸਤਾਨ ਵਾਲੇ ਕਸ਼ਮੀਰ 'ਚ ਛੱਡ ਕੇ ਆਉਣਗੇ। ਮੈਂ ਚੁੱਪ ਕਰਕੇ ਬਹਿ ਜਾ, ਐਵੇਂ ਖਕਾਰੇ ਨਾ ਮਾਰ, ਮੈਂ ਦੇਖਦੀ ਇਸ ਮਰਿੰਡੇ ਜੀ ਨੂੰ। ਆਰਡਰ ਆਰਡਰ, ਅਦਾਲਤ ਵਿੱਚ ਸ਼ਾਂਤੀ ਬਣਾ ਕੇ ਰੱਖੋ। ਬੇਬੇ, ਜੇ ਇਹੀ ਕਰਨਾ ਸੀ ਤੇ ਕਚੇਰੀ ਆਉਣ ਦੀ ਕੀ ਲੋੜ ਸੀ? ਇਹ ਸਭ ਅਸੀਂ ਘਰੇ ਵੀ ਨਿਬੇੜ ਸਕਦੇ ਸੀ। ਸ਼ਾਂਤੀ ਨਾਲ ਗੱਲ ਕਰ ਬੇਬੇ, ਇਹ ਘਰ ਨਹੀਂ ਆ, ਅਸੀਂ ਜੱਜ ਸਾਹਿਬ ਦੇ ਸਾਹਮਣੇ ਖਲੋਤੇ ਆ। ਉਹ ਜੋ ਕੁਝ ਕਹਿਣਾ ਹੈ ਕਟਹਿਰੇ ਜਾ ਕੇ ਕਹੋ। ਸੁਣ ਵੇ ਭਾਈ ਜੱਜ ਸਿਆ, ਜਿਹੜਾ ਵੀ ਫੈਸਲਾ ਤੂੰ ਮੇਰੇ ਹੱਕ ਵਿੱਚ ਕਰਨਾ ਹੈ ਤੁਰਤ ਪੈਰ ਕਰ ਦੇ, ਮੇਰੇ ਦੁਖਦੇ ਨੇ ਗੋਡੇ ਮੈਥੋਂ ਖੜਿਆ ਨਹੀਂ ਜਾਂਦਾ। ਓਏ ਮੈਂ ਜੱਜ ਆ, ਕੋਈ ਵੈਦ ਨਹੀਂ ਜੇ ਤੇਰੇ ਗੋਡੇ ਠੀਕ ਕਰਦੇ ਆ। ਬੇ ਤੂੰ ਕਿਉਂ ਖੜ ਗਿਆ? ਆ ਮਸ਼ੀਨ ਜੀ ਚ ਮੇਰੇ ਵੀ ਬਿਆਨ ਲਿਖ। ਦੇਖੋ ਜੀ ਜੱਜ ਸਿੰਘ ਜੀ, ਆ ਜ਼ਮੀਨ ਦਾ ਝਗੜਾ ਤਾਂ 4 ਕੁ ਦਿਨਾਂ ਤੋਂ ਹੀ ਹੈ, ਇਹ 25 ਸਾਲਾਂ ਤੋਂ ਮੈਨੂੰ ਤੰਗ ਕਰਦੀ ਆ ਰਹੀ ਹੈ। ਪਹਿਲਾਂ ਤਾਂ ਇਹਨੇ ਮੇਰੇ ਮੁੰਡਾ ਪੱਟਿਆ, ਫਿਰ ਮੇਰੀ ਮਰਜ਼ੀ ਦੇ ਖਿਲਾਫ ਇਹਨਾਂ ਨੇ ਵਿਆਹ ਕਰਵਾਇਆ ਤੇ ਹੁਣ ਮੇਰੇ ਪੋਤਿਆਂ ਦੀ ਜ਼ਮੀਨ ਆਪਦੇ ਨਾਂ ਕਰਾਉਣਾ ਚਾਹੁੰਦੀ ਹੈ। ਜੇ ਪੋਤੇ ਇਹਨਾਂ ਦੇ ਆ, ਪੁੱਤੇ ਮੇਰੇ ਆ, ਮੇਰੇ ਬਾਤ ਤੇ ਜ਼ਮੀਨ ਉਹਨਾਂ ਦੇ ਨਾਂ ਤੇ ਹੀ ਚੜਨੀ ਹੈ। ਮੈਂ ਕਿਹੜਾ ਬੂਟੇ ਦੇ ਨਾਂ ਤੇ ਜ਼ਮੀਨ? ਤੂੰ ਬੂਟੇ ਦੇ ਨਾਂ ਕਰਾ ਕੇ ਦੇਖ, ਜੇ ਮੈਂ ਬੂਟੇ ਨੂੰ ਜੜਾਂ ਤੋਂ ਪੱਟ ਦਿਆਂ। ਆਰਡਰ ਆਰਡਰ, ਬੂਟੇ ਦੇ ਤਾਂ ਪਹਿਲਾਂ ਹੀ ਜੜਾਂ ਸੁੱਕੀਆਂ ਪਈਆਂ ਵਿਚਾਰੇ ਦੀਆਂ, ਇਹਨੂੰ ਤਾਂ ਆਪ ਸਪਰੇ ਕਰਕੇ ਹਰਾ ਭਰਾ ਕਰਨ ਵਾਲਾ। ਪਹਿਲਾਂ ਮੈਨੂੰ ਇਹ ਸਮਝਾਓ, ਪੋਤਾ ਕਿਹਦਾ ਤੇ ਪੁੱਤਰ ਕਿਹਦਾ? ਜੀ ਮੇਰਾ ਪੋਤਾ ਜੀ ਤੇ ਪੁੱਤ ਮੇਰਾ, ਮੈਂ ਉਹਨੂੰ ਕੁੱਖੋਂ ਜੰਮਿਆ। ਉਹ ਮੇਰੇ ਪੁੱਤ ਦਾ ਪੋਤਾ ਜੀ, ਮੇਰਾ ਦੂਰਾ ਹੱਕ ਬਣਦਾ। ਮੈਂ ਉਹਦੇ ਵਾਸਤੇ ਦੋ ਫੈਸਲੇ ਲੈਣੇ ਆ, ਪਹਿਲਾ ਜ਼ਮੀਨ ਉਹਦੇ ਨਾਂ ਕਰਾਉਣ ਵਾਸਤੇ, ਦੂਜਾ ਮੇਰੀ ਮਰਜ਼ੀ ਨਾਲ ਵਿਆਹ ਕਰਨ ਉਹਦਾ। ਓਏ ਗੱਲ ਸੁਣੋ ਜੀ। ਹਾਂਜੀ, ਮੈਨੂੰ ਨਹੀਂ ਲੱਗਦਾ ਕਿ ਇਸ ਵਾਸਤੇ ਤੁਸੀਂ ਅਦਾਲਤ ਦਾ ਕੀਮਤੀ ਵਕਤ ਬਰਬਾਦ ਕਰੋ। ਇਹ ਤੁਹਾਡਾ ਘਰੇਲੂ ਮਾਮਲਾ ਹੈ, ਬਈ ਤੁਸੀਂ ਘਰੇ ਜਾ ਕੇ ਨਿਬੇੜ ਲਓ। ਨਹੀਂ ਜੀ, ਇਹ ਮਾਮਲਾ ਅਸੀਂ ਇੱਥੇ ਹੀ ਨਿਬੇੜਾਂਗੇ, ਨਾਲੇ ਸਾਰੇ ਗਵਾਹ ਆਏ ਹੋਏ ਨੇ, ਉਹਨਾਂ ਨੂੰ ਵੀ ਪਤਾ ਲੱਗੇ ਕੀ ਕਰਦੀ ਆ। ਬਈ ਤੂੰ ਕਿਉਂ ਖੜ ਗਿਆ? ਲਿਖ ਮੇਰੇ ਬਿਆਨ। ਓਏ ਸੱਦੋ ਇਹਨਾਂ ਦੇ ਮਾਲਕਾਂ ਨੂੰ ਇਸ ਤੋਂ ਪਹਿਲੇ ਕਿ ਇਹ ਗੁੱਥਮ ਗੁੱਥਾ ਹੋ ਜਾਣ। ਇਹਨਾਂ ਦੇ ਵਕੀਲ ਕਿੱਥੇ ਨੇ? ਅਮਰਜੀਤ ਸਿੰਘ ਖੰਗੂਰਾ ਤੇ ਬੂਟਾ ਸਿੰਘ। ਉਹ ਤਾਂ ਹਨੇਰੀ ਹੋ ਗਿਆ ਜੀ। ਓਏ ਬੇਬੇ, ਓ ਬੀਬੀ, ਰੱਬ ਦਾ ਵਾਸਤਾ ਦੇ, ਜ਼ਮੀਨਾਂ ਬਾਅਦ ਵਿੱਚ ਨਾ ਕਰਾ ਲੈਣਾ, ਪਹਿਲੇ ਕਾਕੇ ਦਾ ਵਿਆਹ ਤਾਂ ਕਰੋ। ਮੈਂ ਜੱਜ ਸਾਹਿਬ ਆਪਣੇ ਮੁੰਡੇ ਲਈ ਰਿਸ਼ਤਾ ਵੇਖਿਆ ਹੈ। ਦੇਖਿਆ ਨਾ, ਦੇਖੀ ਜਾ, ਕੰਮ ਤਾਂ ਸਿਰੇ ਮੈਂ ਹੀ ਚਾੜੂੰਗੀ। ਵਿਆਹ ਤੇ ਬੇਬੇ ਮੇਰੀ ਮਰਜ਼ੀ ਨਾਲ ਹੋਊ। ਨਹੀਂ, ਮੁੰਡੇ ਦਾ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ, ਮੈਂ ਉਹਦੀ ਦਾਦੀ ਹਾਂ। ਉਹ ਮੇਰਾ ਪੁੱਤ, ਵਿਆਹ ਮੈਂ ਕਰੂੰਗੀ। ਨਹੀਂ, ਮੇਰੇ ਪੁੱਤ ਦਾ ਪੁੱਤਾ ਵਿਆਹ ਮੈਂ ਕਰੂੰਗੀ। ਬੇਬੇ ਸੁਣ ਲੈ, ਵਿਆਹ ਮੈਂ ਕਰਾਵਾਂਗੀ। ਵਿਆਹ ਮੇਰੀ ਮਰਜ਼ੀ ਨਾਲ ਹੋਊਗਾ? ਨਹੀਂ ਬੇਬੇ, ਵਿਆਹ ਮੇਰੀ ਮਰਜ਼ੀ ਨਾਲ ਹੋਊਗਾ। ਕਰਨੀ ਹੈ ਕਿ ਨਹੀਂ? ਮੈਂ ਮਾਂ, ਮੇਰੀ ਮਰਜ਼ੀ ਨਾਲ ਹੋਊਗਾ। ਮੇਰੀ ਮਰਜ਼ੀ ਨਾਲ ਹੋਊਗਾ, ਮੇਰੀ ਮਰਜ਼ੀ ਨਾਲ ਹੋਊਗਾ। ਕਿਉਂ ਜਾਂ ਸਾਹਿਬ, ਮੇਰੇ ਪੁੱਤ ਦਾ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ, ਠੀਕ ਹੈ ਨਾ? ਚੁੱਪ।
साला जदों कोई सुपना आउंदा ना उदों ही माड़ा हुंदा। ऐतकी बिन ब्रेका सारी गल दत्त नहीं करदे नूं। ओ वीरे पहला तू नेरे होए आउणा ते सवेरे भाजण ना, अज पठियां दे टाइम नूं किवें? ओ जा दिमाग ना खा। मैं दिमाग कित्थों खाणा, मैं तां चार पंज रोटियां खाधियां। मैं तां कहिंदा ओ जा पठे पा अपणियां मावां गावां नूं। गावां तां अपणे है नहीं। जाणा नहीं तू? हेलो हेलो। हाँ नवी, गल हुई अपने बारे करे? ओ किथे यार, हजे बेबे ते मम्मी आए नहीं। भाई एक मिनट होल्ड रखी, बेबे आ गई। भाभी दा सी गल सारी गल। बेबे बेबे गल करनी सी थोड़ी। मैं भी तेरे नाल ही गल करनी है। बेबे पहला मैं कर लांगा गल, जरूरी आ। मैं किन्ने दिन दी तेरे नाल गल करन नु फिरदी आ? तेरा फोन बंद आंदा सी। हुण सारे कान खोल के सुन लो, ब्याह दी करो तैयारी ते मैं तेरे वास्ते कुड़ी लभ ली आ। बेबे मेरी ता सुन ला। बथेरियां सुन लिया तेरी मां दियां। काम करो जाके, जिन्ना कहे उन्ना करो। नवी तेनू ना डबल डबल मारका, पहला मैं तेरी भाभी सी, हुण साली बन जाऊंगी। ओ जा भाभी तुरदी ओ, एवें ना भगाई मारी जा। ਪੈਰੀ ਵੇ ਨਾ ਮੰਮੀ ਜਿੰਦਾ ਰਹੇ। ਮੰਮੀ ਗੱਲ ਕਰਨੀ ਸੀ ਤੁਹਾਡੇ ਨਾਲ। ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੰਮੀ ਬੇਬੇ ਤਾਂ ਮੇਰੀ ਗੱਲ ਸੁਣਦੀ ਨਹੀਂ, ਤੁਸੀਂ ਤਾਂ ਸੁਣ ਲਓ ਮੇਰੀ ਗੱਲ। ਮੈਂ ਕੁਝ ਨਹੀਂ ਸੁਣਨਾ, ਮੈਂ ਸਿੰਘਾੜੇ ਨੂੰ ਜ਼ੁਬਾਨ ਦੇ ਚੁੱਕੀ ਆ। ਉਹਦੀ ਧੀ ਨਾਲ ਤੇਰਾ ਵਿਆਹ ਪੱਕਾ ਕਰਦਾ ਮੈਂ, ਛੇਤੀ ਤਰੀਕ ਵੀ ਨਿਕਲ ਜਾਣੀ ਆ। ਹੁਣ ਪੁੱਤ ਤੂੰ ਜਿੰਨੀ ਵੀ ਸ਼ਾਪਿੰਗ ਕਰਨੀ ਆ ਕਰ ਲੈ। ਹੈਲੋ, ਤੂੰ ਇੰਨਾ ਧੋਖੇਬਾਜ਼ ਹੋਏਗਾ? ਤੇਰੇ ਦੋ ਤਾਂ ਕੀ, ਜੇ ਤਿੰਨ ਹੱਥ ਹੁੰਦੇ ਤਿੰਨਾਂ ਚ ਵਿਆਹ ਦੇ ਲੱਡੂ ਹੋਣੇ ਸੀ। ਓ ਯਾਰ ਮਾਹੀ, ਤੂੰ ਤਾਂ ਮੇਰੀ ਗੱਲ ਸੁਣ ਯਾਰ। ਖਬਰਦਾਰ, ਜੇ ਅੱਜ ਤੋਂ ਬਾਅਦ ਮੈਨੂੰ ਕਦੇ ਫੋਨ ਕੀਤਾ, ਮੈਨੂੰ ਆਪਣੀ ਸ਼ਕਲ ਨਾ ਦਿਖਾਈ। ਮੇਰਾ ਕੋਰਾ ਜਵਾਬ ਹੈ ਤੈਨੂੰ, ਮੈਂ ਕੋਈ ਵਿਆਹ ਨਹੀਂ ਕਰਵਾ ਰਹੀ ਤੇਰੇ ਨਾਲ। ਪਾਪਾ, ਉਹ ਕੈਨੇਡਾ ਵਾਲੇ ਮੁੰਡੇ ਨੂੰ ਹਾਂ ਕਰ ਦਿਓ। ਰਾਮ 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 ਰਾਮ। ਓਹੋ ਬੇ ਪੜਤਾ, ਆ ਚਾਹ ਪਿੱਛੇ ਝੁਲਸਲੀ, ਪਹਿਲਾਂ ਵਿਆਹ ਕਰ ਦੇ। ਓਹੋ ਕੀ ਉਹ ਰਾਹੂ ਦੀ ਦਸ਼ਾ ਦੇ ਹਿਸਾਬ ਨਾਲ ਤਾਂ ਮੁੰਡੇ ਕੁੜੀ ਦੇ ਵਿਆਹ ਦਾ ਯੋਗ ਬਣਦਾ ਹੀ ਨਹੀਂ ਹੱਲੇ। ਰਾਹੂ ਨੂੰ ਮਾਰ ਗੋਲੀ, ਕਿਸੇ ਹੋਰ ਗ੍ਰਹਿ ਨਾਲ ਗੱਲ ਕਰਕੇ ਦੇਖ ਲੈ, ਬਥੇਰੇ ਕੇਤੂ ਚੇਤੂ ਫਿਰਦੇ ਨੇ। ਉਹ ਰਾਹੂ ਕੇਤੂ ਮਾਮੇ ਦੇ ਪੁੱਤ ਨੇ, ਚਾਚੇ ਤਾਇਆਂ ਦੇ ਨਹੀਂ ਹੈ, ਸ਼ਰੀਕੇ ਚ। ਨਾਲੇ ਬੇਬੇ ਗ੍ਰਹਿਆਂ ਨੂੰ ਮਾੜਾ ਚੰਗਾ ਨਹੀਂ ਬੋਲੀਦਾ, ਕਈ ਵਾਰੀ ਭਾਰੇ ਪੈ ਜਾਂਦੇ ਨੇ। ਮੇਥੋਂ ਤਾਂ ਨਹੀਂ ਭਾਰੀ ਪੈਣਗੇ, ਤੂੰ ਵਿਆਹ ਕੱਢ ਪਿੱਛੋਂ ਖਾ ਲਈ। ਤਿੰਨ ਤੇ ਪੰਜ ਅੱਠ ਸੌ ਕੀ ਕਰੀ ਜਾਣਾ? ਫਿਰ 7 ਤਰੀਕ ਬਣਦੀ ਬੇਬੇ। 7 ਤਰੀਕ ਠੀਕ ਹੈ, ਫਿਰ ਤਾਂ ਠੀਕ ਹੈ। ਆ ਮੋਬਾਈਲ ਚੋਂ 100 ਰੁਪਿਆ ਕੱਢ ਕੇ ਪੰਡਿਤ ਨੂੰ ਦੇ ਦੇ। ਹਾਂਜੀ ਬੇਬੇ, ਆਲੂ ਪੰਡਿਤ ਲੈ, ਹੋ ਜਾ ਤਿੱਤਰ ਹੁਣ। ਜਿਉਂਦੀ ਰਹਿ ਜਾ, ਜਮਾਨਣੀ ਹੈ। ਉਹ ਭੂਆ ਬੇਬੇ ਹੁਣ ਉਹਨੇ 7 ਤਰੀਕ ਰੱਖੀ ਆ। ਕਿਤੇ ਇਹ ਨਾ ਹੋਵੇ ਅਸੀਂ ਇੱਥੇ ਟੇਵੇ ਮਿਲਾਉਂਦੇ ਰਹੀਏ ਤੇ ਦਾਦੀ ਉੱਥੇ ਪਾਣੀ ਵਾਰ ਕੇ ਪੀ ਜਾਏ। ਮਾਂ ਕਿਤੇ ਮਿਲਣਾ ਨਾ ਸਿੱਠਣੀਆਂ ਦਿੰਦੀ ਰਹਿ ਜਾਏ। ਦੇਖੋ ਭੈਣ ਜੀ, 5 ਤੱਕ ਤੇ ਵੈਸੇ ਹੀ ਤਾਰਾ ਡੁੱਬਿਆ ਹੋਇਆ ਵਾ, ਤੇ ਗ੍ਰਹਾਂ ਦਾ ਵੀ ਉਪਾਅ ਕਰਨਾ ਪੈਣਾ ਵਾ। ਉਹ ਭੂਆ, ਗ੍ਰਹਿਆਂ ਟੈਨਸ਼ਨ ਨਹੀਂ ਲੈਣੀ ਤੂੰ, ਗ੍ਰਹਿਆਂ ਦਾ ਮੈਂ ਉਪਾਅ ਕਰ ਦਿੰਦਾ। ਤੂੰ ਦੱਸ ਕਿਹੜੇ ਗ੍ਰਹਿ ਤੇ ਕਿਹੜਾ ਕੇਸ ਠੋਕਾ ਹੈ? ਵਿੰਗਾ ਜੀ, ਪਹਿਲਾਂ ਆਪਣੇ ਗ੍ਰਹਿ ਤੇ ਸੁਧਾਰ ਲੈ, ਵਿੱਚ ਹੀ ਬੋਲੀ ਜਾਂਦਾ। ਪੰਡਿਤ ਜੀ, ਤੁਸੀਂ ਇਹ ਦੱਸੋ ਕਿਹੜਾ ਉਪਾਅ ਤੇ ਕਿੰਨੇ ਪੈਸੇ ਲੱਗਣਗੇ? ਠੀਕ ਹੈ ਜੀ, ਆ ਲਓ ਜੀ। ਮੇਰੇ ਟੇਵੇ ਦੇ ਹਿਸਾਬ ਨਾਲ ਤੁਸੀਂ 6 ਤਰੀਕ ਨੂੰ 5 ਵਜੇ ਤੋਂ ਬਾਅਦ ਦਾ ਟਾਈਮ ਰੱਖ ਲਓ। ਆ ਲਓ, ਫੜੋ ਨਾਰੀਅਲ, ਇਹਨੂੰ ਜਾਂਦੇ ਹੋਏ ਨਹਿਰ ਵਿੱਚ ਜਲ ਪ੍ਰਵਾਹ ਕਰ ਦਿਓ, ਗ੍ਰਹਿ ਮੈਂ ਸਾਂਭ ਲੂੰ। ਠੀਕ ਹੈ। ਤੇ ਪੰਡਿਤ ਜੀ, ਮੇਰੀ ਕੰਨ ਖੋਲ ਕੇ ਗੱਲ ਸੁਣ ਲੈ, ਤੇਰਾ ਗ੍ਰਹਿ ਇੱਕ ਵੀ ਇੱਧਰ ਉੱਧਰ ਹੋਇਆ ਤੇ ਮੰਦਰ ਦੇ ਪਿੱਛੇ ਨਹਿਰ ਜਾਂਦੀ ਹੈ, ਯਾਦ ਰੱਖਿਓ। ਕੁੜੇ, ਸੁਣਿਆ ਕੁਛ? ਨਾ ਬੇਬੇ, ਕੁਛ ਨਹੀਂ ਸੁਣਦਾ। ਪਤਾ ਨਹੀਂ ਕੀ ਖਿਚੜੀ ਪਕਾਈ ਜਾਂਦੀ ਹੈ, ਮੈਨੂੰ ਇਸ ਟੀਵੀ ਦੀ ਕਦੇ ਸਮਝ ਨਹੀਂ ਆਈ। ਦੀਦੀ ਆ ਜਾ, ਬਹਿ ਜਾ। ਇਹ ਆ ਲੋ ਤੁਹਾਡੀਆਂ ਝਾਂਜਰਾਂ। ਬੜਾ ਟਾਈਮ ਲਾਤਾ ਸੁਨਿਆਰੇ ਨੇ ਠੀਕ ਕਰਨ ਨੂੰ, ਹੁਣ ਤਾਂ ਮੈਨੂੰ ਲੱਗਦਾ ਤੇਰੇ ਹੀ ਕਾਵਣਗੀਆਂ। ਮੈਂ ਤਾਂ ਜਿਹਨੂੰ ਛਣ ਛਣ ਕਰਕੇ ਸੁਣਾਉਣੀ ਸੀ ਉਹ ਤਾਂ ਬੈਠਾ ਅਮਰੀਕਾ, ਹੁਣ ਤਾਂ ਇਸ ਘਰ 'ਚ ਤੇਰੇ ਪੈਰਾਂ ਦੀ ਛਣ ਛਣ ਸੁਣਾਉਂਗੀ। ਅੱਛਾ ਦੀਦੀ, ਆ ਨਵੀਂ ਕਿਤੇ ਨਜ਼ਰ ਨਹੀਂ ਆ ਰਿਹਾ। ਸਬਰ ਰੱਖ, ਬਸ ਥੋੜ੍ਹੀ ਦੇਰ ਹੋਰ ਠਹਿਰ ਜਾ, ਫਿਰ ਤਾਂ ਸੁਰਮੇ ਵਾਂਗੂ ਤੇਰੀਆਂ ਅੱਖਾਂ 'ਚ ਰਿਹਾ ਕਰੂਗਾ। ਸ਼ਰਮਾ ਗਈ। ਚੱਲ ਮੈਂ ਤੇਰੇ ਲਈ ਚਾਹ ਲੈ ਕੇ ਆਉਣੀ ਹੈ, ਤੂੰ ਇੱਥੇ ਬੈਠ। ਠੀਕ ਹੈ ਦੀਦੀ। ਵਾਓ, ਦੈਟਸ ਗ੍ਰੇਟ। ਇਹਨੂੰ ਕਹਿੰਦੇ ਹੋ ਰੱਬ ਦੀ ਮਿਹਰ, ਜਦੋਂ ਜ਼ਿਕਰ ਦੁਪਹਿਰੇ ਵੀ ਚਾਨੀ ਚੜ ਜਾਂਦਾ। ਹੈਲੋ, ਹਾਏ, ਸਤਿ ਸ੍ਰੀ ਅਕਾਲ ਜੀ। ਲੱਗਦਾ ਦੇਖਿਆ ਨਹੀਂ। ਪਹਿਲੇ ਵੀ ਕੁਝ ਹੋਇਆ ਦੂਜੇ ਵੀ ਕੁਝ
तेरा तेनू ओदे बारे अता पता होना चाहिए समझे सोच ला हेलो बे हेलो दा लग दिया गल सुन मेरी पैरी पे ना बेबे बे फोन ते किवें पवेगा पैरी ओ बेबे तुसी फोन ते गल पै सकदे हो मैं पैरी भी नहीं पै सकदा कन्न खोल के सुन ले कल 11 बजे नवी नु लेजी टक के ते जेडी ब्याह दी खरीदो फरोख्त करनी है चुप करके कर लो समझे मेरी गल अच्छा कल यानी कि बुधवार 11 बजे पैरी पैना भैन जी सत श्री अकाल भैन जी सत श्री अकाल तुसी किथे हो माता रानी दी कृपा नाल मेरे पुराने प्लाट दा काम शुरू हो गया जी सारे काम छड्डो ते मेरी गल कन खोल के सुनो कल नवीन नू 10 बजे ब्याह दी खरीद लई लेके जाना है आ तुहाडा हुक्म सिर मत्थे जी हेलो लाडो हां माही की चल रहे हैं ਉਹ ਚੱਲਣਾ ਕੀ ਹੈ ਯਾਰ ਮੈਨੂੰ ਫਾਈਲ ਆਉਂਦੀਆਂ ਸਕੀਮਾਂ ਚੱਲ ਰਹੀਆਂ ਨੇ ਚੱਲ ਫਿਰ ਮੈਂ ਵੀ ਹੋ ਰਹੀ ਹਾਂ ਸ਼ਾਮਿਲ ਧਰਾ ਦੇ ਚਾ ਚੁੱਲ੍ਹੇ ਤੇ ਬਾਹਰ ਹੀ ਖੜੀ ਆ ਹੈ ਸੱਚੀ ਹਾਂ ਲਾਡੋ ਉਹ ਚਾਹ ਧਰਾ ਦੇ ਬੇਬੇ ਚੁੱਲ੍ਹੇ ਤੇ ਤੈਨੂੰ ਇੰਨੀ ਕੀ ਦੌੜ ਲੱਗੀ ਓ ਬੇਬੇ ਮੈਂ ਨਹੀਂ ਪੀਣੀ ਮੇਰੀ ਦੋਸਤ ਆ ਰਹੀ ਆ ਜਿਹਨੂੰ ਮੇਰੇ ਵਿਆਹ ਦਾ ਚਾਹ ਆ ਮੇਰਾ ਮਤਲਬ ਵਿਆਹਾਂ ਦਾ ਚਾਹ ਆ ਓਏ ਆ ਗਈ ਓ ਭਾਈ ਉਹ ਆ ਗਿਆ ਹਾਂਜੀ ਕਿੱਦਾਂ ਹਾਏ ਲਾਡੋ ਕਿੱਦਾਂ ਪਾਗਲੇ ਮੰਮੀ ਬੈਠੇ ਸਾਹਮਣੇ ਆ ਜਾਓ ਚਲੋ ਨਵੀ ਸਸਿਕਾ ਸਸਿਕਾ ਆਂਟੀ ਜੀ ਸਸਿਕਾ ਮੰਮੀ ਇਹ ਮਾਹੀ ਤੇ ਇਹ ਕੰਗਣ ਮੇਰੇ ਨਾਲ ਪੜ੍ਹਦੀਆਂ ਕਾਲਜ ਅੱਛਾ ਅੱਛਾ ਹਾਂਜੀ ਇੱਥੇ ਰਹਿੰਦੇ ਹਾਂਜੀ ਹਾਂਜੀ ਠੀਕ ਹੈ ਆ ਜਾਓ ਅੰਦਰ ਸਾਡੀ ਬੇਬੇ ਪੈਰੀ ਪੈਨੇ ਬੇਬੇ ਸਸਿਕਾ ਪੁੱਤ ਇਹ ਕੌਣ ਨੇ ਬੇਬੇ ਕੰਗਣ ਤੇ ਇਹ ਮਾਹੀ ਮੇਰੇ ਨਾਲ ਪੜ੍ਹਦੀਆਂ ਕਾਲਜ ਅੱਛਾ ਅੱਛਾ ਹਾਂ ਤੇਰੇ ਵਿਆਹ ਤੇ ਆਈਆਂ ਨੇ ਆ ਜਾਓ ਪੁੱਤ शॉपिंग करन जा रहे हैं समझिया ठीक है मम्मी लो जी रेडी रही लागी बॉर्डर ते जांग मैं खगूड़े नु पहला क्या होया है आए गए दा लिहाज ते करिया कर बेबे आया क्या केड़ा ए ता काके दी फ्रेंडा ने ए भी देख लेन तू की खिचड़ी पकोनी है खिचड़ी मैं केड़ी तोड़ी जमीन अपने ना लिखा लई है मेरे सामने ना बहुत ही बड़ी लिखी बण ओ ते मैं हां तुसी जे ढाई जमात पढ़े हो ते इदे विच मेरा की कसूर जे मैं ढाई जमात दा पास हां ते मेरे प्यो ने उस वेले 7.5 लाख रुपया दाज दित्ता सी दाज लेना जुर्म है मेरे प्यो ने मेरी पढ़ाई ते खर्च किया मैं कहंदी कहंदी वकीला जे मैं घट पड़ी है मैं कुछ सुधर ही नहीं चंगा मैं कदो किया हो भी सकती कुड़िया सामने बन बन दिखाउंदी है खौसड़े ना खाले किसी दिन मैं तो नवी तू सही कहंदा सी एक शेर नी ते दूजी सवा शेर नी हुण आपां की करांगे कोई गल नहीं पा देंगे तोते पिंजरे च लाडो तू एदा कर तू मम्मी ते बेबे ते शॉपिंग दे पैसे ले अपा शॉपिंग करावांगे नाल इकट्ठे टाइम स्पेंड कर लांगे क्यों किदा लगे आईडिया तू गल्ली वेखण नु ही नहीं तू ता सोचदी भी बहुत घंटा यार एदा ही आ फिर नवी आना मेरे फेवरेट कलर है ओ यार तेरी ते मेरी पसंद च कोई फर्क है जेड़े पसंद है जग्गी चल ऐ ते मेनू भी बड़ा पसंद है भाभी जी दार जी कहंदे हुंदे सी जिन्ने शेरवानी पा ली समझो उन्हें शादी करवा ली फिकर ना करो तुसी दसो की चाहिए ओ नाल नाल अपने भी देखी जा फिर मौके ते तेरे भाभी वाले मेज भी नहीं आना हां दसो भाभी जी की लेना सूट साड़ी लहंगा दुपट्टा हरा पीला नीला खट्टा जो कहोगे थोड़े वास्ते ही है आ छोटू चाह लेके आ वीरजियां वास्ते हां मीठा घट रखी अजकल शुगर सारेयां नु है आ किस रेंज च रेंज वाली केड़ी गल है भाभी जी हैं थोड़ी रेंज तो बाहर है कुछ आ वीर जी नाल बैठे ने तुहाडी ते जोड़ी जचदी ओ बड़ी है फिकर ना करो रेंज रूंज वाली गल छड्डो ओए दा भीड़ वाली लारी विच धक्के नाल ही सीट लगे बैगी
ਇਹਦਾ ਨਾਮ ਤਾਂ ਹੈ ਹੀ ਨਹੀਂ ਉਹ ਲਿਸਟ ਵਿੱਚ ਜਿਹੜੇ ਕਾਰਡਾਂ ਦੇ ਛਪਣੇ ਆ ਜੀ ਵੀਰ ਜੀ ਨਹੀਂ ਤਾਂ ਉਹਨਾਂ ਦੋਵਾਂ ਨੇ ਉਹਨਾਂ ਦੇ ਮੇਰੇ ਨਾਲ ਜੋਬ ਨਹੀਂ ਕਰਨੇ ਤੇ ਅੱਛਾ ਹੋਰ ਕੀ ਉਹ ਵਿਚਾਰੀਆਂ ਘਰੇ ਬੈਠੀਆਂ ਨੇ ਇਹ ਤੀਜੀ ਵੇਲੀ ਉਵੇਂ ਆ ਗਈ ਮੇਰੇ ਨਾਲ ਇਹ ਤਾਂ ਉਹੀ ਗੱਲ ਹੋਈ ਨਾ ਅਗੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ ਉਹ ਤਾਂ ਸੀਰੀਅਸ ਹੀ ਲੈ ਗਈ ਉਹ ਯਾਰ ਮਜ਼ਾਕ ਕਰਦਾ ਸੀ ਤੁਸੀਂ ਦੋਨੋਂ ਰੁੱਸੇ ਹੋਏ ਹੋ ਉਹ ਯਾਰ ਗੱਲ ਕਿਉਂ ਨਹੀਂ ਕਰ ਰਹੇ ਕੱਲ ਦੇ ਯਾਰ ਜੇ ਤੁਸੀਂ ਆਪਸ ਵਿੱਚ ਹੀ ਏਦਾਂ ਲੜਦੇ ਰਹੇ ਇੱਕ ਦੂਜੇ ਨੂੰ ਨਹੀਂ ਸਮਝ ਸਕੇ ਤਾਂ ਫਿਰ ਲੋਕਾਂ ਨੂੰ ਆਪਣਾ ਪਿਆਰ ਕਿਵੇਂ ਅੰਡਰਸਟੈਂਡ ਕਰਾਉਂਗੇ ਫਿਰ ਤਾਂ ਹੋ ਗਿਆ ਤੁਹਾਡੇ ਦੋਹਾਂ ਦਾ ਵਿਆਹ ਰਹਿਣ ਦੇ ਕੰਗਨ ਇਹਨੂੰ ਕੀ ਫਰਕ ਪੈਂਦਾ ਇਹਦੇ ਤਾਂ ਦੋ ਦੋ ਵਿਆਹ ਹੋ ਹੀ ਰਹੇ ਨਾ ਮੇਰੇ ਤੇ ਕੀ ਬੀਤ ਰਹੀ ਹੈ ਇਹਨੂੰ ਕੀ ਪਤਾ ਇਹਨੂੰ ਤਾਂ ਬਸ ਮਖੌਲ ਸੋਚ ਰਿਹਾ ਉਹ ਯਾਰ ਗੱਲਾਂ ਗੱਲਾਂ 'ਚ ਮੇਰੇ ਤੋਂ ਗੱਲ ਕਹਿ ਹੋਗੀ ਤੈਨੂੰ ਪਤਾ ਤਾਂ ਹੈ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਅੱਛਾ ਜੀ ਜੇ ਤੁਸੀਂ ਪਿਆਰ ਕਰਦੇ ਹੋ ਤੇ ਮੈਂ ਕੀ ਕਰਦੀ ਹਾਂ ਨਫ਼ਰਤ ਕੰਗਣ ਇਹਨੂੰ ਕਹਿ ਦੇ ਜੇ ਇਹਦਾ ਵਿਆਹ ਮੇਰੇ ਨਾਲ ਨਾ ਹੋਇਆ ਨਾ ਤੇ ਪਹਿਲੀ ਗੋਲੀ ਇਹਦੇ ਤੇ ਦੂਜੀ ਆਪਣੇ ਮਾਰੂ ਮੈਂ ਪਾਪਾ ਦਾ ਪਿਸਟਲ ਨਾਲ ਲੈ ਕੇ ਆਈ ਹਾਂ ਆਹ ਦੇਖ ਲਾ ਕੰਗਣ ਦੋ ਜੇਰਨੀਆਂ ਪਹਿਲਾਂ ਹੀ ਘਰੇ ਸੀਗੀਆਂ ਆਹ ਤੀਸਰੀ ਵੀ ਆ ਗਈ ਸਵੇਰੇ 5 ਵਜੇ ਉੱਠ ਕੇ ਧਾਰਾਂ ਚੋਲੀ ਧਾਰਾਂ ਚੋ ਕੇ ਪੱਠੇ ਪਾ ਲਈ ਪੱਠੇ ਪਾ ਕੇ ਗਾਵਾਂ ਕੋਲੇ ਜਾਵੜੀ ਗਾਵਾਂ ਨੂੰ ਪਾਣੀ ਪਿਆ ਦੀ ਉਦੋਂ ਬਾਅਦ ਦਾਣਾ ਪਾ ਦੀ ਮੁਰਗੀਆਂ ਨੂੰ ਦਾਣਾ ਪਾ ਕੇ ਖੇਤ ਜਾਵੜੀ ਮੋਟਰ ਚਲਾ ਕੇ ਪਾਣੀ ਲਾ ਲਈ ਪਾਣੀ ਲਾ ਕੇ ਪੱਠੇ ਵੜ ਲਈ ਪੱਠੇ ਵੜ ਕੇ ਕਬੂਤਰਾਂ ਨੂੰ ਛਾਵੇਂ ਲਾ ਲਈ ਓ ਸੰਜੇ ਦੱਤ ਪਿਆਰ ਨਾਲ ਗੁੱਸੇ ਨਾਲ ਨੀ ਇਹ ਧੂੜ ਮੇਰੇ ਕੱਪੜਿਆਂ ਤੇ ਤਾਂ ਕੀ ਆਪਣੇ ਕੱਟੇ ਵਛਿਆਂ ਤੇ ਨਹੀਂ ਪੈਣੀ ਚਾਹੀਦੀ ਸਮਝ ਗਿਆ ਕੰਮ ਜਿੰਨੇ ਮਰਜ਼ੀ ਕਰਵਾ ਲੈ ਪਰ ਵਾਅਦੇ ਤਾਂ ਨਾ ਮੁੱਕਰੀ ਮਾਂ ਨੀ ਖੇੜੇ ਵਾਲੇ ਸਰਪੰਚ ਤੇ ਬਾਪੂ ਨੂੰ ਜ਼ਰੂਰ ਮਿਲਾ ਦੀ ਲੈ ਗੁੱਗੂ ਗਿੱਲ ਸਾਹਿਬ ਉਹ ਤਾਂ ਰੋਜ਼ ਆਉਂਦੇ ਆਪਣੇ ਘਰੇ ਹੈ ਸੱਚੀਓ ਟੀਵੀ 'ਚ ਲੈ ਹੋਰ ਭਾਬੀ ਇਹ ਨਿਊ ਮੈਨ ਕੌਣ ਹੈ ਮੈਨੂੰ ਲੱਗਦਾ ਬੇਬੇ ਨੇ ਬੱਠਲ ਦੀ ਪ੍ਰਮੋਸ਼ਨ ਕਰਤੀ ਨਹੀਂ ਨਹੀਂ ਇਹ ਤਾਂ ਬੱਠਲ ਦੀ ਮਾਸੀ ਦਾ ਮੁੰਡਾ ਟੋਕਰਾ ਬੱਠਲ ਨੇ ਨਾਲ ਕੰਮ ਕਰਨ ਲਈ ਬੁਲਾਇਆ ਅੱਛਾ ਵਕੀਲ ਸਾਹਿਬ ਮੇਰੇ ਕੇਸ ਦਾ ਕੀ ਬਣਿਆ ਜੋ ਬਾਕੀਆਂ ਦਾ ਇਹਦਾ ਮਤਲਬ ਮੇਰੇ ਕੇਸ ਦਾ ਵੀ ਕੁਝ ਨਹੀਂ ਬਣਨਾ ਉਹ ਨਹੀਂ ਛਦਾਈਆ ਤੇਰੇ ਕੋ ਪੈਸਾ ਪੂਆ ਕੋਈ ਹੈਗਾ ਐਵੇਂ ਥੋੜੀ ਕੋ ਮਸਲੇ ਹੱਲ ਹੁੰਦੇ ਹਾਂ ਜੇ ਕੋ ਜੇਬ 'ਚ ਹੱਥ ਮਾਰਾ ਮੈਂ ਤਾਂ ਵਕੀਲ ਸਾਹਿਬ ਗਰੀਬ ਜਿਹਾ ਬੰਦਾ ਹੈ ਜੀ ਯਾ ਹੀ ਚੱਕੀ ਫਿਰਦਾ ਚਲ ਕੋਈ ਗੱਲ ਮਸਲੇ ਹੱਲ ਕਰਦੇ ਹਾਂ ਨਿਕਲ ਜਾ ਓਏ ਤੇਤਰ ਹੋ ਜਾਓ ਮਿੰਟੋ ਪਹਿਲਾਂ ਓਏ ਆ ਜਵਾਨਾ ਇੱਧਰ ਕੀ ਗਵਾਚੀ ਗਾਂ ਵਾਂਗੂ ਲੱਭੀ ਜਾਂਦਾ ਜੀ ਮੈਂ ਦਰਸਲ ਨੇ ਇੱਥੇ ਐਕਚੁਅਲੀ ਤੂੰ ਸਹੀ ਬੰਦੇ ਕੋਲ ਆਇਆ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਦਾਸ ਨੂੰ ਐਡਵੋਕੇਟ ਬੂਟਾ ਸਿੰਘ ਕਹਿੰਦੇ ਆ ਕੌਣ ਕਹਿੰਦਾ ਹੈ ਕਮਾਲ ਦੀ ਗੱਲ ਉਹ ਤੁਹਾਡੇ ਸਾਹਮਣੇ ਖੜੇ ਬੰਦੇ ਦੇ ਪੂਰੇ ਕਚਹਿਰੀ 'ਚ ਚਰਚੇ ਨੇ ਕਿਸ ਚੀਜ਼ ਦੇ ਨੇ ਤੇਰੇ ਚਰਚੇ ਓ ਯਾਰ ਹੁਣੇ ਤਾਂ 150 ਕੇਸਾਂ ਵਾਲੀ ਚਵਲ ਮਾਰਕੀਟ ਆ ਭਾਈ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਾਤਾ ਕਿਦੋਂ ਕਰਵਾਇਆ ਓ ਯਾਰ ਤੂੰ ਬੰਦਾ ਕਿ 9 ਤਰੀਕ ਤੈਨੂੰ ਸਮਝ ਲੱਗਣ ਨਹੀਂ ਕਿਉਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਲੱਗਿਆ ਤੂੰ ਹੈ ਵਕੀਲ ਸਾਹਿਬ ਧਿਆਨ ਨਾ ਮੈਨੂੰ ਐਡਵੋਕੇਟ ਬੂਟਾ ਸਿੰਘ ਕਹਿੰਦੇ ਆ ਉਹ ਕਹੇ ਜਾ ਬੂਟਾ ਹੋ ਤੂੰ ਤੇਰੀ ਤਾਂ ਦੁਕਾਨ ਦੀਆਂ ਵੀ ਜੜਾਂ ਨਹੀਂ ਲੱਗੀਆਂ ਉਹ ਵੀ ਸਕੂਟਰ ਤੇ ਲਈ ਫਿਰਦਾ ਬੂਟਾ ਸਿੰਘ ਹੈ ਇਹ ਵਕੀਲ ਸਾਹਿਬ ਧਿਆਨ ਨਾ ਤੁਸੀਂ ਮੇਰੇ ਕਲਾਇੰਟ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰੋ ਮੈਂ ਮਾਨਹਾਨੀ ਦਾ ਕੇਸ ਕਰੂੰਗਾ ਉਹ ਵੀ ਕੋਰਟ 'ਚ ਹਾਨੀ ਤਾਂ ਉਹਨਾਂ ਦੀ ਹੁੰਦੀ ਹੈ ਜਿਹਦਾ ਪਹਿਲਾਂ ਕੋਈ ਮਾਨ ਸਨਮਾਨ ਹੋਵੇ ਤੇਰੀ ਕਦੀ ਹਾਨੀ ਹੋ ਗਈ ਉਹ ਨਾਲੇ ਮੈਂ ਤੇਰਾ ਕਲਾਇੰਟ ਕਦੋਂ ਆ ਹਾਂ ਔਰ ਮੈਂ ਤਾਂ ਕਿਸੇ ਖੰਗੂੜਾ ਵਕੀਲ ਨੂੰ ਮਿਲਣ ਆਇਆ ਸੀ ਲੈ ਉਹ ਭਾਈ ਸਾਹਿਬ ਮੈਨੂੰ ਹੀ ਖੰਗੂੜਾ ਕਹਿੰਦੇ ਨੇ ਚਲੋ ਚੱਲੀਏ ਇਹਦੇ ਚਵਲ ਦੇ ਮੂੰਹ ਕਿਉਂ ਲੱਗਣਾ ਕੋਈ ਗੱਲ ਨਹੀਂ ਕੰਗੂੜੇ ਇਹਨੂੰ ਦੰਨੇ ਕਹਿ ਦੇਣ ਪੁੱਤ ਪੰਗੂੜੇ ਵਕੀਲ ਸਾਹਿਬ ਮੈਂ ਚੰਡੀਗੜ੍ਹ ਪੜ੍ਹਦਾ ਜੀ ਮੈਨੂੰ ਪਤਾ ਚੱਲਿਆ ਸਾਡੀ ਜ਼ਮੀਨ ਤੇ ਕੋਈ ਕਬਜ਼ਾ ਕਰਕੇ ਕਲੋਨੀ ਕੱਟ ਰਿਹਾ ਕਾਗਜ਼ ਤਾਂ ਤੇਰੇ ਬਿਲਕੁਲ ਠੀਕ ਨੇ ਐ ਕਿਵੇਂ ਕਰ ਲਓ ਕੋਈ ਕਬਜ਼ਾ ਉਹਦੇ ਬਾਪ ਦਾ ਰਾਜ ਹੈ ਛੋਟੂ ਆ ਇੱਕ ਸੱਟ ਫੋਟੋ ਸਟੇਟ ਕਰ ਇਹਦਾ ਇਹ ਬੰਦਾ ਹੈ ਕੌਣ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਕਲੋਨੀਆਂ ਕੱਟ ਰਿਹਾ ਹੈ ਕੋਈ ਮੌੜ ਨਾ ਦੇ ਜੀ ਮੌੜ ਕਿਤੇ ਸ਼ਿੰਗਾਰਾ ਮੌੜ ਤਾਂ ਨਹੀਂ ਉਹ ਕਾਲਾ ਜਿਹਾ ਲਮਟੀ ਜਾ ਸ਼ਾਇਦ ਉਹੀ ਹੈ ਜੀ ਕੋਈ ਨਾ ਫਿਰ ਹੁਣ ਬਣਾਉਂਦੇ ਉਹਨੂੰ ਬੰਦੇ ਦਾ ਪੁੱਤ ਤੂੰ ਫਿਕਰ ਨਾ ਕਰ ਹੁਣ ਨਹੀਂ ਕਬਜ਼ਾ ਹੋਣ ਦਿੰਦੇ ਤੇਰੀ ਜ਼ਮੀਨ ਤੇ ਹੁਣ ਤਾਂ ਮੇਰਾ ਪਰਸਨਲ ਸਮਝ ਲੈ ਕੇਸ ਬਣ ਗਿਆ ਤੇ ਮੈਂ ਕੇਸ ਦੇ ਪੈਸੇ ਵੀ ਨਹੀਂ ਲੈਂਦਾ ਦੇਖਦੇ ਹਾਂ ਕਿਵੇਂ ਕਰਦਾ ਕਬਜ਼ਾ ਤੇਰੀ ਜ਼ਮੀਨ ਤੇ ਵੱਡਾ ਸ਼ਿੰਗਾਰਾ ਮੌੜ ਦੇਖੀ ਤੇਰੇ ਮੌੜ ਕਿਵੇਂ ਸਿੱਕਦਾ ਮੈਂ ਹੁਣ ਓਏ ਹੈਲੋ ਟੋਕਰੇ ਉਰਾ ਉਹ ਗੱਲ ਸੁਣ ਬੱਠਲਾ ਉਹ ਜਿੱਦਾਂ ਤੇਰਾ ਨਾਂ ਉਦਾਂ ਹੀ ਤੇਰੀਆਂ ਗੱਲਾਂ ਉਹ ਕਦੇ ਟੋਕਰਾ ਵੀ ਚੱਲ ਕੇ ਆਇਆ
टोकरा चकना पैंदा पागला ओ प्रावा टोकरा एदा ना ए मेरी मासी दा मुंडा मेरा रिश्तेदार है अच्छा अच्छा कहीं ब्याह रख्या होया कामकार बहुत है होन मैं कामकार करदा चंगा लगदा मैं सरवाला बनना बस कर शकल देखी है सरवाला बनना इधर आओ काका उरे इधर गल सुन भाई हां जी तू हुन दसना हां जी ये हैगा सर्वेंट हां जी यानी के घर दा नौकर हां जी सारे काम करना हां जी ते मैं हैगा भूआ दा खास भतीजा हां जी ठीक है हां जी हुन तू दस भाई लाड़े दा सरवाला कौन बनू मैं जाए मैं दस मैं बोल क्यों लड़ी जाने हो और जिथे मैं इन्ना काम करदा उथे मैं एक दिन सरवाला भी बनजू मारू चंड भूतनी दे और लाड़े दी कृपान जिड़ा तेरा करदा गल्ला मारदा सालिया कल दी भूतनी सिव्या जादा आके रोटी खा ले आया बेबे बुला लो इनू नहीं रोटियां दी थां ते जुत्तियां खाऊ आ वल दे बेबे आना ज्यादा गूड़ा नी आ देख देखी ता सोना है ना सोना। पर ज्यादा सोना आ नहीं वैसे आ वाला नहीं चाचू काट ते बड़ा सोना है पर इदा कलर वेख सोना रंग पर तेज आंटी दा कार्ड भी सेम नहीं इन्ना भी सोना नहीं एक ही सोच दिया भी कार्ड छपवा के मैं काके दा ब्याह कर लूंगी मैं काके दा ब्याह ओथे ही करूंगी जिथे मैं पक्का कीता जो आका करके रखी हुई है नहीं तो कदों दी घरों कढ़ देंदी मैं उन्हूं आंटी तो तुहानूं कुछ नहीं कहंदे बथेरा कुछ कह लिया जिहड़ा जवानी च कहना सी इहदियां बिल्ली अखां ने मेरा पुत बट लिया इह जवान दी मिठी है पर है बड़ी तिखी जद मैं सुरेंद्र नूं प्यार कीता बड़े सुफने सजाए सी पर जेड़ी गल तो मैनूं फकर हुंदा सी इस घर जाके बेबे ते कारण मैनूं गुनाह लगन लग पिया बस हुण सुरेंद्र दीआं यादां ते बच्चियां दे सहारे दिन कट रहीआं ओ यार किथे सी हुण तक ओ यार मम्मी ते बेबे कोल बैठी सी अच्छा की कहंदीआं फिर दोवें शेरनीआं लाडो आपां सही कर रहे आं ओ यार तू इन्हां दीआं गल्लां सुणा दी ओ ए दोवें इक तो इक वध ने जे बेबे दी सुणेगी तां मम्मी गलत लगूगी जे मम्मी दी सुणेगी तां बेबे यार मैं वी इक औरत हां ओ दोनों अपनी जगह सही ने मेनू तो कई बार ऐदा लगता है अपा दोनों गलत हां ओ तू छड्ड यार सारीयां गल्लां नूं एक ही कर रहे हैं ओ मेनू वेखता लैण दे के व्याह वाले जोड़े च किन्नी की सोहनी लगेगी अच्छा किन्नी की सोहनी लग रही है फिर जमा ही सियालां दी हीर ए सब रहण देना यार तू मेनू ए दस अगे की करना है तेरे दोनों शेरनियां के ना अपनी सारी स्कीमां फेल हो रही हैं यार मेरे कोल एक होर स्कीम आ अच्छा तू दोवें शेरनियां नूं इंप्रेस कर ते जे तू उन्हां नूं पसंद आ गई फिर मैं आपे कह दूं मैं तां व्याह माही नाल ही करवाउणा आ क्या बात है तू तां मेरे नाल रह के बड़ा दलेर हो गया अच्छा जी ओ गल तां सुणा सारे सुत्ते पए आ ਸਤਿ ਸ਼੍ਰੀ ਅਕਾਲ ਵਾਡੇ ਪੁੱਤ ਜੀ ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ ਠੀਕ ਠਾਕ ਆਇਆ ਠੀਕ ਹੈ ਇਹ ਮੇਰੇ ਭਰਾ ਦਾ ਪੋਤਾ ਹੈਰੀ ਸਵਿਟਜ਼ਰਲੈਂਡ ਤੋਂ ਆਇਆ ਨਵੀਂ ਦੇ ਵਿਆਹ ਵਾਸਤੇ ਹਾਂਜੀ ਹਾਂ ਆਜੋ ਤੀਰ ਰੱਬ ਜੀ ਉਹ ਦੇਖੀ ਉਹ ਰੱਬਾ ਕਿਤੇ ਇਸ ਬੂਟੇ ਨੂੰ ਬਿਨਾਂ ਪਾਣੀ ਦਿੱਤੇ ਨਾ ਸਿਖਾ ਦੀ ਵੈਸੇ ਤਾਂ ਤੂੰ ਕਦੇ ਪਿੱਠ ਦਿਖਾਈ ਨਹੀਂ ਪਰ ਜੇ ਕਿਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਖੰਗੂੜੇ ਦੀ ਯਾਦਾਸ਼ਤ ਨੂੰ ਨਿਸ਼ਤੋਬੂਤ ਕਰਦੇ ਤੇ ਪਿੰਕੀ ਨੂੰ ਨਵੀਂ ਦੇ ਪਾ ਦੇ ਪੱਲੇ ਤੇ ਬੂਟੇ ਦੀ ਹੱਲੀ ਨਾ ਹੋ ਜੇ ਪੱਲੇ ਹੀ ਪੱਲੇ ਤੇਰੇ ਜਿਹਾ ਕੋਈ ਨੀ ਵੈਸੇ ਤੂੰ ਆਪਣੇ ਭਗਤ ਦੀ ਗੱਲ ਕਦੇ ਮੋੜੀ ਤਾਂ ਨਹੀਂ ਆਪਣੇ ਹੈਲੋ ਉਹ ਗੱਲ ਸੁਣ ਹਾਂਜੀ ਸਰ ਉਹ ਛੋਟੂ ਉਹ ਬੜਾ ਸੋਹਣਾ ਲੱਗਦਾ ਉਹ ਸ਼ਾਮੀ ਕੀ ਕਰਦਾ ਭਾਜੀ ਮੈਂ ਇਹੋ ਜਿਹਾ ਨਹੀਂ ਹੈਗਾ ਉਹ ਨਹੀਂ ਮੇਰਾ ਮਤਲਬ ਕਹਿਣ ਦਾ ਸ਼ਾਮੀ ਕੀ ਕੰਮ ਕਰਦਾ ਉਹ ਭਾਜੀ ਮੁੰਸ਼ੀਆਂ ਨੇ ਮੁੰਸ਼ੀਗਿਰੀ ਕਰਨੀ ਹੁੰਦੀ ਆ ਆ ਹੋਰ ਕੀ ਕਰਨਾ ਉਹ ਗੱਲ ਸੁਣ ਜੇ ਤੈਨੂੰ ਮੁਫਤ ਵਿੱਚ ਵਿਆਹ ਦਿਖਾਵਾਂ ਉਹ ਲੱਡੂ ਤੇ ਜਲੇਬੀਆਂ ਖਾ ਲਈ ਉਹ ਭਾਜੀ ਐਵੇਂ ਕਿਸੇ ਬੇਗਾਨੇ ਵਿਆਹ 'ਚ ਫਰੀ ਦਾ ਖਵਾਉਣ ਦੀ ਥਾਂ ਕਿਤੇ ਜੁੱਤੀਆਂ ਹੀ ਨਾ ਖਵਾ ਦਿਓ ਉਹ ਮੇਰੀ ਗੱਲ ਤਾਂ ਸੁਣ ਛੋਟੂ ਉਰਿਆ ਉਹ ਗੱਲ ਸੁਣ ਇਹੋ ਜਿਹੀ ਨਹੀਂ ਗੱਲ ਉਹ ਮੇਰੀ ਸਕੀ ਭੂਆ ਦੇ ਮੁੰਡੇ ਦਾ ਵਿਆਹ ਹੈ ਠੀਕ ਹੈ ਉੱਥੋਂ ਜੋ ਮਰਜ਼ੀ ਖਾਵੀਂ ਚਾਹੇ ਚਾਟ ਚਾਹੇ ਟਿੱਕੀ ਚਾਹੇ ਦਹੀਂ ਕਦੇ ਭੱਲਾ ਖਾਓ ਪੀਓ ਐਸ਼ ਕਰੋ ਮਿੱਤਰੋ ਦਿਲ ਭਰ ਕੇ ਜਗ੍ਹਾ ਦਿਖਾਓ
तेनू घर बैठे नू पक्कियां पकाईयां रोटियां आ खेलन नू दो जवाक ना होर तू की पालदा ओ वाओ ले फिर सुन नी किन्नी ही महंगाई परी तो केड़ा व्याह करवावे आटा दाल ते गंदे महंगे तड़का केड़ा लावे कले सौण दी मौज बड़ी है मंजे केड़ा डावे ओ जिंद मेरी नू मौज बड़ी है ओ जिंद मेरी नू मौज बड़ी है ना कोई फिक्र ना फाका नी वेड़े छड़ियां दे ना गुड्डी ना काका नी वेड़े छड़ियां दे ना गुड्डी ना काका नी वेड़े छड़ियां दे खट जा तू दो पैग ला के लगदा होए सारा पिंड मित्रां दा दो पैग ला के मेरे पोते दा वेया मेनू गोडे गोडे चा मेरे पोते दा वेया मेनू गोडे गोडे चा मैं ता नच नच पट दूंगी वेड़ा कुड़ियो कोई रोक के ता देखे अज मेनू कुड़ियो कोई रोक के ता देखे अज मेनू कुड़ियो बोल दिया कुंजा किते बोल दे ने मोरनी बोल दिया कुंजा किते बोल दे ने मोरनी नच बराबर मेरे तेरा देखा अज जोरनी नच बराबर मेरे तेरा देखा अज जोरनी बारी बरसी खटंगिया सी खटके लियांदे छोले बारी बरसी खटंगिया सी खटके लियांदे छोले मैं सस कुटनी कुटनी संदूका ओले मैं सस कुटनी कुटनी संदूका ओले बारी बरसी खटंगिया सी खटके लियांदी जूम बारी बरसी खटंगिया सी खटके लियांदी जूम रब्बा देवी ना एदे वर्गी नू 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 मामा उधर की चाकी है ना पुटा से ताजे हो गए पाजी मेरा ना जी करता गास नू नच्चर नू फेर ठीक है बुढ़िया ना रे फेर गलत है ओ गास सुन पतंदरा बेबे को लो अभी मोर बनाएगा हैं इधर आ कान कर तने सुकीम ते ये ओ वाह पाजी मैं जन्ना क्यों जे मैं देखा फिर हैरी इधर आ पुत हां जी पुआ जी ए मेरे भरा दा पुत है हैरी स्विट्जरलैंड तो आया देख किड्डा सोहना है क्यों माही पसंद है माई चंगी तरह सोच ले कितने एवे ना फस जाए तू मेरे काम च टंगड़ नो हरदी नहीं बाजदा नहीं आउंदी तू ए का मेमणा जा इत्थे आन के आशिकी करना पया पहला इत्थे आशिक घट है ओ यार तेरी नहीं गल कर रहा तेरिया दा पंजे की हो जा किते मेरी भी चीची डुबण दे हो लमें दी तां लवाई आनी जदा मामे दे मुंडे दे ब्याह दे आई हुनी तेरे ब्याह दी लवा रही हां ओ वाओ मेहंदी ओ सच फड़ जा तेरा फोन बज बज के मेरे कान खा गया की दी कॉल वैसे भी मेनू बेबे पुछ रही सी कि हैरी मेनू किवें लगदा सोहना सुनख्या है नाले टोले शोले बनाई फिरदा ते उत्तो स्विट्जरलैंड रहिंदा मैं भी उहदे नाल स्विट्जरलैंड जाऊं नाले ऐश करूं ओहो रुस के मेरी लाडो देख मेनू व्याह व्यू दा तां पता नहीं किवें होऊ पर तेरी बेबे दी नूं तां मैं ही बणू यार तू एवें ना जोड़ करी जाया कर तेनूं पता तां है ओ वाह ओ हेलो जिम पूरे कपड़े पा के भी एक्सरसाइज कर सकदा समाज साडी कोई इज्जत है बूटा सिंह जी
मेरा निकर पा के एक्सरसाइज करने नाल तेरी इज्जत नु की हुंदा आ गल सुन तू डौले जे जड़े दिखाना ना जे मैं अपने ना चट लाती ना डौला किथे आ हां खड़ जा ते तू बहुत शर्मिंदा होवेगा भाई तेनु मैं ते ना दस समझे इन्ने केले खा के तू कब्ज करानी है और एक्सरसाइज देख भाई हो सकता बरात आवे हो सकता ना आवे ना आवे मतलब बेबे दा मतलब है हो सकता चुनी चढ़ा के ले आए वीर जी बस तुसी शगन तैयार रखियो बाजी असी दा तैयार होके गला च शगन वाले लिफाफे पा के समा गया देख भाई जदों ही फोन दी घंटी बजी बस तुसी तैयार हो जी मह जी घंटी बजनी नहीं दंदे नाल दी नाल ही पजामे च नाले पए होणगे शिंगारा जी साडे वल्लों तो पूरी तैयारी है हुण तुहाडी वारी है ਸਾਡੇ ਵੱਲੋਂ ਕੋਈ ਟਾਲੀ ਪਤਾ ਨਹੀਂ ਫੌਜੀ ਬੈਣ ਨੇ ਕਿਹੜੇ ਵੇਲੇ ਚਮਕੀਲੇ ਤਰ ਚੱਕ ਲੈਣੀ ਹੈ ਬੂਟਾ ਸਿੰਘ ਜੀ ਸਾਨੂੰ ਤਾਂ 2 ਸਾਲ ਹੋ ਗਏ ਤਿਆਰੀ ਕਰਦਿਆਂ ਨੂੰ ਬਸ ਤੁਹਾਡੇ ਵਰਗੇ ਸਬੰਧੀ ਨਹੀਂ ਸੀ ਟੱਕਰੇ ਬੂਟਾ ਸਿੰਘ ਜੀ ਤੁਹਾਨੂੰ ਤਾਂ ਹੈਗੀ ਚਮਕੀਲੇ ਦੀ ਤਰਜ ਪਸੰਦ ਤੇ ਮੈਂ ਹੈਗਾ ਹਰਿੰਦਰ ਸ਼ਿੰਦੇ ਦਾ ਫੈਨ ਉਹ ਚਲੋ ਜਿਹਦਾ ਮਰਜ਼ੀ ਫੈਨ ਹੈ ਅਸੀਂ ਕੀ ਲੈਣਾ ਪਰ ਜਿਹੜਾ ਵਿਆਹ ਵਾਲਾ ਕਬਜ਼ਾ ਇਹ ਤੁਸੀਂ ਹੱਥ 'ਚ ਕਰ ਕਾਕਾ ਜੀ ਤੁਸੀਂ ਚੁੱਪ ਕੀਤੇ ਜੇ ਬੈਠੇ ਹੋ जे तुहानू कोई होर तर्ज पसंद है फिर ओ लवा देंगे हां मेनू तां जी बस मम्मी दी तर्ज पसंद है आ होई ना गल मेनू भी मम्मी पसंद है की मतलब मेरा मतलब है मम्मी दी हर गल कही मेनू पसंद है यानी इन्ना दा कहा सिर मथे हां ओ बल्ले हो मुंडिया लै तां अखबार पढ़ जाना लगदा तुरिया फिरया तां तू बाला है घुमया फिरया नहीं ਉਹ ਸਿੱਧਾ ਸਿੱਧਾ ਦੱਸ ਘੁੰਮਣ ਘਰੀਆਂ ਨਾ ਬਾ ਲੈ ਦੱਸ ਘੁੰਮਣ ਘਰੀਆਂ ਤੂੰ ਆ ਪੈ ਰਿਆ ਜੇ ਚੋਂ ਨਿਕਲਿਆ ਨਹੀਂ ਜਾਣਾ ਮੈਂ ਹਿਸਾਬ ਲਾ ਲਿਆ ਬਈ ਆਪਣੇ ਹਰਲੀਨ ਕੁੜੀ ਨਹੀਂ ਜਮਾ ਅੱਦੇ ਸੜਿਆ ਨਾ ਕੱਪੜਾ ਲੀੜਾ ਪਾਉਣ ਦਾ ਨਾ ਗੱਲ ਕਰਨ ਦਾ ਚੱਜ ਆ ਮੈਂ ਕੈਟ ਨੂੰ ਬਿੱਲੀ ਬਿੱਲੀ ਆਖੀ ਜਾਊ ਬਈ ਸ਼ਿੰਗਾਰੇ ਬਾਈ ਦੀ ਕੁੜੀ ਆ ਪਿੰਕੀ ਓਏ ਹੋਏ ਹੋਏ ਮੇਰੀ ਪਰੀ ਜਮਾ ਤੇਰੇ ਵੇਚ ਦੀ ਉੱਤੋਂ ਚੰਡੀਗੜ੍ਹ ਪੜਦੀ ਜਿੱਥੇ ਤੂੰ ਪੜਦ ਅਖੇ ਚੰਡੀਗੜ੍ਹ ਚੰਡੀਗੜ੍ਹ ਮੈਂ ਪੜਦੀ ਬਈ ਤੈਨੂੰ ਸੋਹਣਿਆ ਮਿਲਣ ਦੀ ਮਾਰੀ ਇੱਥੇ ਰੱਖ ਵੱਡੀ ਗੱਡੀ ਵੱਡਾ ਘਰ ਨੱਡੀ ਸੋਹਣੀ ਸਿਰਫ ਨਾਮ ਬਦਲਣ ਦੀ ਲੋੜ ਮਾਰ ਤੂੰ ਸੱਚ ਕਲੋਨੀ ਮੇਰੇ ਛੋਟੇ ਵੀਰ ਗੱਲ ਸੁਣ ਮੇਰੀ ਦੋ ਬੇੜੀਆਂ 'ਚ ਪੈਰ ਨਹੀਂ ਰੱਖੀਦਾ ਚੁੱਪ ਕਰਕੇ ਚੰਡੀਗੜ੍ਹ ਵਾਲੀ ਬੇੜੀ ਦਾ ਚੱਪੂ ਫੜ ਲਾ ਘੁੱਟ ਕੇ ਚੰਗਾ ਦੌਰਾ ਤਾਂ ਇਹਨੂੰ ਉਹ ਦਿਨ ਪੈਣਾ ਜਿੱਦਣ ਪਤਾ ਲੱਗਾ ਬੇੜੀਆਂ ਦੋ ਨਹੀਂ ਤਿੰਨ ਆ ਮਾਹੀ ਗੱਲਬਾਤ ਓਕੇ ਹੋ ਗਈ ਹੈ ਆਪਾ ਸੱਤ ਦਾ ਰੱਖਿਆ ਸੀ ਉਹਨੇ 6 ਸ਼ਾਮ ਦਾ ਰੱਖਤਾ ਠੀਕ ਹੈ ਹੁਣ ਆਪਾਂ 7 ਨੂੰ ਰਿਸੈਪਸ਼ਨ ਕਰ ਲੈਨੇ ਆ ਤੇ ਕੱਲ ਸ਼ਗਨ ਕਰ ਲਾਂਗੇ ਹਾਂਜੀ ਹਾਂਜੀ ਮਾਰ ਦੇ ਕੁੱਗੀ ਲਾ ਦੇ ਆਪਦੇ ਭਰਾ ਨੂੰ ਫੋਨ ਅੱਛਾ ਜੀ ਹੈਲੋ ਹਾਂਜੀ ਭੈਣ ਬਿਲਕੁਲ ਤਿਆਰੀਆਂ ਨੇ ਬਸ ਫਰੂਟ ਵਾਲਾ ਟੋਕਰਾ ਰਹਿ ਗਿਆ ਸੀ ਤਿਆਰ ਕਰਾਉਣ ਵਾਲਾ ਉਹ ਇਸ ਕਰਕੇ ਨਹੀਂ ਕਰਾਇਆ ਸੀ ਪਹਿਲਾਂ ਵੀ ਕਿਤੇ ਖਰਾਬ ਨਾ ਹੋ ਜਾਣ ਅੱਛਾ ਵੀਰ ਜੀ ਰਿਸ਼ਤੇਦਾਰਾਂ ਨੂੰ ਤਾਂ ਸਾਰੇ ਨੂੰ ਦੱਸਤਾ ਸੀ ਨਾ ਤੇ ਕਿਵੇਂ ਕਰਨਾ ਹੈ ਸਾਰਾ ਕੁਝ ਹਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਕਹਿ ਚੁੱਕੇ ਆ ਬਾਕੀ ਸਾਡਾ ਜਿਹੜਾ ਵਕੀਲ ਭਾਈਚਾਰਾ ਹੈ ਇਹਨਾਂ ਨੇ ਮਿੰਟਾਂ 'ਚ ਆ ਜਾਣਾ ਠੀਕ ਹੈ ਵੀਰ ਜੀ ਠੀਕ ਹੈ ਹਾਂਜੀ ਠੀਕ ਹੈ ਨਾ ਆ ਗੱਲ ਆ ਪੂਆ ਅੱਛਾ ਲਾ ਸ਼ਿੰਗਾੜੇ ਨੂੰ ਫੋਨ ਮੈਂ ਹੁਣੇ ਲਾ ਦੇਣਾ ਗਈ ਰਿੰਗ ਪੂਆ ਕਰੋ ਗੱਲ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਭੈਣ ਜੀ 6 ਤਾਰੀਖ ਯਾਨੀ ਕਿ ਕੱਲ ਹਾਂ ਤੁਸੀਂ ਸ਼ਗਨ ਦੀ ਪੂਰੀ ਤਿਆਰੀ ਰੱਖਿਓ ਦੱਸੋ ਭੈਣ ਜੀ ਨੇ ਕੰਮ 'ਚ ਦੇਰੀ ਕਾਦੀ ਇਹ ਦੱਸੋ ਵੀ ਸਵੇਰੇ ਮੂੰਹ ਨੇਰੇ ਆਈਏ ਜਾਂ ਸੂਰਜ ਦੀ ਟਿੱਕੀ ਚੜ ਲੈਣ ਦੀ ਉਹਨਾਂ ਨੇ 9 ਵਜੇ ਦਾ ਟਾਈਮ ਰੱਖਿਆ ਹੈ ਹਾਂਜੀ ਜੇ ਉਹ 9 ਵਜੇ ਆ ਰਹੇ ਹਨ ਜੀ ਤੇ ਆਪਾਂ 8:30 ਹੀ ਆ ਜਾਂਦੇ ਹਾਂ ਨਾ ਨਾ 8:30 ਨਹੀਂ ਪੂਰੇ 9 ਵਜੇ ਬਰਾਬਰ ਦੀ ਟੱਕਰ ਜਿਹਦੇ 'ਚ ਦਮ ਹੋ ਉਹੀ ਪਹਿਲਾਂ ਪਾ ਦੂਗਾ ਸ਼ਗਨ ਤਾਂ ਫਿਰ ਆਪਣੇ ਵੀ ਹੈ ਜੀ ਠੀਕ ਹੈ ਨਾ ਕੁੜੀਏ ਹਾਂਜੀ ਹਾਂਜੀ ਯੈਸ ਆਪਾਂ ਹੀ ਪਹਿਲਾਂ ਪਾਵਾਂਗੇ ਪੂਰਾ ਨਵੀ ਕੇਸ ਬਹੁਤ ਜ਼ਿਆਦਾ ਗੜਬੜ ਹੋ ਗਿਆ ਉਹ ਹੁਣ ਕੀ ਹੋ ਗਿਆ ਹੁਣ ਦੋਵੇਂ ਪਾਰਟੀਆਂ ਇਕੱਠੀਆਂ ਆ ਰਹੀਆਂ ਤੂੰ ਘਬਰਾ ਨਾ ਮੈਨੂੰ ਸਾਰਾ ਪਤਾ ਤੈਨੂੰ ਕਿਵੇਂ ਪਤਾ ਜਦੋਂ ਬੇਕਸੂਰ ਬੱਕਰੇ ਨੂੰ ਬਲੀ ਦੇਣ ਦੀਆਂ ਗੱਲਾਂ ਚੱਲਦੀਆਂ ਸੀ ਨਾ ਮੈਂ ਉੱਥੇ ਹੀ ਸੀ ਠੀਕ ਆ ਫਿਰ ਆਪੇ ਸੰਭੀ ਮੇਰੇ ਹੱਥ ਖੜੇ ਆ ਤੂੰ ਨਾ ਹੱਥ ਖੜੇ ਥੋੜੇ ਘੱਟ ਕਰੀ ਬੇਬੇ ਦੀਆਂ ਕੱਪੜੇ ਵਾਲੀਆਂ ਤਾਰਾਂ ਵੀ ਕਰੰਟ ਮਾਰਦੀਆਂ ਆਹ ਹੇ ਵਾਹਿਗੁਰੂ ਅੱਜ ਦੀ ਰਾਤ ਤਾਂ ਸੌਂਦੀ ਨੀਂਦ ਆਵੇ ਸਵੇਰ ਦੀ ਸਵੇਰੇ ਵੇਖੀ ਜਾਊਗੀ
शुक्र है यार सुपना ही सी। हेलो। ओ यार हेलो ना बोल तू छेती छाते आ पहला। की होए लड्डू? मेनू लगदा मेरी हेलो बोल जानी है। की? हेलो। हेलो संधू। हां बोल कंगन। यार असी आए ते इथे नवी ते माही दी व्याह दी सेटिंग करवाउण सी। अच्छा की होया? पर बेबे ते तेज आंटी दे पंगियां च असी ता आप फस गए। हुण मैनूं समझ नहीं आंदा आपां हुण की करांगे। यार तू प्लीज छेती इथे आ जा, मैं तेनूं व्हाट्सएप ते लोकेशन भेज रही हां, तू छेती आ। चल ठीक है आउना फिर, भेज दे। कित्थे फस गई कंगन तू? आ गया कंगन, बस हूं आ गया मैं। लाडो की होया? बुग्गे मैनूं बहुत भैड़ा सुपना आया यार, मैनूं लगदा सवेरे को ठीक नहीं होने वाला, सारे सुते आ, आपां निकल चलिए यार। लाडो मैं तुहानूं दस्या सी ना, सब मेरे वसों बाहर हो गया, थोड़ा मिठा हार गया, मां ते बेबे दे प्यार अगे। माही सारे सुते हैं यार, अपन निकल चलिए, बहुत हो गया यार। Keep going straight, you will reach in 10 minutes. At 0 meter take a right turn. You are going in a opposite direction, please make a left turn. You are going in a wrong direction, at a roundabout take a U-turn. Yeah. Sorry, अंग्रेजी समझ नहीं आती। कृपया ध्यान दें, अपने गंतव्य पर अतिशीघ्र पहुंचने के लिए आगे जाकर चौराहे से दाएं लें। की बोली हिंदी है? हिंदी? आगे से दाएं मुड़े। साला दाएं देखी हुंदा, चल इधर। महाशय दाएं तरफ लीजिए। नहीं बाएं तरफ लीजिए। दाएं बाएं की? ओ यार। कृपया ध्यान से सुने, आप जिस रास्ते पर चल रहे हैं उस पर रात को सफर करना उचित नहीं है। दाएं तरफ लीजिए और आगे जाकर एक तालाब आएगा। वो कीड़ा तालाब बक्के दा छप्पड़ है। हराम जादिया पहला अपनी जबान ते लगाम लगा, छप्पड़ नु हिंदी च तालाब कहंदे ने। किथे अद्धी रात नु साडी जान नु स्यापा पाई बैठा है बेवकूफा बेअकला, खब्बे मुड़ जा, फिर अग्गे जाके खूह तो खब्बे लेके सच्चे ले ली। चलो ठीक है। ए पंजाबी कदों बोलन लग गई ए? चलो वधिया, घटो घट समझ तां आउंदी है, अंग्रेजी दा साडे वैसे नहीं पल्ले पैंदी। अगले पिंड ते सत ते इक चौकीदार रात नु बैठा हुंदा है, उत्थों खब्बे लो। ਕਿਹੜਾ ਚੌਕੀਦਾਰ? ਕੋਈ ਇੱਥੇ ਹੈ ਤਾਂ ਹੈ ਨਹੀਂ, ਕਿੱਥੇ ਹੈ? ਬੇ ਪਤੰਦਰਾ ਅੱਜ ਉਹ ਬੈਠਾ ਨਹੀਂ, ਅੱਜ ਉਹ ਟਿੱਲਾ ਹੈ, ਮੈਂ ਤੇਰੇ ਵੱਲੋਂ ਕੱਲ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਦੂੰਗੀ, ਤੂੰ ਖੱਬੇ ਮਾਰ ਬੇ, ਤੇਰੀ ਭੂਆ ਵਾਲਾ ਖੱਬਾ ਖੱਬੇ ਮੁੜ, ਖੱਬੇ ਪਾਸੇ ਤੈਨੂੰ ਇੱਕ ਕਾਲਾ ਗੇਟ ਦਿਖੂਗਾ, ਬੇ ਬ੍ਰੇਕਾਂ ਮਾਰ, ਆਹੀ ਆ ਤੇਰੇ ਦੂਜੇ ਕੰਜਰ ਦਾ ਘਰ, ਐਵੇਂ ਨਾ ਅੱਧੀ ਰਾਤ ਨੂੰ ਤੁਰਿਆ ਕਰ, ਰਾਤ ਦੇ 1:30 ਵਜੇ ਸਾਡੀ ਜਨ ਨੂੰ ਸਿਆਪਾ ਪਾਇਆ ਹੋਇਆ, ਹੁਣ ਕਿਸੇ ਨੂੰ ਜਗਾਈ ਨਾ, ਕੰਧ ਟੱਪ ਕੇ ਵੜ ਜਾ, ਜਾ ਅੱਗੇ ਤੋਂ ਨਾ ਅੱਧੀ ਰਾਤ ਨੂੰ ਤੁਰੀ, ਅਸੀਂ ਵੀ ਸੋਣਾ ਹੁੰਦਾ, ਹੁਣ ਦਫਾਓ। ਠੀਕ ਹੈ ਡਾਰਲਿੰਗ, ਲਵ ਯੂ। ਕੰਜਰਾ ਡਾਰਲਿੰਗ ਆਪਣੀ ਮਾਂ ਨੂੰ ਆਖੀ। ਦਫਾਓ। ਬੱਠਲਾ ਵੇ ਬੱਠਲਾ ਸ਼ਰਾਬ ਛੱਡਦੇ ਨਹੀਂ ਛੱਡਦਾ, ਮਿੱਠੇ ਆਵੇ ਬੋਗੇ ਆਵੇ ਗਿੱਪੀ ਗਰੇ ਵਾਲਾ ਮੈਨੂੰ ਦਿਲੋਂ ਕੱਢ ਦੇ ਨਹੀਂ ਕੱਢਦਾ। ਕੀ ਹੋ ਗਿਆ ਬਈ, ਕੀ ਹੋ ਗਿਆ? ਤਿਆਰੀ ਚੱਲੀ ਜਾਂਦੀ ਆ ਨਾ, ਪਤਾ ਨੀ ਕੋਈ ਵੀ ਸਵੇਰੇ ਬਰਾਤ ਹੀ ਲੈ ਕੇ ਜਾਣੀ ਪੈ ਜੇ ਤੇ ਫਿਰ ਸਰਵਾਲਾ ਤਾਂ ਛੱਤੋਂ ਪੈਰ ਰੜੀ ਚਾਹੀਦਾ ਨਾ ਬਾਈ, ਤਾਂ ਕਮਲਾ ਹੋ ਗਿਆ ਲੱਗਦਾ। ਉਹ ਗੱਲ ਸੁਣ ਓਏ, ਤੈਨੂੰ ਵਲਾਂ ਵਾਲੀ ਪੱਗ ਬੰਨਣੀ ਆਉਂਦੀ ਆ? ਕਿਹੜੀ? ਜਿਵੇਂ ਦਿਲਜੀਤ ਬੰਦਾ? ਉਹ ਨਹੀਂ, ਜਿਵੇਂ ਜੱਸੜ ਬੰਦਾ। ਉਹ ਫਿਰ ਜੱਸੜ ਤੋਂ ਹੀ ਬਣਾ ਲਾ। ਹੁਣ ਮੈਂ ਜੱਸੜ ਨੂੰ ਬੁਲਾਵਾਂ ਵੀ ਬਾਈ ਮੇਰੀ ਪੱਗ ਬੰਨ ਕੇ ਜਾਈ, ਬੱਠਲਾ ਵੇ ਬੱਠਲਾ ਸ਼ਰਾਬ ਛੱਡਦੇ। ਲੈ ਮਿੱਤਰਾ, ਮੰਜਾ ਵੀ ਰੈਡੀ ਤੇ ਬਿਸਤਰਾ ਵੀ ਰੈਡੀ। ਉਹ ਕਿਤੇ ਨੈਵੀਗੇਟਰ ਤੇ ਨਹੀਂ ਸੈੱਟ ਕਰ ਗਈ? ਚੱਲ ਛੱਡ ਪਰੇ, ਆਪਾਂ ਕੀ ਲੈਣਾ, ਸੌ ਜੋ, ਸਵੇਰੇ ਦੇਖਾਂਗੇ ਕੀ ਹੋਊਗਾ। 4 ਵੱਜ ਗਏ ਉਹ ਮਿੱਤਰਾ। ਲੈ
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਦੋ ਘਰਾਂ ਦਾ ਪ੍ਰਾਹੁਣਾ ਹਮੇਸ਼ਾ ਭੁੱਖਾ ਹੀ ਰਹਿ ਜਾਂਦਾ ਹੁੰਦਾ। ਜੇ ਮੈਂ ਨਾ ਆਉਂਦਾ ਤਾਂ ਸਰਦਾਰ ਜੀ ਨਾਲ ਵੀ ਆਈ ਹੋਣੀ ਸੀ। ਹੈਲੋ, ਜਿਹੜੇ ਹਿਸਾਬ ਨਾਲ ਤੂੰ ਹਿਲਦਾ ਨਹੀਂ ਪਿਆ, ਮੈਨੂੰ ਲੱਗਦਾ ਤੇਰੇ ਇੱਥੇ ਹੀ ਪਾਣੀ ਪਾਉਣਾ ਪੈਣਾ। ਪਲਾਸਟਿਕ ਸਰਜਰੀ ਕਰ ਗਿਆ ਤੇ ਕੀ ਰੌਲਾ ਪਾਇਆ ਹੈ? ਉਹ ਰੌਲਾ ਮੈਂ ਨਹੀਂ ਪਾਇਆ, ਬੇਬੇ ਰੌਲਾ ਪੈ ਗਿਆ। ਉਹ ਖੰਗੂੜੇ ਕਿਆਂ ਨੂੰ ਫੋਨ ਕਰਦੇ, ਉਹਨਾਂ ਦਾ ਪ੍ਰਾਹੁਣਾ ਬਦਲ ਗਿਆ, ਰੌਲਾ ਤਾਂ ਤੂੰ ਪਾਈ ਜਾਂਦੀ ਹੈ। ਉਹ ਵੀਰੇ, ਉਹ ਪਾਣੀ ਦਾ ਤੂੰ ਪਿਆ ਤਾ, ਉਹਦੇ ਚਾਹ ਚੂ ਪਿਆਉਣ ਦਾ ਰਿਵਾਜ ਹੈਗਾ ਕਿ ਇੱਧਰ ਰੌਲਾ ਪਾਉਣਾ ਤੁਸੀਂ ਸਾਰੇ ਜਾਣੇ? ਵੀਰੇ, ਰਿਵਾਜ ਕੱਲਾ ਚਾਹ ਪਿਆਉਣ ਦਾ ਨਹੀਂ, ਰਿਵਾਜ ਹੋਰ ਚੀਜ਼ ਦਾ ਵੀ ਹੈਗਾ, ਪਤਾ ਲੱਗ ਜੂ ਤੈਨੂੰ। ਹਾਂ ਬਈ, ਵੱਡੀ ਗੱਠ ਬੰਨੀ ਛੋਟੇ, ਤੇਰੇ ਕੱਦ ਤੋਂ ਵੱਡੀ ਆ ਗੱਠ। ਬੇਬੇ, ਮੈਨੂੰ ਤਾਂ ਇਹ ਕਾਲੇ ਕੱਛਿਆਂ ਵਾਲਾ ਲੱਗਦਾ। ਕਾਲੇ ਕੱਛਿਆਂ ਵਾਲਾ ਨਹੀਂ, ਕੱਛਾ ਤੈਨੂੰ ਲਾਲ ਪਾਇਆ। ਤੈਨੂੰ ਕੀ ਪਤਾ ਵੇ ਇਹਨੇ ਲਾਲ ਕੱਛਾ ਪਾਇਆ? ਮੈਂ ਤਾਂ ਬੇਬੇ ਤੈਨੂੰ ਪਹਿਲਾਂ ਕਿਹਾ ਸੀ ਵੀ ਬੰਦਾ ਠੀਕ ਨਹੀਂ ਲੱਗਦਾ ਹੈ। ਉਹ ਠੀਕ ਨੂੰ ਮੈਨੂੰ ਮਲੇਰੀਆ ਹੋਇਆ, ਉਹ ਗੱਲ ਹੈ। ਜੇ ਤੇਰੇ ਇਹੀ ਲੱਛਣ ਰਹੇ ਨਾ, ਮਲੇਰੀਆ ਕੀ ਤੈਨੂੰ ਬਥੇਰਾ ਕੁਛ ਹੋ ਜੂਗਾ। ਸੰਧੂ, ਤੂੰ ਸੰਧੂ ਨਹੀਂ ਹੈ ਬੇਬੇ, ਇਹ ਸੰਧੂ ਹੈ। ਬੇਬੇ, ਜੇ ਇਹ ਜੀ ਕਹਿੰਦੇ ਆ ਤਾਂ ਇਹ ਸੰਧੂ ਜੀ ਹੈ। ਕਰ ਜਾਵੇ ਕੰਦਰ ਖਾਲੀ ਮੈਥੋਂ। ਕੰਗਨ, ਹਾਂਜੀ, ਤੂੰ ਇਸ ਮੁੰਡੇ ਨੂੰ ਜਾਣਦੀ ਹੈ? ਹਾਂਜੀ ਆਂਟੀ, ਸਾਡਾ ਕਾਮਨ ਫਰੈਂਡ ਹੈ, ਅਸੀਂ ਇਕੱਠੇ ਪੜ੍ਹਦੇ ਆ। ਓਏ ਖੋਲੋ ਇਸ ਮੁੰਡੇ ਨੂੰ, ਕਿੱਥੇ ਬੇਅਕਲਾਂ ਨਾਲ ਪਾਲਾ ਪੈ ਗਿਆ। ਅੱਛਾ, ਤੂੰ ਸਾਰੇ ਜਹਾਨ ਦੀ ਕੱਲੀ ਅਕਲ ਚੱਕੀ ਫਿਰਦੀ ਹੈ? ਜੇ ਸੰਧੂ ਹੈ ਤਾਂ ਨਵੀਂ ਕਿੱਥੇ ਹੈ? ਬੇਬੇ, ਗੱਲ ਕਰਦੀ ਹੈ ਕਿ ਬਿਟ ਕਰਦੀ ਹੈ? ਤੁਹਾਨੂੰ ਇਹ ਨਵੀਂ ਦਿਸਦਾ? ਇਹ ਨਵੀਂ ਨਹੀਂ ਦਿਸਦਾ, ਤਾਂ ਨਵੀਂ ਹੈ ਕਿੱਥੇ? ਚਲੋ ਸਾਰੇ ਲੱਭੋ ਨਵੀਂ। ਹਾਂਜੀ, ਕਮਾਲ ਦੀ ਗੱਲ ਹੈ, 150 ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ। ਇਹਦੇ ਕੋਈ ਮੈਨੂੰ ਤਾਂ ਖੋਲ ਦਿਓ। ਵੀਰੇ, ਜਿੱਥੇ ਆ ਕੇ ਤੂੰ ਫਸਿਆ ਨਾ, ਤੈਨੂੰ ਖੋਲਣਾ ਤਾਂ ਛੱਡ, ਤੇਰਾ ਬਹੁਤ ਕੁਝ ਖੁੱਲ ਜਾਣਾ। ਤੂੰ ਇੱਕ ਵਾਰੀ ਮੈਨੂੰ ਖੋਲ, ਫਿਰ ਦੇਖੀ ਮੈਂ ਤੇਰਾ ਦਿਮਾਗ ਕਿਵੇਂ ਖੋਲਦਾ। ਓ ਯਾਰ, ਓ ਯਾਰ, ਓ ਕੋਈ ਤਾਂ ਖੋਲ ਦੋ ਯਾਰ। ਮਰ ਜਾ ਪਰੇ ਹੋ ਜਾ। ਓ ਭਾਈ, ਲੱਭੋ ਨਵੀਂ ਨੂੰ। ਓ ਕਿਤੇ ਮਿਲਿਆ? ਓ ਬੇਬੇ, ਉਹ ਨਹੀਂ ਲੱਭਿਆ, ਮੈਂ ਤਾਂ ਆਟੇ ਵਾਲੀ ਪੇਟੀ ਵੀ ਫਰੋਲਤੀ। ਲੈ ਦੱਸ ਬੇਬੇ, ਮਗਰ ਲਾ ਸਟੋਰ ਵੀ ਖੋਲ ਕੇ ਦੇਖ ਲਿਆ, ਉੱਥੇ ਵੀ ਨਹੀਂ ਆ। ਆ ਬੂਆ, ਮੈਂ ਤਾਂ ਸਕੂਟਰ ਦੀ ਡਿੱਗੀ ਵੀ ਲੱਭਾ ਦਿਆ, ਲੱਭਾ ਨਹੀਂ ਨਵੀਂ ਕਿਤੇ। ਓ ਵੀਰੇ, ਤੂੰ ਕਿੱਥੇ ਜਾਈ ਇਹਨਾਂ, ਤੂੰ ਤਾਂ ਖੋਲ ਦੇ। ਬੈਠਾ ਰਹਿ ਟਿੱਕੇ। ਬੇਬੇ, ਨਵੀਂ ਤਾਂ ਨਵੀਂ, ਮਾਹੀ ਦਾ ਵੀ ਕੁਛ ਨਹੀਂ ਪਤਾ ਕਿੱਥੇ ਹੈ। ਪਤਾ ਕਰੋ ਮੁੰਡਾ ਕਿੱਥੇ ਹੈ। ਬੇਬੇ, ਮੁਰਗੀ ਖਾਨੇ 'ਚ ਵੀ ਦੇਖ ਲਿਆ, ਉੱਥੇ ਵੀ ਨਹੀਂ ਆ। ਭੂਤਨੀ ਦੀ ਆ ਮੁਰਗੀ ਖਾਨੇ ਨੂੰ, ਆ ਕੁੱਕੜਿਆ। ਓ ਮੈਨੂੰ ਵੀ ਖੋਲ ਦਿਓ, ਮੈਂ ਵੀ ਲੱਭ ਦਿੰਦਾ ਉਹਨੂੰ। ਮੈਂ ਤੂੰ ਚੁੱਪ ਕਰਕੇ ਬਹਿ ਜਾ। ਪਾਗਲ ਇਕੱਠੇ ਹੋਏ ਨੇ ਸਾਰੇ ਇੱਥੇ। ਬੂਆ, ਮੈਂ ਤਾਂ ਲੀੜੀ ਵਾਲੀ ਪਲੇਟੀ ਵੀ ਫਰੋਲਦੀ, ਨਵੀਂ ਨਹੀਂ ਲੱਭਾ ਕਿਤੇ। ਹਾਏ, ਪਤਾ ਨਹੀਂ ਮੇਰਾ ਪੁੱਤ ਕਿੱਥੇ ਚਲਾ ਗਿਆ। ਓ ਯਾਰ, ਨਵੀਂ ਦੇ ਚੱਕਰ 'ਚ ਕਿੱਥੇ ਫਸ ਗਿਆ ਮੈਂ? ਉਹ ਕਿੱਥੇ ਗਏ ਸਾਰੇ? ਮੈਨੂੰ ਕੀ ਪਤਾ ਬੇਬੇ, ਮੈਂ ਤਾਂ ਆਪ ਕਨਫਿਊਜ਼ ਹਾਂ, ਤਾਂ ਹੀ ਤਾਂ ਮੈਂ ਸੰਧੂ ਨੂੰ ਬੁਲਾਇਆ ਸੀ। ਇਹ ਮੈਨੂੰ ਲੱਗਦਾ ਕਿਤੇ ਬੇਬੇ ਨੇ ਤਾਂ ਨਹੀਂ ਫੁਰ ਕਰਾਤਾ ਰਵੀ ਨੂੰ। ਓਏ ਹੈਲੋ, ਫੁਰ ਕਰਨ ਨੂੰ ਬੇਬੇ ਸ਼ੰਕਰ ਜਾਦੂਗਰ ਹੈ, ਜਾ ਕੇ ਕੰਮ ਕਰ। ਓ ਯਾਰ, ਕਮਲੇ ਦਾ ਟੱਬਰ ਹੈ ਸਾਰਾ, ਕੰਗਣ ਕਿੱਥੇ ਫਸਾ ਗਈ ਮੈਨੂੰ ਇੱਥੇ? ਤੇ ਤੇਜ ਕਰੇ, ਮੁੰਡਾ ਕਿੱਥੇ ਭੇਜਿਆ ਤੂੰ? ਬੇਬੇ, ਮੈਂ ਨਹੀਂ ਭੇਜਿਆ, ਤੁਸੀਂ ਭੇਜਿਆ ਹੋਏਗਾ। ਓ ਭਾਈ, ਤੂੰ ਤਾਂ ਖੋਲ ਜਾ ਕੇ। ਹਾਂ, ਲੋ ਕਰ ਲੋ ਘਿਓ ਨੂੰ ਪਾਂਡਾ, ਇਹ ਤਾਂ ਸ਼ਗਨ ਵੀ ਬੈਣ ਬਾਜਿਆਂ ਨਾਲ ਪਾਉਣ ਆਏ ਆ। ਜਿਹੜੇ ਹਿਸਾਬ ਨਾਲ ਲਾੜਾ ਗੁਆਚਿਆ ਆ, ਮੈਨੂੰ ਲੱਗਦਾ ਇੱਥੇ ਸ਼ਗਨ ਨਹੀਂ, ਪਟਾਕੇ ਪੈਣਗੇ। ਮੈਨੂੰ ਤਾਂ ਸਾਰਾ ਚੱਕਰ ਚਲਾਇਆ ਬੇਬੇ ਦਾ ਲੱਗਦਾ, ਹੁਣ ਦੇਖੋ ਜੀ ਕਿੱਦਾਂ ਮੂੰਹ ਮੂੰਹ ਠਗਣੀ ਬਣਦੀ ਫਿਰਦੀ ਹੈ। ਅੰਨ ਚਾਰਜੇ ਨੇ ਕਿਵੇਂ ਮੂੰਹ ਕੱਢਿਆ ਖੁਰਚ ਕੇ ਖੁਸਰੇ ਦੀ ਅੱਡੀ ਵਰਗਾ। ਭਾਜੀ, ਇਹ ਕੌਣ ਆ? ਸ਼ਕਲੋਂ ਨਹੀਂ ਦਿੰਦਾ, ਸ਼ਿੰਗਾਰਾ ਕੱਟਿਆਂ ਦਾ ਵਪਾਰੀ ਹੈ। ਲੱਗਦਾ ਤਾਂ ਹੈ ਆਪਣਾ ਮੁਕਾਬਲਾ ਕਰਨ ਨੂੰ ਫਿਰਦਾ। ਕਿੱਥੋਂ ਕਰ ਲੂ? ਚਲੋ ਬਾਜ ਵਾਲਿਓ, ਤੁਸੀਂ ਵੀ ਸਿੱਟੋ ਚਮਕੀਲਾ। ਓਏ, ਤੇਰੇ ਵਰਗੇ ਝੋਟੇ ਬਥੇਰੇ ਨੱਥੇ ਆ ਮੈਂ, ਲੰਡੂ ਵਹਿੜਕਾ। ਓਏ ਖੜੇ ਕੀ ਕਰਦੇ ਹੋ, ਚੱਕ ਦਿਓ ਪੀਪਣੀਆਂ। ਸਿੰਘ ਦਾ ਮੁਕਾਬਲਾ।
ਆਖਾ ਹੈ ਉਹ ਜੋ ਜੋ ਕਰਦੇ ਤੁਸੀਂ ਕੀਤਰੀਆਂ ਵਜਾਈ ਜਾਂਦੇ ਆ ਉਹ ਬਤੰਦਰ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਉਹ ਕਹਿ ਭੱਜੋ ਉਹ ਮੈਂ ਤੈਨੂੰ ਵੀ ਆ ਓ ਮਾਈ ਗੋਡ ਤੇਰੇ ਕਿੰਨੇ ਰੈਸ਼ਸ ਪੈ ਗਏ ਯਾਰ ਓਏ ਜਲਦੀ ਕੋਲ ਇਹਨਾਂ ਨੇ ਹੋਰ ਪਤਾ ਨਹੀਂ ਕੀ ਪਾ ਦੇਣਾ ਹਾਂ ਹਾਂ ਚੱਕ ਲਿਓ तेनू मुद्दा मार के उत्ते बह जाना किसी ने मैं बेबे आले पासे होना सरवाला बनना सरवाले नू तू केजी च पढ़दा वो लाड़े तो बड़ा भी सरवाला हुंदा कदे कोई क्यों ਪਰੌਣੇ ਤੋਂ ਵੱਡਾ ਬੰਦਾ ਸਰਵਾਲਾ ਨਹੀਂ ਬਣ ਸਕਦਾ ਸਰਵਾਲਾ ਨਹੀਂ ਬਣ ਸਕਦਾ ਸਿਰਫ ਸਾਲਾ ਹੀ ਬਣ ਸਕਦਾ ਜੇ ਤੂੰ ਬਣਨਾ ਤਾਂ ਦੇਖ ਲੈ ਉਹ ਤਾਂ ਬਣ ਕੇ ਐਕਸਪਾਇਰ ਵੀ ਹੋ ਗਏ ਚੰਗਾਰੇ ਵਾਲਾ ਪਾਸਾ ਭਾਰਾ ਪਈ ਜਾਂਦਾ ਇਹਨਾਂ ਦੀਆਂ ਮੀਂਗਣਾ ਕਢਾ ਕੇ ਆਇਓ ਤੂੰ ਮੀਂਗਣਾ ਦੀ ਗੱਲ ਕਰਦਾ ਮੈਂ ਇਹਨਾਂ ਦੀ ਮੋਕ ਨਾ ਕਢਾਈ ਤਾਂ ਕਹੀ बैठो भी सारे आप अपनी जगह ते हैं अपने घर समझो इनू अपना ही घर है खड़े रहो की पता केड़े वेले भजना पैजे घर आले आउणगे इज्जत मान नाल बिठाउणगे आखिरकार नू तुसी शिंगारा सिंह मोड़ नाल आए हो ओ बेबे किथे हो मन्या के आपा कम काली च रखे है पर आपा पहला मोर्चा फतेह करना है जे तू अपनी खैर चाहनी है ना तो भली भांति दस दे मुंडा किथे है नहीं ता की मेरे सर गल मरन तो पहला बेबे दस दे नवी नु किथे भेजया है नहीं मैं जोरी जोरी नहीं भेजना सी हिक दे जोर ते भेजना सी ओ मेरा पोता है बेबे मेरे कोल भी जोर है जे तुहाडा पोता है ना ते मेरा भी पोता है मैं जमया उनु जो कुछ भी हो रहा है ना सब तेरे करके हो रहा है मैं भी यही कह रही हां की कहनी है ए जो कुछ भी हो रहा है ना ये सब तुहाडे करके हो रहा है नहीं तेरे ना बोलने घर पकदा मैं सच्ची बोलिया मैं केड़ा गंडा समा रहा नहीं जा परा हां तू ना हटी ससकाल बेबे ससकाल पुत जिंदा रह की हाल चाल है भाई बस ठीक है जी बेबे बुलाओ नवी नु शगन पाके आपा कम नवेड़िए परे भाई काका अपना पता नहीं किथे गया उड़ीक लेने हां बस आंदा ही होगा जदो पता ही नहीं किथे गया फिर की पता आवे जा ना आवे आऊगा तो सही बस आजे मैं तो ड्राइव थ्रू ही शगन पाके फरर हो जाना ले दस ओ तेरा भला होवे ओए जज किथे आ गया बूटिया इने तेरीया किते जड़न लगंडरियां ते दसा एदे मथे ना लगी ओए नहीं तो मथा खोल दू हुन तू फटाफट मिस्टर इंडिया बन जाओ करे कोई बंदा ही नहीं दींदा कारी मुर्गी खाना बनया पे सारे ही अंदर बड़े बैठे हैं दर्शना मैनू तो कोई दाल च काला लगदा ही है शिंगारा सिंह मौड़ दी कोई आयो भगत करनी नहीं आया है बंद करो पीपड़ियां बज जे बंद करो ससिकाल वीर जी जी हेलो ससिकाल बहन जी शुक्रिया तुसी बैठो चाय वाय पियो बैठो बहन जी ने कहता बैठो तो फिर बैठो यार हां नवीन किथे गया है बस आंदा ही होएगा हां जी ओ बूटिया इधर आ छेती आ गया जी कादा बूटा जी ओ पौधिया किधर लुगण मीचियां खेड़दा फिरदा ओए हैं ओ लिया कोई तत्ता ठंडा कमलिया मेनू लगदा अज मेरी सेवा हो जानी है बेबे हां बेबे नवीन मैं नहीं भेजिया भेजिया मैं भी नहीं फिर फिर ते आसे पासे ही गया होएगा सब तेरा कीता कराया ये शगन वाले दिन उत्तर दक्षिण किवे कठे होए पए ने गल हजम नहीं हो रही बेबे लड़न दे बजाय असी पता लगाइए कि नवी गया किथे है अच्छा तैनू ये लड़ाई लगदी है ना पता कर ले फिर बुआ रब ने सस कहो जी शै बनाई है चुप कर मैं भी ते ससा नहीं मैं तुहाडी गल नहीं कर रहा मैं इस बेबे दी गल कर रहा भाई पता नहीं रब ने केड़ा सॉफ्टवेयर फिट करता जेड़ा किसी ने मैच ही नहीं कर रहा दवा तैनू एक चप्पल अच्छा लगदा मैच कर गया ही ओए बेबे हुन देर का दी है शगन पवा के दे कमन वेड़ो आ मेरे नाल दे ते कहंदे सानू भुख लगी है भुखे मरे पए ने शगन मैं पौणा नवी ता करे है नहीं है ओनु की होया मैनू लगदा
ਉਹਨੂੰ ਪਿੰਕੀ ਭਜਾ ਕੇ ਲੈ ਗਈ। ਉਹ ਪਿੰਕੀ ਨੂੰ ਤਾਂ ਆਪ ਨੂੰ ਪੋਲੀਓ ਹੋਇਆ ਪਿਆ, ਉਹ ਕਿਵੇਂ ਲੈ ਜੂਗੀ ਭਜਾ ਕੇ? ਇਹੋ ਜਿਹੇ ਮੌਕਿਆਂ ਤੇ ਤਾਂ ਬਿਨਾਂ ਖੰਭਾਂ ਤੋਂ ਕੁੜੀਆਂ ਉਡਾ ਕੇ ਲੈ ਜਾਂਦੀਆਂ ਮੁੰਡਿਆਂ ਨੂੰ। ਬੇਬੇ ਨੂੰ ਬੜਾ ਪਤਾ ਇਹਨਾਂ ਗੱਲਾਂ ਦਾ। ਕੀ ਕਿਹਾ ਪੁੱਤ? ਕੁਛ ਨੀ ਮਾਤੇ, ਸਭ ਠੀਕ ਤਾਂ ਹੈ ਨਾ ਜੀ? ਵੈਸੇ ਤੇ ਸਭ ਠੀਕ ਹੈ, ਪਰ ਨਵੀਂ ਪਤਾ ਨੀ ਕਿੱਥੇ ਚਲਾ ਗਿਆ। ਨਵੀਂ ਚਲਾ ਗਿਆ? ਤੁਸੀਂ ਇਸ ਨੂੰ ਮਾਮੂਲੀ ਗੱਲ ਨਾ ਲਓ ਜੀ। ਸ਼ਗਨਾ ਵਾਲੇ ਦਿਨ ਕੋਈ ਉਹ ਖੇਤਾਂ 'ਚ ਜੰਗਲ ਪਾਣੀ ਤਾਂ ਗਿਆ ਨੀ ਜੀ। ਮਾਫ਼ ਕਰਨਾ ਭੈਣ ਜੀ, ਮੇਰਾ ਆਉਂਦੇ ਦਾ ਹੀ ਮੱਥਾ ਠਣਕਿਆ ਸੀ। ਜੇ ਤੁਸੀਂ ਕਹੋ ਤਾਂ ਮੈਂ ਦੇਖ ਕੇ ਆਵਾਂ। ਨਹੀਂ ਨਹੀਂ, ਆ ਜੂਗਾ। ਮੈਨੂੰ ਤੁਸੀਂ ਪਰੇਸ਼ਾਨ ਲੱਗ ਰਹੇ ਹੋ ਭੈਣ ਜੀ। ਹਾਂ, ਤੁਸੀਂ ਜਿਹੜੀ ਵੀ ਗੱਲ ਆ ਨਾ ਉਹ ਖੁੱਲ ਕੇ ਦੱਸੋ। ਖੁੱਲ ਕੇ ਮੈਂ ਦੱਸਦਾ, ਨਵੀਂ ਦਾ ਕੋਈ ਅਤਾ ਪਤਾ ਨੀ ਵੀ ਉਹ ਕਿੱਥੇ ਗਿਆ, ਪਰ ਤੁਸੀਂ ਜਾਣਾ ਨੀ। ਮੋਰਚਾ ਲਾ ਕੇ ਡਟੇ ਰਹੋ, ਆਪਾਂ ਹੀ ਮੋਰਚਾ ਫਤਿਹ ਕਰਾਂ, ਠੀਕ ਹੈ? ਆਪਣੇ ਡੋਲੂ, ਉਹ ਕੀ ਨਾਂ ਤੇਰਾ ਬੱਠਲਾ? ਉਹ ਚੱਲ, ਜਿਹੜਾ ਵੀ ਭਾਂਡਾ ਹੈਗਾ ਪਰਾਉਣੇ ਨੇ ਸੇਵਾ ਕਰ ਰਹੀ ਸੀ ਆਣ ਕੇ। ਉਹ ਬੱਠਲਾ ਇੱਧਰ ਆ, ਇੱਧਰ ਕਿਉਂ ਗੋਹੇ ਨਾਲ ਭਰਿਆ ਖੜਾ ਤੂੰ? ਉਹ ਬੱਠਲਾ ਇੱਧਰ ਆ ਓਏ। ਉਹ ਤੈਨੂੰ ਪਰਾਉਣਾ ਬੁਲਾਉਣ ਡਿਆ ਛੇਤੀਆਂ। ਬੱਠਲਾ ਇੱਧਰ ਆ। ਉਹ ਤੂੰ ਜੇ ਉਧਰ ਗਿਆ ਤਾਂ ਲੱਦਾ ਤੋੜ ਦੂ ਤੇਰੀ। ਪਹਿਲਾਂ ਸਾਡੀ ਗੱਲ ਸੁਣਿਆ ਨਹੀਂ? ਇੱਧਰ ਆ ਕੇ ਸ਼ਿੰਗਾਰਾ ਸਿੰਘ ਮੋੜ ਦੀ ਸੇਵਾ ਕਰ, ਜਲਦੀ ਆ। ਮੈਨੂੰ ਪਹਿਲਾਂ ਉਹ ਬੰਦਾ ਲੱਭ ਜੇ ਜਿਹਨੇ ਮੇਰੀ ਛੇੜ ਪਾਈ ਆ। ਬੱਠਲ ਤੇਰਾ ਨਾ ਨਹੀਂ ਬੱਠਲ। ਨਹੀਂ, ਕੀ ਹੈ ਨਾ ਤੇਰਾ ਫਿਰ? ਗਿੱਪੀ ਗਰੇਵਾਲ। ਜਾ ਓਏ ਵੱਡਾ ਗਿੱਪੀ ਗਰੇਵਾਲ। ਯੈਸ ਟੋਕਰੀ। ਯੈਸ ਸਰ। ਕਮ ਆਨ, ਕਮਿੰਗ। ਵਜਾਓ ਪੀਪਣੀਆਂ। ਕੰਪੀਟੀਟਰ ਨਾਲ ਆਵਾਜ਼ ਵੀ ਉੱਚੀ ਤੇ ਸੁਰ ਵੀ ਉੱਚਾ ਹੋਣਾ ਚਾਹੀਦਾ। ਸੁਰ ਉੱਚੀ ਹੋਣੀ ਚਾਹੀਦੀ ਵੱਡੇ ਪਿੰਦਰੀਕੀਏ ਦੀ। ਲੈ ਸਾਡੀਆਂ ਵੀ ਤਿਆਰੀਆਂ ਨੇ, ਚਲੋ ਵੀ ਬਾਜ ਵਾਲੇ ਹੋ ਜਾਓ ਸ਼ੁਰੂ। ਚਲੋ ਜੀ ਚਲੋ, ਉਹ ਠੰਡੇ ਦਿੱਤੇ ਜੇ ਪਿੱਛੇ ਲੈ ਜਾ ਲੈ ਜਾ। ਦੇਖ ਕਾਕਾ ਕਿੰਨਾ ਸੋਹਣਾ ਲੱਗਦਾ। ਕਿੰਨਾ ਸੋਹਣਾ ਲੱਗ ਰਿਹਾ ਮੇਰਾ ਪੁੱਤ, ਉਹ ਕਾਲਾ ਟਿੱਕਾ ਲਿਆ ਉਹ ਕਿਤੇ ਨਜ਼ਰ ਨਾ ਲੱਗੇ। ਹਰਲੀਨ ਦੀ ਜੋੜੀ ਬਹੁਤ ਜਚੀ ਇਹਦੇ ਨਾਲ। ਹਰਲੀਨ, ਮੇਰੀ ਧੀ ਪਿੰਕੀ ਨਾਲ ਜੋੜੀ ਵਧੀਆ ਲੱਗੂਗੀ। ਹਾਂ, ਜਚਣੀ ਹੈ ਪਿੰਕਾ ਦੇ ਨਾਲ। ਬੇਬੇ ਵੀਰ ਜੀ, ਜੋ ਵੀ ਹੋਇਆ ਠੀਕ ਹੋਇਆ। ਕੱਲ ਮੈਂ ਮਾਹੀ ਤੇ ਨਵੀਂ ਦੀ ਗੱਲਾਂ ਸੁਣੀਆਂ। ਸਾਰੇ ਸੁੱਤੇ ਆ ਯਾਰ, ਆਪਾਂ ਨਿਕਲ ਚੱਲੀਏ, ਬਹੁਤ ਹੋ ਗਿਆ ਯਾਰ। ਨਹੀਂ ਨਵੀਂ, ਜੇ ਏਦਾਂ ਹੀ ਕਰਨਾ ਹੁੰਦਾ ਇਹ ਆਪਸ਼ਨ ਤਾਂ ਬਹੁਤ ਪਹਿਲਾਂ ਵੀ ਸੀ। ਮੈਂ ਆਪਣੇ ਪਾਪਾ ਦਾ ਸਿਰ ਨੀਵਾਂ ਨਹੀਂ ਕਰਾਉਣਾ ਚਾਹੁੰਦੀ। ਫਿਰ ਮੇਰਾ ਕੀ ਹੋਊਗਾ, ਮੈਥੋਂ ਨਹੀਂ ਰਹਿ ਹੋਣਾ ਤੇਰੇ ਬਿਨਾਂ। ਮੈਂ ਮੰਮੀ ਤੇ ਬੇਬੇ ਨੂੰ ਆਪੇ ਸਮਝਾ ਲੂੰ। ਬਹੁਤ ਲੇਟ ਹੋ ਗਏ ਆ, ਤਾਂ ਹੀ ਮੈਂ ਤੈਨੂੰ ਕਹਿੰਦੀ ਸੀ ਘਰ ਗੱਲ ਕਰ ਲੈ, ਪਰ ਤੂੰ ਮੇਰੀ ਕਦੇ ਨਹੀਂ ਸੁਣੀ। ਤੂੰ ਹਮੇਸ਼ਾ ਮੈਨੂੰ ਲਾਈਟਲੀ ਲੈਂਦਾ ਰਿਹਾ ਨਵੀ। ਜੇ ਆਪਾਂ ਇੱਦਾਂ ਕੀਤਾ ਤਾਂ ਸੋਚ ਆਪਣੇ ਘਰਦਿਆਂ ਤੇ ਕੀ ਬੀਤੂਗੀ। ਲਾਡੋ, ਜੇ ਆਪਣਾ ਪਿਆਰ ਸੱਚਾ ਹੋਇਆ ਨਾ ਤਾਂ ਰੱਬ ਸਭ ਠੀਕ ਕਰੂਗਾ, ਜ਼ਰੂਰ ਕਿਸੇ ਨਾ ਕਿਸੇ ਨੂੰ ਭੇਜੂਗਾ। ਜੇ ਤੂੰ ਥੋੜ੍ਹੀ ਜਿਹੀ ਵੀ ਹਿੰਮਤ ਕੀਤੀ ਹੁੰਦੀ ਨਾ ਤਾਂ ਜਾ ਦੇਣ ਦੇਖਣ ਨੂੰ ਨਾ ਮਿਲਦਾ। ਮੇਰਾ ਤਾਂ ਜੀ ਕਰਦਾ ਮੈਂ ਜ਼ਹਿਰ ਖਾ ਕੇ ਮਰ ਜਾਂ। ਮਾਹੀ, ਜੇ ਤੂੰ ਮੈਨੂੰ ਨਾ ਮਿਲੀ ਨਾ ਤਾਂ ਸੱਚੀ ਇੱਦਾਂ ਹੀ ਹੋਊਗਾ। ਮੈਂ ਇਸ ਬਾਰੇ ਹਰਲੀਨ ਨਾਲ ਵੀ ਗੱਲ ਕੀਤੀ। ਦੀਦੀ, ਮੈਂ ਕਈ ਵਾਰ ਤੁਹਾਨੂੰ ਤੇ ਵੀਰ ਨੂੰ ਦੱਸਣਾ ਚਾਹਿਆ ਪਰ ਕਦੀ ਹਿੰਮਤ ਨਹੀਂ ਬਣੀ। ਮੈਂ ਨਵੀਂ ਨੂੰ ਵੀ ਫੋਨ ਕੀਤਾ ਪਰ ਉਹਨੇ ਕਦੀ ਚੱਕਿਆ ਹੀ ਨਹੀਂ। ਉਹ ਤਾਂ ਮੈਥੋਂ ਦੂਰ ਹੀ ਭੱਜਦਾ ਰਿਹਾ। ਪਰ ਅਸਲ ਗੱਲ ਤਾਂ ਇਹ ਆ ਕਿ ਮੈਂ ਵੀ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ। ਤੁਸੀਂ ਨਾ ਨਵੀਂ ਦਾ ਵਿਆਹ ਮਾਹੀ ਨਾਲ ਹੀ ਕਰ ਦਿਓ, ਨਹੀਂ ਤਾਂ ਦੀਦੀ ਮੈਨੂੰ ਲੱਗਦਾ ਕਿ ਅਸੀਂ ਕਦੀ ਇੱਕ ਦੂਜੇ ਨਾਲ ਖੁਸ਼ ਨਹੀਂ ਰਹਿ ਪਾਵਾਂਗੇ। ਭੂੜਾ ਸਾਹਿਬ, ਟੋਕਰਾ ਆਪਣਾ ਕਿਸ ਕੰਮ ਦਾ? ਟੋਕਰਾ ਆਪਾਂ ਇਹਨਾਂ ਨੂੰ ਦੇ ਦਈਏ। ਹਾਂਜੀ, ਮੈਨੂੰ ਬੁਲਾਇਆ ਜੀ, ਮੈਂ ਜੀ ਟੋਕਰਾ। ਓਏ ਤੂੰ ਕਿਹੜੇ ਤੂਤ ਦਾ ਬੁਣਿਆ ਹੋਇਆ ਟੋਕਰਾ, ਤੇਰੇ ਚ ਪਾਈਆ ਤਾਂ ਅੰਗੂਰ ਨਾ ਪੈਣ। ਹੈ, ਤੂੰ ਤਾਂ ਨਿੱਕੀ ਜੀ ਟੋਕਰੀ ਹੈ।
ਇਹ ਗੱਲ ਸਹੀ ਕਹਿ ਰਹੇ ਨੇ ਆਪਾਂ ਟੋਕਰਾ ਇਹਨਾਂ ਨੂੰ ਦੇ ਦਿੰਨੇ ਆ ਨਹੀਂ ਨਹੀਂ ਆਪਾਂ ਟੋਕਰਾ ਕਿਸ ਨੂੰ ਕਿਉਂ ਦੇਣਾ ਜਿਹੇ ਜੀ ਹਰਲੀਨ ਤੇ ਲਵਲੀਨ ਉਹੇ ਜੀ ਮੇਰੀ ਇਹ ਭੈਣ ਮੈਂ ਆਪਣੇ ਹੱਥੀਂ ਕੰਨੇ ਦਾਨ ਕਰੂੰ ਇਹਦਾ ਵੀ ਵੀਰ ਜੀ ਹੁਣ ਤੁਸੀਂ ਦੱਸੋ ਮੈਂ ਠੀਕ ਕੀਤਾ ਕਿ ਗਲਤ ਕੀਤਾ ਬਿਲਕੁਲ ਸਹੀ ਕੀਤਾ ਮੇਰੀ ਭੈਣ ਓਏ ਵੀਰਾ ਨਹੀਂ ਦੱਸਦਾ ਮੈਂ ਦੱਸੂਗਾ ਆ ਜਿਹੜੇ ਮੇਰੇ ਨਾਲ ਆਇਆ ਨਾ ਇਹ ਸਾਰੇ ਭਲਵਾਨ ਹੈ ਕਬਜ਼ਾ ਲੈਨੇ ਆ ਅਸੀਂ ਓਏ ਦੇਖਦੇ ਕੀ ਹੈ ਅੱਜ ਲਾੜੇ ਤੇ ਕਬਜ਼ਾ ਕਰੋ ਰੁਕ ਜਾ ਸਿੰਘਾਰੇ ਪਹਿਲਾਂ ਮੇਰੇ ਨਾਲ ਗੱਲ ਕਰ ਤੇਰੇ ਨਾਲ ਕੀ ਗੱਲ ਕਰਾਂ ਤੇਜ ਕੌਰੇ ਤੂੰ ਤਾਂ ਮੇਰੇ ਸੁਪਨੇ ਮਿੱਟੀ 'ਚ ਮਿਲਾ ਕੇ ਰੱਖਤੇ ਉਹ ਮੈਂ ਤਾਂ ਤੇਰੇ ਨਾਲ ਰਿਸ਼ਤੇਦਾਰੀ ਪਾ ਕੇ ਤੇਰੀ ਜ਼ਮੀਨ ਤੇ ਮੌੜ ਕਲੋਨੀ ਕੱਟਣੀ ਸੀ ਓਏ ਭਲਵਾਨੋ ਕਰ ਲੋ ਲਾੜੇ ਤੇ ਕਬਜ਼ਾ ਦੇਖਦੇ ਕੀ ਹੋ मैं लुट आ गया वै मेरा किसी ना कोई लेना देना नहीं वै शराब पीना नहीं लड़ाई कर दा नहीं सालिया फिर तू कादा गुंडा होया ਪਾਜੀ ਮੈਂ ਤਾਂ ਆਪਣੇ ਬੰਦਾ ਟੋਕਰਾ ਕੋਈ ਨੀ ਪੁੱਤ ਬਹਿੰਦੀ ਗੰਗਾ ਝੱਤ ਧੋ ਲੈਣੇ ਚਾਹੀਦੇ ਆਪਦਿਆਂ ਦੇ ਵੀ ਚਾਰ ਲਾ ਦੇਣੀਆਂ ਚਾਹੀਦੀਆਂ ਪਾਜੀ ਲੈਣਾ ਚਾਹੀਦਾ ਮੌੜਸਿਆ ਭੱਜ ਲੈ ਕਲੋਨੀ ਤਾਂ ਕੱਟ ਕੇ ਜਾ ਹੁਣ ਇੱਧਰ ਚੱਲਿਆ ਅਖੇ ਕਲੋਨੀ ਕੱਟਣੀ ਆ ਜ਼ਮੀਨ ਤੇ ਉਹ ਚੱਜ ਨਾਲ ਆਪਦੇ ਨਹੁੰ ਤਾਂ ਕਦੇ ਕੱਟੇ ਨੀ ਮੌੜ ਕਲੋਨੀ ਕੱਟੂ ਹੁਣ ਪਤਾ ਲੱਗੂ ਜਦੋਂ ਤੇਰੇ ਮੌਰੀ ਮੌੜ ਭੰਨੇ ਅਸੀਂ ਛੱਡ ਅਸੀਂ ਜਿਉਣੇ ਮੌੜਕਿਆਂ ਚੋਂ ਹੁੰਨੇ ਆ ਹਾਂ ਤੂੰ ਜਾ ਆਪਦੀ ਘੋੜੀ ਖੋਲ ਕੇ ਲੈ ਜਾ ਜਿਉਣੇ ਮੌੜ ਜਾਨ ਨਹੀਂ ਦੇਣੇ ਖਰਜੋ ਥੋੜੀ ਵੱਡੇ ਕਬਜ਼ਾ ਲੈਣ ਵਾਲਿਆਂ ਦੀ ਅੱਜਾ ਮੈਨੂੰ ਪਹਿਲਾਂ ਹੀ ਪਤਾ ਸੀ ਕਾਲੇ ਨੇ ਇਹੀ ਕਰਤੂਤ ਕਰਨੀ ਹੈ ਓਏ ਭੂਆ ਦਾ ਭਤੀਜਾ ਕਿੱਥੇ ਹੈ ਲੈ ਬਈ ਬੂਟਿਆ ਇਸ ਘਰ ਚ ਤਾਂ ਤੇਰੀਆਂ ਜੜਾਂ ਪੱਟੀਆਂ ਗਈਆਂ ਹੁਣ ਕੋਈ ਨਵੀਂ ਭੂਆ ਲੱਭ ਕੇ ਉਹਦੇ ਘਰ ਜੜਾਂ ਲਾ ਚੱਲ ਉਹ ਸ਼ੇਰਾ ਆਇਆ ਵੱਡਾ ਭੂਆ ਦਾ ਭਤੀਜਾ ਅੱਖਾਂ ਕੀ ਖੇਖਣ ਕਰਦੇ ਫਿਰਦੇ ਨੇ ਨਵੀ ਠੀਕ ਹਾਂ ਤੂੰ ਠੀਕ ਹੈ ਨਾ ਹਾਂ ਮੈਂ ਵੀ ਠੀਕ ਹਾਂ ਚੱਲ ਕੋਈ ਨਾ ਹੁਣ ਤਾਂ ਹੋ ਗਿਆ ਆਪਣਾ ਵਿਆਹ ਹੁਣ ਆਪਾਂ ਕੀ ਕਰਾਂਗੇ ਇਹਨਾਂ ਦਾ ਤਾਂ ਹੋ ਗਿਆ ਵਿਆਹ ਹੁਣ ਆਪਾਂ ਵੀ ਵਿਆਹ ਕਰਾਂਗੇ ਨਵੀ ਨਵੀ ਮੰਮੀ ਮੇਰੀ ਗੱਲ ਤਾਂ ਸੁਣੋ ਤੂੰ ਚੁੱਪ ਕਰ ਜਾ ਤੇਰੀ ਕੋਈ ਗੱਲ ਨਹੀਂ ਸੁਣਨੀ ਤੇ ਮਾਹੀ ਤੂੰ ਠੀਕ ਨਹੀਂ ਕੀਤਾ ਹੁਣ ਪਤਾ ਲੱਗਿਆ ਮੈਨੂੰ ਕਿਵੇਂ ਮਹਿਸੂਸ ਹੋਇਆ ਸੀ ਜਦੋਂ ਤੂੰ ਮੇਰੇ ਪੁੱਤ ਨਾਲ ਮੇਰੀ ਮਰਜ਼ੀ ਦੇ ਖਿਲਾਫ ਵਿਆਹ ਕੀਤਾ ਸੀ ਚੱਲ ਹਿਸਾਬ ਬਰਾਬਰ ਹੋ ਗਿਆ ਮੈਂ ਤਾਂ ਕਮਲੀ ਸੀ ਜਿਹੜਾ ਤੇਰੇ ਨਾਲ ਇਹੋ ਜਿਹਾ ਵਰਤਾਵ ਕਰਦੀ ਰਹੀ ਹੁਣ ਤੂੰ ਮਾਹੀ ਨਾਲ ਇਹੋ ਜਿਹਾ ਸਲੂਕ ਨਾ ਕਰੀ ਜਿਹੜਾ ਮੈਂ ਤੇਰੇ ਨਾਲ ਕੀਤਾ ਤੂੰ ਵੀ ਤਾਂ ਕੱਲ੍ਹ ਨੂੰ ਬੇਬੇ ਬਣਨਾ ਬੇਬੇ ਮੈਂ ਨਾ ਸਮਝ ਸੀ ਜਿਹੜੀ ਤੁਹਾਨੂੰ ਸੱਸ ਸਮਝਦੀ ਰਹੀ ਤੁਸੀਂ ਮੇਰੀ ਮਾਂ ਵਰਗੇ ਹੋ ਮੈਨੂੰ ਮਾਫ ਕਰ ਦਿਓ ਅੱਛਾ ਉਹ ਬੱਠੜਾ ਉਹ ਟੋਕਰਿਆ ਆ ਕੁਰਸੀਆਂ ਕਰਸੀਆਂ ਸੈੱਟ ਕਰੋ ਇੱਧਰ ਦੇਖੋ ਬੇਬੇ ਤੇ ਤੇਜੋ ਮਾਸੀ ਨੇ ਕਿਵੇਂ ਗਾਹ ਪਾਇਆ ਕੋਈ ਪਾਓ ਇਹਨਾਂ ਦੇ ਸੰਗਲ ਚਲੋ ਭਾਈ ਚਲੋ ਚਲੀਏ ਪੋਤੇ ਦੇ ਵਿਆਹ ਦੇ ਸਾਰੇ ਸ਼ਗਨ ਪੂਰੇ ਕਰ ਲਈਏ